सत श्री अकाल दोस्तों, बहुत बहुत स्वागत है जी पंजाब स्टडी सर्कल की इस वीडियो के। सो 100 प्लस एम सी क्यूज करंट अफेयर्स के रिलेटेड आप कवर करेंगे इस वीडियो के, जो कि बहुत इंपोर्टेंट होंगे आने वाले सारे अपकमिंग एग्जाम के लिए। एंड खास तौर पर पी एस पी सी एल क्लर्क का जिन्होंने एग्जाम देना नैक्सट वीक, सो सारे स्टूडेंट्स लिए इंपोर्टेंट होंगे। वीडियो तुम्हें लास्ट तक देखनी है ताकि तुम्हें कंप्लीट जी इनफॉर्मेशन वो मिल सके। दोस्तों यह लास्ट वीडियो है साड़ी लैक्चर सीरीज़ की पी एस पी सी एल क्लर्क के लिए। सो जे स्टूडेंट ने साड़िया सारिया वीडियो हूँ तक देखी ने, प्लीज़ थम्स अप कर दो, लाइक कर दो इस वीडियो में। एंड जे तुहानू कोर्स वधिया लगे तो प्लीज़ नीचे कमेंट करके जरूर दसो कि कोर्स के विच की तुहानू वधिया लग्या। बाकी जे तुहाडा कोई भी डाउट है या तुहानू कोई भी परेशानी आई है कोर्स के दौरान या तुम कोई भी सुझाव देना चाहते हो तो तुम वह भी नीचे कमेंट बॉक्स के लिख सकते हो, क्योंकि नैक्सट कोर्स अपना पटवारी का एग्जाम का बहुत जल्दी आ रहा। सो उसके लिए कोई सुजैशन अगर तुम देना चाहते हो नीचे कमेंट के लिख सकते हो। सो इस अलावा जे दोस्तों ने साडा चैनल हाले तक सबसक्राइब नहीं किया प्लीज़ चैनल में नीचे रैड कलर के बटन से क्लिक करके सबसक्राइब कर लो, क्योंकि इतने लेटैसट करंट अफेयर, लेटैसट जीके वीडियोज़ के सारे लेटैसट एग्जाम की नोटिफिकेशन तुम्हें लगातार पंजाबी दे विच मिलदी रहनगियां। चलो दोस्तों शुरू करते हैं जी वीडियो। सो वीडियो के दोस्तों करवावे किस तरह कि ये आप एम सी क्यू देवे, तो मल्टीपल चॉइस क्वेश्चनस होंगे नाल जिथे जिथे लोड़ पेगी उन्हें बारे डिटेल मैं थोनू दिंदा रहांगा। सो कोई काली नहीं करनी, कंप्लीट सारी वीडियो तुसी लास्ट तक देख के जानी है, क्योंकि कितों भी ये एग्जाम के सवाल आ सकते। लास्ट दो मंथ के ये करंट अफेयर मैं कवर करने की कोशिश की है, 1 नवंबर तो 15 दिसंबर तक के करंट अफेयर, 15 तो बाद दे कोई ज़्यादा जरूरत नहीं है क्योंकि उद तक एग्जाम अपना सैट हो जाता है। सो 1 नवंबर तो लैके 15 दिसंबर तक के करंट अफेयर एंड जिहड़े जिहड़े टॉपिक्स से पी एस पी सी एल जेई के एग्जाम के सवाल पूछे गए ने वो वाले टॉपिक भी असी कवर करने की कोशिश की है, जिथे जिथे लोड़ होगी मैं तुम्हें नाल एक्सप्लेन भी करता रहांगा। सो पहला क्वेश्चन है दोस्तों, शुरू करते हैं, विच स्टेट गवर्नमेंट हैज़ लॉन्च्ड ई गन्ना ऐप फॉर शूगर केन फार्मर्स ऑफ द स्टेट। केड़ी वो सरकार है जी स्टेट की जिन्हें शूगर केन गन्ना किसानों लिए ई गन्ना ऐप लॉन्च की है। सो सही आंसर है जी उत्तर प्रदेश। उत्तर प्रदेश ने दोस्तों ई गन्ना ऐप लॉन्च की है गन्ना किसानों लिए, जिथे ये सवाल जदों भी बनता है काफ़ी इंपोर्टेंट सवाल है क्योंकि काफ़ी न्यूज़ के चीज़ रहने वाली है। सरकारी स्कीमों के दोस्तों ज़्यादा सवाल पूछे जा सकते हैं। सो अगे जी मिनिस्ट्री ऑफ आयुष, आयुष मंत्रालय जिहड़ा ऑर्गनाइज्ड 2 डे इंटरनेशनल कॉन्फ्रेंस ऑफ योगा किथे ऑर्गनाइज की उन्होंने, इंटरनेशनल कॉन्फ्रेंस ऑफ योगा जिहड़ी है मिनिस्ट्री ऑफ आयुष ने किथे ऑर्गनाइज की है। सो इत्थे दोस्तों ध्यान देने वाली गल है कि जिहड़े मैं मल्टीपल चॉइस क्वेश्चनस तुहानूं करवा रहा जरूरी नहीं है कि सेम ही सवाल तुहानू पुछे जाए, तुहानू एग्जामीनर यह भी पूछ सकता है कि इंटरनेशनल कॉन्फ्रेंस ऑफ योगा जिहड़ी हुणे रीसेंटली हुई सी वह किहड़ी मिनिस्ट्री ने करवाई सी। सो मिनिस्ट्री भी तुसी याद रखनी है, सारिया चीज़ा ही मोस्ट इंपोर्टेंट हो जांदियां ने। एंड तुहानू प्लेस का नाम भी पुछया जा सकता है। सो प्लेस हैगी है जी मैसूरू, मैसूरू कर्नाटका दे विच, इत्थे इंटरनेशनल कॉन्फ्रेंस ऑन योगा लेटैसट हुणे हो के हटी है। इस तो बाद जी वट इज़ द थीम ऑफ इंडिया आसियान बिजनेस समिट विच वॉज हैल्ड इन न्यू दिल्ली। सो इतने दोस्तों इंपॉर्टेंट चीज़ा तुम्हें ध्यान रखनी है, मैं तुम्हें वार बार कह रहा इंडिया आसियान बिजनेस समिट वो तुम्हें थीम भी पूछ सकता है और तुम्हें पूछ सकता जगह भी। सो जगह भी तुम्हें जरूरी याद रखनी है, न्यू दिल्ली के होया एंड जो थीम सगा टूडे टमोरो टूगैदर यदा थीम सगा याद रख लेना। वीडियो में 2-3 बार तुम एक बार तो हूँ कंप्लीट देख ही लोगे एंड उस तो बाद वीडियो नू डबल स्पीड ते करके देख सकते हो एंड इहदी पीडीएफ भी तुहानू नीचे लिंक डिस्क्रिप्शन दे विच मिल जाएगा, उत्थों तुसी डाउनलोड कर सकते हो। सो वार वार तुसी इन्हां नू रिवाइज करते रहना। इंडिया यूएस हैल्ड सैकेंड राउंड ऑफ 2+2 डायलॉग ऑन दिसंबर 18। 18 दिसंबर नू भारत ते अमरीका दे विच जिहड़ा सैकेंड राउंड होया सी 2+2 डायलॉग दा वो कित्थे होया सी। सो 2+2 डायलॉग सब तो पहला जान लो कि हुंदा की है। 2+2 डायलॉग दोस्तों डायलॉग संवाद हुंदा है, दो मंत्री भारत के जाते हैं एंड दो मंत्री यूएसए के आते हैं अमरीका के आते हैं। सो उन्होंने आपसी जी गलबात है लोकल लैवल के उत्ते जोड़े भी मसले उन्होंने रिलेटड ने उस डिस्कस किए जाते हैं। सो ये कितने हुई सी जी 2+2 डायलॉग इस साल की, इस साल हुई सी जी वाशिंगटन डीसी के भी थोड़े तो सवाल दोस्तों पूछा जा सकता है। नैक्सट चलते हैं जी, मुहम्मद अब्दुल हामिद मीट्स हिज नेपाली काउंटरपार्ट विद्या देवी भंडारी इन कठमंडू। मुहम्मद अब्दुल हामिद इज़, मुहम्मद अब्दुल हामिद जिहड़े नेपाली काउंटरपार्ट ने उन्होंने
ਵਿੱਦਿਆ ਦੇਵੀ ਭੰਡਾਰੀ ਉਹਨਾਂ ਨੂੰ ਮਿਲੇ ਸੀ ਕਠਮੰਡੂ ਦੇ ਵਿੱਚ। ਸੋ ਮੁਹੰਮਦ ਅਬਦੁਲ ਹਾਮਿਦ ਕੌਣ ਨੇ ਸਵਾਲ ਇਹ ਪੁੱਛਿਆ ਗਿਆ। ਇੱਥੇ ਦੋਸਤੋ ਮੈਂ ਦੋ ਤਿੰਨ ਸਵਾਲ ਇਕੱਠੇ ਹੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਮੁਹੰਮਦ ਅਬਦੁਲ ਹਾਮਿਦ ਤੇ ਤਾਂ ਮੈਂ ਸਵਾਲ ਹੀ ਪੁੱਛ ਲਿਆ। ਇਸ ਤੋਂ ਬਾਅਦ ਨੇਪਾਲੀ ਕਾਊਂਟਰ ਪਾਰਟ, ਕਾਊਂਟਰ ਪਾਰਟ ਕੀ ਹੁੰਦਾ ਜੀ? ਹਮ ਅਹੁਦਾ, ਸੇਮ ਅਹੁਦੇ ਦੇ ਉੱਤੇ ਜਿਹੜੇ ਹੈਗੇ ਨੇ ਵਿੱਦਿਆ ਦੇਵੀ ਭੰਡਾਰੀ ਕਠਮੰਡੂ ਦੇ ਵਿੱਚ ਉਹ ਮਿਲੇ ਸੀਗੇ। ਸੋ ਸਭ ਤੋਂ ਪਹਿਲਾਂ ਮੁਹੰਮਦ ਅਬਦੁਲ ਹਾਮਿਦ ਕੌਣ ਨੇ ਜੀ? ਮੁਹੰਮਦ ਅਬਦੁਲ ਹਾਮਿਦ ਹੈਗੇ ਆ ਪ੍ਰੈਜ਼ੀਡੈਂਟ ਆਫ ਬੰਗਲਾਦੇਸ਼। ਸੋ ਅਗਰ ਪ੍ਰੈਜ਼ੀਡੈਂਟ ਆਫ ਬੰਗਲਾਦੇਸ਼ ਪੁੱਛਿਆ ਜਾਂਦਾ ਤਾਂ ਮੁਹੰਮਦ ਅਬਦੁਲ ਹਾਮਿਦ ਤੁਸੀਂ ਟਿਕ ਲਗਾ ਕੇ ਆਉਣਾ। ਐਂਡ ਹਮਅਹੁਦਾ ਦਾ ਇੱਥੇ ਨਾਮ ਦਿੱਤਾ ਹੋਇਆ ਵਿੱਦਿਆ ਦੇਵੀ ਭੰਡਾਰੀ, ਇਸ ਮੀਨਸ ਇਹ ਨੇਪਾਲ ਦੇ ਜਿਹੜੇ ਪ੍ਰੈਜ਼ੀਡੈਂਟ ਇਹ ਹੈਗੇ ਆ। ਸੋ ਮੀਟਿੰਗ ਕਿੱਥੇ ਹੋਈ ਸੀ ਜੀ? ਕਠਮੰਡੂ ਦੇ ਵਿੱਚ। ਦੋ ਤਿੰਨ ਸਵਾਲ ਇਕੱਠੀ ਇੱਕ MCQ ਦੇ ਵਿੱਚ ਕਵਰ ਹੋ ਗਏ। ਸੋ ਇਹੀ ਸਾਡਾ ਤਰੀਕਾ ਰਹਿੰਦਾ ਜੀ ਕਵਰ ਕਰਨ ਦਾ। MCQs ਦੇ ਥਰੂ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਡਿਟੇਲ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਅਗਰ ਤੁਹਾਨੂੰ ਇਹ ਤਰੀਕਾ ਸਾਡਾ ਪਸੰਦ ਆ ਰਿਹਾ, ਪਲੀਜ਼ ਜਿਨ੍ਹਾਂ ਨੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ। ਐਂਡ ਆਪਣੇ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਕਿ ਸਾਰੇ ਜਿਹੜੇ ਤੁਹਾਡੇ ਫਰੈਂਡਸ ਵੀ ਹੈ ਉਹ ਵੀ ਇਹ ਮਲਟੀਪਲ ਚੋਇਸ ਕੁਐਸਚਨਸ ਦੇਖ ਸਕਣ, ਕਿਉਂਕਿ ਇਹਨਾਂ ਦੇ ਵਿੱਚੋਂ ਦੋਸਤੋ ਐਗਜ਼ਾਮ ਦੇ ਵਿੱਚ ਸਵਾਲ ਬਣਦੇ ਨੇ। ਚੱਲਦੇ ਹਾਂ ਜੀ ਆਪਣੇ ਨੈਕਸਟ ਕੁਐਸਚਨ ਦੇ ਉੱਤੇ। ਨੈਕਸਟ ਕੁਐਸਚਨ ਹੈ ਜੀ, ਵਰਲਡ ਡਾਇਬਟੀਜ਼ ਡੇ ਵਾਜ਼ ਓਬਜ਼ਰਵਡ ਔਨ 14th November, ਵਟ ਇਜ਼ ਦਾ ਥੀਮ ਆਫ ਦਿਸ ਡੇ? ਜਿਹੜੇ ਇਹ ਫਰੈਂਡ ਸਾਡੇ ਪੁੱਛ ਰਹੇ ਸੀ ਕਿ ਥੀਮਸ ਨਹੀਂ ਸਰ ਕਵਰ ਕਰਵਾਏ, ਸੋ ਥੀਮਸ ਅਸੀਂ MCQs ਲਈ ਬਚਾ ਕੇ ਰੱਖੇ ਹੋਏ ਸੀ, ਇਸੇ ਲਈ ਥੀਮਸ ਅਸੀਂ ਇੰਪੋਰਟੈਂਟ ਕਵਰ ਨਹੀਂ ਕਰਵਾਏ। ਬਾਕੀ ਜਿਹੜੀ ਡੇਜ਼ ਅਤੇ ਥੀਮਸ ਦੀ ਆਪਾਂ ਇੱਕ ਇਮੇਜ ਮੇਰੇ ਕੋਲ ਪਈ ਹੈ, ਉਹ ਇਮੇਜ ਫੇਸਬੁੱਕ ਪੇਜ 'ਤੇ ਜਲਦੀ ਅਪਲੋਡ ਕਰ ਦੇਵਾਂਗੇ, ਉੱਥੋਂ ਵੀ ਤੁਸੀਂ ਦੇਖ ਕੇ ਇਹਨਾਂ ਤੋਂ ਫਾਇਦਾ ਲੈ ਸਕਦੇ ਹੋ। ਸੋ ਵਰਲਡ ਡਾਇਬਟੀਜ਼ ਡੇ 14 November ਨੂੰ ਓਬਜ਼ਰਵ ਕੀਤਾ ਗਿਆ ਸੀ, ਡੇਟ ਵੀ ਤੁਹਾਡੇ ਤੋਂ ਪੁੱਛੀ ਜਾ ਸਕਦੀ ਹੈ ਐਂਡ ਥੀਮ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ। ਸੋ ਥੀਮ ਇਹਦਾ ਕੀ ਸੀਗਾ ਜੀ? ਫੈਮਿਲੀ ਐਂਡ ਡਾਇਬਟੀਜ਼। ਇਸ ਸਾਲ ਦਾ ਥੀਮ ਜਿਹੜਾ ਵਰਲਡ ਡਾਇਬਟੀਜ਼ ਡੇ ਦਾ ਫੈਮਿਲੀ ਐਂਡ ਡਾਇਬਟੀਜ਼। ਵਿਚ ਕੰਟਰੀ ਵਿਲ ਹੋਸਟ 19th ਕੌਂਸਲ ਆਫ ਹੈਡਸ ਆਫ ਗਵਰਨਮੈਂਟ ਆਫ SCO ਇਨ 2020? ਸੋ SCO ਦਾ ਜਿਹੜਾ 19th ਕੌਂਸਲ ਆਫ ਮਿਨਿਸਟਰ ਹੈੱਡ ਆਫ ਗਵਰਨਮੈਂਟ ਹੈ ਉਹਦੀ ਜਿਹੜੀ ਮੀਟਿੰਗ ਹੈ 2020 ਦੇ ਵਿੱਚ ਕਿੱਥੇ ਹੋਣ ਜਾ ਰਹੀ ਹੈ? ਸੋ ਸਭ ਤੋਂ ਪਹਿਲਾਂ SCO ਕੀ ਹੈ ਦੋਸਤੋ? SCO ਦੀ ਫੁੱਲ ਫਾਰਮ ਹੈਗੀ ਹੈ ਜੀ ਕੋਆਪਰੇਸ਼ਨ ਔਰਗਨਾਈਜੇਸ਼ਨ। ਸੋ ਇਹ ਔਰਗਨਾਈਜੇਸ਼ਨ ਚਾਈਨਾ ਅਤੇ ਇਹਦੇ ਆਸ ਪਾਸ ਜਿਹੜੇ ਗਵਾਂਢੀ ਦੇਸ਼ ਨੇ, ਇੰਡੀਆ ਵੀ ਇਹਦੇ ਵਿੱਚ ਇੰਕਲੂਡ ਹੈ, ਉਹਨਾਂ ਦੀ ਇੱਕ ਔਰਗਨਾਈਜੇਸ਼ਨ ਬਣਾਈ ਗਈ ਹੈ ਆਪਸੀ ਮਿਲਵਰਤਨ ਅਤੇ ਆਪਸੀ ਜਿਹੜਾ ਇਹਨਾਂ ਦਾ ਵਪਾਰ ਹੈ, ਟ੍ਰੇਡ ਹੈ, ਉਹਨੂੰ ਵਧਾਵਾ ਦੇਣ ਦੇ ਲਈ। ਸੋ 19th ਜਿਹੜੀ ਇਹਦੀ ਮੀਟਿੰਗ ਹੈ ਹੈੱਡ ਆਫ ਗਵਰਨਮੈਂਟ ਯਾਨੀ ਕਿ ਇਹਨਾਂ ਦੇ ਪ੍ਰਾਈਮ ਮਿਨਿਸਟਰ ਪ੍ਰੈਜ਼ੀਡੈਂਟਸ ਵਗੈਰਾ ਇੱਥੇ ਮਿਲਣਗੇ। ਸੋ 2020 ਦੇ ਵਿੱਚ ਉਹ ਮੀਟਿੰਗ ਜਿਹੜੀ SCO ਦੀ ਕਿੱਥੇ ਹੋਣ ਜਾ ਰਹੀ ਹੈ? ਸੋ ਇੰਡੀਆ ਦੇ ਵਿੱਚ ਉਹ ਹੋਣ ਜਾ ਰਹੀ ਹੈ। ਬਾਕੀ ਇੰਡੀਆ ਦੇ ਵਿੱਚ ਦੋਸਤੋ ਜੋ ਵੀ ਇਵੈਂਟ ਹੋਣ ਜਾ ਰਹੇ ਨੇ ਫਿਊਚਰ ਦੇ ਵਿੱਚ ਜਾਂ ਪਿੱਛੇ ਹੋਏ ਨੇ ਉਹ ਮੋਸਟ ਇੰਪੋਰਟੈਂਟ ਹੋ ਜਾਂਦੇ ਨੇ, ਸੋ ਤੁਸੀਂ ਯਾਦ ਰੱਖ ਲੈਣੇ ਨੇ। ਇਵੈਂਟਸ ਲਈ ਕੀ ਹੈ ਦੋਸਤੋ? ਤੁਸੀਂ ਨੋਟਬੁੱਕ 'ਤੇ ਵੀ ਇਹਨਾਂ ਨੋਟ ਡਾਊਨ ਕਰ ਸਕਦੇ ਹੋ ਐਂਡ ਜਿੱਦੇ ਤੁਹਾਡਾ ਐਗਜ਼ਾਮ ਹੈ ਇੱਕ ਦੋ ਦਿਨ ਪਹਿਲਾਂ ਤੁਸੀਂ ਰਿਵੀਜ਼ਨ ਇਹਨਾਂ ਦੀ ਇਸ ਤਰੀਕੇ ਨਾਲ ਕਰ ਸਕਦੇ ਹੋ। ਹੂ ਹੈਜ਼ ਬੀਨ ਆਨਰਡ ਵਿਦ ਪੀਪਲਸ ਚੋਇਸ ਅਵਾਰਡਸ 2019 ਇਨ ਮੋਸਟ ਇੰਸਪਾਇਰਿੰਗ ਏਸ਼ੀਅਨ ਵੂਮੈਨ ਆਫ 2019 ਕੈਟੇਗਰੀ? ਪੀਪਲਸ ਚੋਇਸ ਅਵਾਰਡ ਜਿਹੜੇ 2019 ਦੇ ਦਿੱਤੇ ਗਏ ਨੇ ਉਹਨਾਂ ਦੇ ਵਿੱਚ ਮੋਸਟ ਇੰਸਪਾਇਰਿੰਗ ਏਸ਼ੀਅਨ ਵੂਮੈਨ 2019 ਦੀ ਕਿਸ ਨੂੰ ਚੁਣਿਆ ਗਿਆ? ਸੋ ਮੋਸਟ ਇੰਪੋਰਟੈਂਟ ਸਵਾਲ ਹੈ ਕਿਉਂਕਿ ਲੇਡੀਜ਼ ਨਾਲ ਰਿਲੇਟਡ ਖਾਸ ਕਰਕੇ ਜਿਹੜੇ ਵੀ ਸਵਾਲ ਨੇ ਪਿੱਛੇ ਵੀ ਤੁਸੀਂ PSPCL JEE ਦੇ ਐਗਜ਼ਾਮ ਦੇ ਵਿੱਚ ਦੇਖਿਆ ਹੋਏਗਾ, ਲੇਡੀਜ਼ ਨਾਲ ਸਵਾਲ ਜਿਹੜੇ ਰਿਲੇਟਡ ਹੈ ਉਹ ਜ਼ਰੂਰ ਪੁੱਛੇ ਜਾਂਦੇ ਨੇ। ਸੋ ਇਹ ਵੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਰੀ ਕੈਟੇਗਰੀਜ਼ ਮੋਸਟਲੀ ਆਪਾਂ ਜੋ ਐਗਜ਼ਾਮ ਦੇ ਵਿੱਚ ਪੁੱਛੀਆਂ ਜਾ ਚੁੱਕੀਆਂ ਨੇ ਉਹਨਾਂ ਨੂੰ ਕਵਰ ਅੱਜ ਦੇ MCQ ਦੇ ਵਿੱਚ ਕਰਾਂਗੇ। ਸੋ ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖੀ ਜਾਣਾ, ਪਲੀਜ਼ ਵੀਡੀਓ ਨੂੰ ਛੱਡ ਕੇ ਨਹੀਂ ਜਾਣਾ ਕਿਉਂਕਿ ਕਿਤੋਂ ਵੀ ਹੋ ਸਕਦਾ, ਲਾਸਟ ਵਾਲਾ ਕੁਐਸਚਨ ਵੀ ਐਗਜ਼ਾਮ ਦੇ ਵਿੱਚ ਤੁਹਾਡੇ ਵਾਲੇ ਸੈੱਟ ਦੇ ਵਿੱਚ ਆ ਸਕਦਾ। ਸੋ ਇਹ ਹੈ ਜੀ ਲੀ ਚੇਰਿਨ ਕੌਣ ਨੇ? ਸਾਊਥ ਕੋਰੀਆ ਦੀ ਇਹ ਐਕਟਰੈਸ ਹੈ ਇੱਕ, ਲੀ ਚੇਰਿਨ ਇਹਨਾਂ ਦਾ ਨਾਮ ਹੈ, ਨਾਮ ਤੁਸੀਂ ਯਾਦ ਰੱਖ ਲੈਣਾ। ਸੋ ਇਹਨਾਂ ਨੂੰ ਮਿਲਿਆ ਜੀ ਮੋਸਟ ਇੰਸਪਾਇਰਿੰਗ ਏਸ਼ੀਅਨ ਵੂਮੈਨ ਆਫ 2019, ਇੱਕ ਜਿਹੜਾ ਅਵਾਰਡ ਹੁੰਦਾ ਉਹ ਇਹਨਾਂ ਨੂੰ ਅਵਾਰਡ ਕੀਤਾ ਗਿਆ। ਵਿੱਚ ਕੰਟਰੀ ਇਜ਼ ਦਾ ਫੋਕਸ ਕੰਟਰੀ ਆਫ ਇੰਟਰਨੈਸ਼ਨਲ ਟ੍ਰੇਡ ਫੇਅਰ? ਇੰਟਰਨੈਸ਼ਨਲ ਟ੍ਰੇਡ ਫੇਅਰ ਦੋਸਤੋ ਰੀਸੈਂਟਲੀ ਹੁਣੇ ਦਿੱਲੀ ਦੇ ਵਿੱਚ ਕੰਕਲੂਡ ਹੋਇਆ। ਸੋ ਇਹਦੀ ਫੋਕਸ ਕੰਟਰੀ ਕਿਹੜੀ ਹੈ? ਇਹ ਆਪਣਾ ਕੁਐਸਚਨ ਹੈ ਜੀ। ਫੋਕਸ ਕੰਟਰੀਆਂ 'ਤੇ ਵੀ ਸਵਾਲ ਪੁੱਛੇ ਜਾਂਦੇ ਨੇ ਜਦੋਂ ਵੀ ਕੋਈ ਟ੍ਰੇਡ ਫੇਅਰ ਹੁੰਦਾ, ਉਹਦੀ ਫੋਕਸ ਕੰਟਰੀ ਅਤੇ ਪਾਰਟਨਰ ਕੰਟਰੀਜ਼ ਹੁੰਦੀਆਂ ਨੇ। ਸੋ ਜਿਵੇਂ ਆਪਾਂ ਪਿੱਛੇ ਫਿਲਮ ਫੇਅਰ ਅਵਾਰਡਸ 'ਤੇ ਆਪਾਂ ਵੀਡੀਓ ਕੀਤੀ ਸੀ ਜੋ ਗੋਆ ਦੇ ਵਿੱਚ ਹੋਣੀ, ਉਹਦੀ ਵੀ ਪਾਰਟਨਰ ਕੰਟਰੀ ਤੁਹਾਨੂੰ ਦੇਖੋ ਰਸ਼ੀਆ ਕਰਵਾਈ ਸੀਗੀ, ਉਹ ਵੀ ਤੁਸੀਂ ਸਾਰਿਆਂ ਨੇ ਉਮੀਦ ਹੈ ਕਿ ਵੀਡੀਓ ਦੇਖੀ ਹੋਵੇਗੀ ਕੰਪਲੀਟ, ਜਿਹੜਾ GK ਕੋਰਸ ਆ ਉਹਦੇ ਵਿੱਚ ਉਹ ਵੀਡੀਓ ਹੈ। ਸੋ ਇਸੇ ਤਰ੍ਹਾਂ ਇੰਟਰਨੈਸ਼ਨਲ ਟ੍ਰੇਡ ਫੇਅਰ ਜਿਹੜਾ ਰੀਸੈਂਟਲੀ ਹੋਇਆ ਉਹਦੇ ਵਿੱਚ ਫੋਕਸ ਕੰਟਰੀ ਕੌਣ ਹੈ ਜੀ? ਫੋਕਸ ਕੰਟਰੀ ਹੈਗੀ ਹੈ ਦੋਸਤੋ ਸਾਊਥ ਕੋਰੀਆ। ਇੱਥੇ ਦੋਸਤੋ ਅਫਗਾਨਿਸਤਾਨ ਵੀ ਇੰਪੋਰਟੈਂਟ ਹੋ ਜਾਂਦਾ ਕਿਉਂਕਿ ਅਫਗਾਨਿਸਤਾਨ ਜਿਹੜਾ ਹੈਗਾ ਉਹ ਇੰਟਰਨੈਸ਼ਨਲ ਟ੍ਰੇਡ ਫੇਅਰ ਜੋ ਕਿ ਹੁਣੇ ਦਿੱਲੀ ਦੇ ਵਿੱਚ ਕੰਕਲੂਡ ਹੋਇਆ, ਪੂਰਾ ਹੋਇਆ, ਸੋ ਉਹਦੇ ਵਿੱਚ ਉਹ ਪਾਰਟਨਰ ਕੰਟਰੀ ਸੀਗਾ। ਸੋ ਪਾਰਟਨਰ ਕੰਟਰੀ ਅਫਗਾਨਿਸਤਾਨ ਐਂਡ ਫੋਕਸ ਕੰਟਰੀ ਸਾਊਥ ਕੋਰੀਆ, ਦੋਨੇ ਚੀਜ਼ਾਂ ਤੁਸੀਂ ਯਾਦ ਰੱਖ ਲੈਣੀਆਂ। ਤੁਹਾਡੇ ਤੋਂ ਪਾਰਟਨਰ ਕੰਟਰੀ ਵੀ ਪੁੱਛਿਆ ਜਾ ਸਕਦਾ ਐਂਡ ਫੋਕਸ ਕੰਟਰੀ ਵੀ ਪੁੱਛਿਆ ਜਾ ਸਕਦਾ। ਸੋ
ਆਪਸ਼ਨ ਦੇ ਵਿੱਚ ਵੀ ਤੁਹਾਨੂੰ ਕਨਫਿਊਜ਼ ਕੀਤਾ ਜਾ ਸਕਦਾ ਕਿਉਂਕਿ ਜਿੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਅਫਗਾਨਿਸਤਾਨ ਤੁਹਾਨੂੰ ਆਪਸ਼ਨ ਦਿੱਤਾ ਐਂਡ ਸਾਊਥ ਕੋਰੀਆ ਵੀ ਦੋਨੇ ਦਿੱਤੇ ਹੋਏ ਆ ਸੋ ਜਿਹੜੇ ਸਟੂਡੈਂਟਸ ਜ਼ਿਆਦਾ ਵਧੀਆ ਤਰੀਕੇ ਨਾਲ ਨਹੀਂ ਪੜ੍ਹ ਕੇ ਜਾਂਦੇ ਉੱਥੇ ਜਾ ਕੇ ਕਨਫਿਊਜ਼ ਹੋ ਜਾਂਦੇ ਆ ਸੋ ਉਹ ਨੈਗੇਟਿਵ ਮਾਰਕਿੰਗ ਲੈ ਕੇ ਫਾਈਨਲੀ ਘਰ ਨੂੰ ਮੁੜੇ ਆਉਂਦੇ ਆ ਸੋ ਇਹ ਵਾਲੀ ਗਲਤੀ ਤੁਸੀਂ ਨਹੀਂ ਕਰਨੀ ਵਾਰ ਵਾਰ ਵੀਡੀਓ ਨੂੰ ਦੇਖਦੇ ਰਹਿਣਾ ਵਾਰ ਵਾਰ ਤੁਸੀਂ ਰਿਵਾਈਜ਼ ਕਰ ਲੈਣਾ ਅੱਗੇ ਜੀ ਐਨ ਐਪ ਸ਼ਿਸ਼ੂ ਸੁਰੱਖਿਆ ਟੂ ਬੀ ਲਾਂਚਡ ਇਨ ਵਿੱਚ ਸਟੇਟ ਸ਼ਿਸ਼ੂ ਸੁਰੱਖਿਆ ਨਾਮ ਦੀ ਐਪ ਜਿਹੜੀ ਹੈ ਕਿਹੜੀ ਸਟੇਟ ਦੇ ਵਿੱਚ ਲਾਂਚ ਕੀਤੀ ਗਈ ਜੀ ਸੋ ਆਸਾਮ ਇਹਦਾ ਆਨਸਰ ਹੋ ਜਾਂਦਾ ਐਪਸ ਦੇ ਉੱਤੇ ਵੀ ਗਵਰਨਮੈਂਟ ਕੋਈ ਵੀ ਚੀਜ਼ ਲਾਂਚ ਕਰਦੀ ਹੈ ਦੋਸਤੋ ਉੱਤੇ ਸਵਾਲ ਬਣ ਹੀ ਸਕਦਾ ਕਿਸੇ ਵੀ ਇਗਜ਼ਾਮ ਦੇ ਵਿੱਚ ਇਸ ਇਗਜ਼ਾਮ 'ਚ ਨਹੀਂ ਬਣੇਗਾ ਅਗਲੇ ਇਗਜ਼ਾਮ 'ਚ ਬਣ ਜਾਏਗਾ ਸੋ ਸਾਰੀ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਨੂੰ ਹੋਣੀ ਚਾਹੀਦੀ ਹੈ ਸਕੀਮਸ ਨਾਲ ਰਿਲੇਟਡ ਸਰਕਾਰ ਦੁਆਰਾ ਜੋ ਵੀ ਲਾਂਚ ਕੀਤੀਆਂ ਜਾਂਦੀਆਂ ਨੇ ਨੈਕਸਟ ਚੱਲਦੀ ਹੈ ਜੀ ਹੂ ਹੈਜ਼ ਬੀਨ ਅਪੁਆਇੰਟਡ ਹੈੱਡ ਕੋਚ ਆਫ ਇੰਡੀਆਜ਼ ਫੀਫਾ ਅੰਡਰ 17 ਵੂਮੈਨਸ ਵਰਲਡ ਕੱਪ ਟੀਮ ਸੋ ਫੀਫਾ ਦਾ ਜਿਹੜਾ ਅੰਡਰ 17 ਵੂਮੈਨ ਵਰਲਡ ਕੱਪ ਹੋਣਾ ਹੈ ਰੀਸੈਂਟਲੀ ਅਗਲੇ ਸਾਲ ਹੀ ਹੋਣ ਵਾਲਾ ਸੋ ਇੰਡੀਆ ਦੇ ਜਿਹੜੇ ਹੈੱਡ ਕੋਚ ਨੇ ਵੂਮੈਨ ਦੇ ਫੁੱਟਬਾਲ ਦੇ ਉਹ ਕਿਹਨੂੰ ਲਗਾਇਆ ਗਿਆ ਇਸ ਵਰਲਡ ਕੱਪ ਦੀ ਟੀਮ ਦੇ ਲਈ ਸੋ ਉਹਨਾਂ ਦਾ ਨਾਮ ਹੈ ਜੀ ਥੋਮਸ ਡੈਨਰਵੇ ਸੋ ਸਪੋਰਟਸ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਕਿ ਕਾਫੀ ਸਵਾਲ ਆਉਂਦੇ ਨੇ ਸੋ ਇਹ ਸਵਾਲ ਵੀ ਕਾਫੀ ਇੰਪੋਰਟੈਂਟ ਹੋ ਜਾਂਦਾ ਕਿਉਂਕਿ ਰੀਸੈਂਟ ਹੀ ਇਹ ਕੋਚ ਇੰਡੀਆ ਦੇ ਬਣਾਏ ਗਏ ਨੇ ਫੀਫਾ ਅੰਡਰ 17 ਵੂਮੈਨ ਟੀਮ ਦੇ ਨੈਕਸਟ ਹੈ ਜੀ ਅਰਵਿੰਦ ਸਾਵੰਤ ਹੈਜ਼ ਰਿਜ਼ਾਈਨਡ ਫਰੋਮ ਯੂਨੀਅਨ ਮਿਨਿਸਟਰ ਆਫ ਹੈਵੀ ਇੰਡਸਟਰੀਜ਼ ਐਂਡ ਪਬਲਿਕ ਐਂਟਰਪ੍ਰਾਈਜ਼ ਅਰਵਿੰਦ ਸਾਵੰਤ ਜਿਹੜੇ ਸੀਗੇ ਉਹਨਾਂ ਨੇ ਆਹ ਵਾਲੀ ਜਿਹੜੀ ਮਿਨਿਸਟਰੀ ਸੀ ਹੈਵੀ ਇੰਡਸਟਰੀ ਐਂਡ ਪਬਲਿਕ ਐਂਟਰਪ੍ਰਾਈਜ਼ ਕਿਉਂਕਿ ਮਹਾਰਾਸ਼ਟਰ ਦੇ ਵਿੱਚ ਇਹਨਾਂ ਦਾ ਬੀਜੇਪੀ ਨਾਲ ਕਾਫੀ ਰੌਲਾ ਪੈ ਗਿਆ ਸੀ ਸ਼ਿਵ ਸੈਨਾ ਦੇ ਇਹ ਮਿਨਿਸਟਰ ਸੀਗੇ ਆਈ ਥਿੰਕ ਸੋ ਉਸ ਤੋਂ ਬਾਅਦ ਅਰਵਿੰਦ ਸਾਵੰਤ ਜੀ ਨੇ ਰਿਜ਼ਾਈਨ ਦੇ ਦਿੱਤਾ ਸੀਗਾ ਅਸਤੀਫਾ ਦੇ ਦਿੱਤਾ ਸੀ ਆਪਣੇ ਅਹੁਦੇ ਤੋਂ ਸੋ ਉਸ ਤੋਂ ਬਾਅਦ ਕਿਹੜੇ ਮਿਨਿਸਟਰ ਨੇ ਚਾਰਜ ਲਿਆ ਵਿੱਚ ਮਿਨਿਸਟਰ ਵਿਲ ਟੇਕ ਚਾਰਜ ਆਫ ਦਿਸ ਮਿਨਿਸਟਰੀ ਸੋ ਉਹਦਾ ਸਹੀ ਆਨਸਰ ਹੈ ਜੀ ਪ੍ਰਕਾਸ਼ ਜਾਵੜੇਕਰ ਪ੍ਰਕਾਸ਼ ਜਾਵੜੇਕਰ ਜੀ ਨੇ ਹੁਣੇ ਚਾਰਜ ਲਿਆ ਹੈਗਾ ਹੈਵੀ ਇੰਡਸਟਰੀਜ਼ ਐਂਡ ਪਬਲਿਕ ਐਂਟਰਪ੍ਰਾਈਜ਼ ਦੇ ਮਿਨਿਸਟਰੀ ਦਾ ਸੋ ਇਹ ਵੀ ਸਵਾਲ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਨੈਕਸਟ ਹੈ ਜੀ ਹੂ ਹੈਜ਼ ਬਿਕਮ ਦਾ ਫਾਸਟੈਸਟ ਇੰਡੀਅਨ ਕ੍ਰਿਕਟਰ ਟੂ ਟੇਕ 50 T20 ਇੰਟਰਨੈਸ਼ਨਲ ਵਿਕਟਸ ਕ੍ਰਿਕਟ ਦੇ ਵਿੱਚ ਦੋਸਤੋ 50 ਵਿਕਟਾਂ T20 ਜਿਹੜੇ ਮੈਚ ਹੁੰਦੇ ਆ ਉਹਦੇ ਵਿੱਚ ਲੈਣ ਵਾਲੇ ਸਭ ਤੋਂ ਤੇਜ਼ੀ ਨਾਲ ਸਭ ਤੋਂ ਘੱਟ ਮੈਚਾਂ ਦੇ ਵਿੱਚ ਜਿਹੜੇ ਕੌਣ ਬਣੇ ਆ ਇੰਡੀਅਨ ਕ੍ਰਿਕਟਰ ਸੋ ਨਾਮ ਹੈ ਜੀ ਉਹਨਾਂ ਦਾ ਯੁਜ਼ਵਿੰਦਰ ਚਹਿਲ ਮੋਸਟ ਆਫ ਯੂ ਜਿਹੜੇ ਕ੍ਰਿਕਟ ਦੇਖਦੇ ਆ ਦੇ ਮਸਟ ਬੀ ਅਵੇਅਰ ਆਫ ਦਿਟ ਇਹਨਾਂ ਨੂੰ ਬਾਰੇ ਤੁਹਾਨੂੰ ਪਤਾ ਹੀ ਹੋਏਗਾ ਸੋ ਯੁਜ਼ਵਿੰਦਰ ਚਹਿਲ ਨਾਮ ਤੁਸੀਂ ਯਾਦ ਰੱਖ ਲੈਣਾ ਕ੍ਰਿਕਟ ਦੇ ਬਾਰੇ ਜਿੱਦਾਂ ਤੁਹਾਨੂੰ ਪਤਾ ਕਿ ਇੰਡੀਆ ਦੇ ਵਿੱਚ ਕਾਫੀ ਪਾਪੂਲਰ ਸਪੋਰਟ ਹੈ ਸੋ ਕਾਫੀ ਸਵਾਲ ਪੁੱਛੇ ਜਾਂਦੇ ਆ ਅਗਰ ਤੁਸੀਂ ਨਹੀਂ ਵੀ ਕ੍ਰਿਕਟ ਨੂੰ ਦੇਖਦੇ ਤਾਂ ਵੀ ਤੁਸੀਂ ਧਿਆਨ ਨਾਲ ਸਪੋਰਟਸ ਨੂੰ ਸਾਰੀਆਂ ਨੂੰ ਹੀ ਪੜ੍ਹ ਕੇ ਜਾਣਾ ਹੁੰਦਾ ਨੈਕਸਟ ਜੀ ਹੂ ਇਜ਼ ਦਾ ਮੋਸਟ ਐਕਸਪੈਂਸਿਵ ਪਲੇਅਰ ਬੋਟ ਬਾਏ ਟੀਮ ਇਨ ਰੀਸੈਂਟ ਆਈ ਪੀ ਐਲ 2020 ਆਕਸ਼ਨ ਆਈ ਪੀ ਐਲ ਦੀ ਦੋਸਤੋ ਹੁਣੇ ਆਕਸ਼ਨ ਹੋਈ ਹੈ ਦੋ ਕੁ ਦਿਨ ਪਹਿਲਾਂ ਹੀ ਕੰਕਲੂਡ ਹੋਈ ਹੈ ਸੋ ਆਈ ਪੀ ਐਲ ਦੀ ਜਿਹੜੀ ਆਕਸ਼ਨ ਹੈ ਆਈ ਪੀ ਐਲ ਦੀ ਬੋਲੀ ਲੱਗੀ ਹੈ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਮਹਿੰਗੇ ਰੇਟ 'ਤੇ ਵਿਕੇ ਨੇ ਪਲੇਅਰ ਉਹਨਾਂ ਦਾ ਨਾਮ ਤੁਸੀਂ ਦੱਸਣਾ ਆਪਸ਼ਨ ਏ ਗਲੇਨ ਮੈਕਸਵੈਲ ਕ੍ਰਿਸ ਮੋਰਿਸ ਯੁਜ਼ਵਿੰਦਰ ਚਹਿਲ ਜਾਂ ਪੈਟ ਕਮਿੰਸ ਕੌਣ ਨੇ ਉਹ ਸੋ ਸਹੀ ਆਨਸਰ ਹੈ ਜੀ ਪੈਟ ਕਮਿੰਸ ਨੂੰ ਸਭ ਤੋਂ ਜ਼ਿਆਦਾ ਜਿਹੜੀ ਕੀਮਤ ਉਹਦੇ ਵਿੱਚ ਆਈ ਪੀ ਐਲ 2020 ਦੀ ਆਕਸ਼ਨ ਦੇ ਵਿੱਚ ਖਰੀਦਿਆ ਗਿਆ ਹੋਈ 2019 ਦੇ ਵਿੱਚ ਬਟ ਆਈ ਪੀ ਐਲ 2020 ਵਾਲੀ ਦੇ ਲਈ ਹੋਈ ਹੈ ਸੋ ਅਗਰ ਐਗਜ਼ਾਮੀਨਰ 2019 ਆਕਸ਼ਨ ਵੀ ਪੁੱਛ ਲੈਂਦਾ ਤਾਂ ਵੀ ਇਹੀ ਜਵਾਬ ਤੁਸੀਂ ਦੇ ਕੇ ਆਉਣਾ ਕਿਉਂਕਿ ਆਕਸ਼ਨ 2019 ਦੇ ਵਿੱਚ ਹੋਈ ਹੈ ਪਰ ਆਈ ਪੀ ਐਲ ਜਿਹੜੀ ਹੈ 2020 ਦੇ ਵਿੱਚ ਹੋਣੀ ਹੈ ਉਹਦੇ ਲਈ ਇਹ ਬੋਲੀ ਲੱਗੀ ਹੈ ਸੋ ਕਿਹੜੀ ਟੀਮ ਨੇ ਇਹਨਾਂ ਨੂੰ ਖਰੀਦਿਆ ਜੀ ਕੋਲਕਾਤਾ ਨਾਈਟ ਰਾਈਡਰਸ ਟੀਮ ਦਾ ਨਾਮ ਵੀ ਪੁੱਛਿਆ ਜਾ ਸਕਦਾ ਐਂਡ ਕਿੰਨੀ ਅਮਾਊਂਟ ਦੇ ਵਿੱਚ ਖਰੀਦਿਆ 15.50 ਕਰੋੜ ਦੇ ਵਿੱਚ ਪੈਟ ਕਮਿੰਸ ਨਾਮ ਦੇ ਪਲੇਅਰ ਨੂੰ ਆਈ ਪੀ ਐਲ ਦੇ ਵਿੱਚ ਖਰੀਦਿਆ ਗਿਆ ਸੋ ਮੋਸਟ ਇੰਪੋਰਟੈਂਟ ਇਹ ਵੀ ਤੁਸੀਂ ਯਾਦ ਰੱਖਣਾ ਹੁਣੇ ਹੁਣੇ ਰੀਸੈਂਟ ਇਹ ਇਵੈਂਟ ਹੈਗਾ ਹੂ ਇਜ਼ ਦਾ ਮੋਸਟ ਐਕਸਪੈਂਸਿਵ ਇੰਡੀਅਨ ਪਲੇਅਰ ਬੋਟ ਬਾਏ ਏ ਟੀਮ ਇਨ ਰੀਸੈਂਟ ਆਈ ਪੀ ਐਲ 2020 ਆਕਸ਼ਨ ਸੋ ਪਿਛਲਾ ਸਵਾਲ ਸੀ ਜਿਹੜਾ ਸਾਡਾ ਉਹ ਐਕਸਪੈਂਸਿਵ ਪਲੇਅਰ ਸੀਗਾ ਬਟ ਇਹ ਐਕਸਪੈਂਸਿਵ ਇੰਡੀਅਨ ਪਲੇਅਰ ਇੰਡੀਅਨ ਪਲੇਅਰਾਂ ਦੇ ਵਿੱਚੋਂ ਕੌਣ ਨੇ ਜੋ ਸਭ ਤੋਂ ਜ਼ਿਆਦਾ ਰੇਟ 'ਤੇ ਖਰੀਦੇ ਗਏ ਨੇ ਸੋ ਉਹਦਾ ਸਵਾਲ ਹੋ ਜਾਂਦਾ ਜੀ ਪਿਊਸ਼ ਚਾਵਲਾ ਨੂੰ ਸਭ ਤੋਂ ਜ਼ਿਆਦਾ ਰੇਟ 'ਤੇ ਆਈ ਪੀ ਐਲ ਦੀ ਬੋਲੀ ਦੇ ਵਿੱਚ ਖਰੀਦਿਆ ਗਿਆ ਇੰਡੀਅਨ ਪਲੇਅਰ ਦੇ ਵਿੱਚੋਂ ਕਿਹੜੀ ਟੀਮ ਨੇ ਖਰੀਦਿਆ ਜੀ ਚੇਨਈ ਸੁਪਰ ਕਿੰਗਸ ਐਂਡ ਕਿੰਨੀ ਅਮਾਊਂਟ ਦੇ ਵਿੱਚ ਖਰੀਦਿਆ ਜੀ 6.75 ਕਰੋੜ 6.75 ਕਰੋੜ ਅਮਾਊਂਟ ਵੀ ਤੁਸੀਂ ਯਾਦ ਰੱਖ ਲੈਣੀ ਹੈ ਵਿੱਚ ਇੰਡੀਅਨ ਪਰਸਨੈਲਿਟੀ ਹੈਜ਼ ਬੀਨ ਕਨਫਰਡ 2009 ਏ ਬੀ ਐਲ ਐਫ ਗਲੋਬਲ ਏਸ਼ੀਅਨ ਅਵਾਰਡ ਸੋ ਇਹ ਕਾਫੀ ਇੰਪੋਰਟੈਂਟ ਇੱਕ ਅਵਾਰਡ ਹੁੰਦਾ ਜੀ ਏ ਬੀ ਐਲ ਐਫ ਇੱਕ ਐਸੋਸੀਏਸ਼ਨ ਹੈ ਜੋ ਕਿ ਗਲੋਬਲ ਏਸ਼ੀਅਨ ਅਵਾਰਡ ਦਿੰਦੀ ਹੈ ਸੋ ਗਲੋਬਲ ਏਸ਼ੀਅਨ ਅਵਾਰਡ 2019 ਦਾ ਇਹ ਇੰਡੀਆ ਦੇ ਵਿੱਚੋਂ ਕਿਸੇ ਨੂੰ ਮਿਲਿਆ ਸੋ ਕਿਹੜੀ ਉਹ ਪਰਸਨੈਲਿਟੀ ਹੈ ਜਿਨ੍ਹਾਂ ਨੂੰ ਇਹ ਅਵਾਰਡ ਮਿਲਿਆ ਕੁਮਾਰ ਮੰਗਲਮ ਬਿਰਲਾ ਅਜੀਜ਼ ਪ੍ਰੇਮ ਜੀ ਮੁਕੇਸ਼ ਅੰਬਾਨੀ ਜਾਂ ਰਤਨ ਟਾਟਾ ਕਾਫੀ ਇਹ ਸਾਰੀਆਂ ਇੰਪੋਰਟੈਂਟ ਪਰਸਨੈਲਿਟੀ ਨੇ ਬਟ ਇਹਨਾਂ ਦੇ ਵਿੱਚੋਂ ਕਿਹਨੂੰ ਜਿਹੜਾ ਇਹ ਅਵਾਰਡ ਮਿਲਿਆ ਉਹ ਤੁਸੀਂ ਆਨਸਰ ਦੇਣਾ ਸੋ ਆਨਸਰ ਹੈ ਜੀ ਕੁਮਾਰ ਮੰਗਲਮ ਬਿਰਲਾ ਸੋ ਇੱਥੇ ਦੋਸਤੋ ਤੁਹਾਨੂੰ ਮੇਰਾ ਸਵਾਲ ਹੈ ਕਿ ਮੁਕੇਸ਼ ਅੰਬਾਨੀ ਜਿਹੜੇ ਨੇ ਉਹ ਕਿਉਂ ਨਿਊਜ਼ ਦੇ ਵਿੱਚ ਨੇ ਅੱਗੇ ਆਪਾਂ ਐਮ ਸੀ ਕਿਊ ਦੇ ਵਿੱਚ ਕਵਰ ਜ਼ਰੂਰ ਕਰਾਂਗੇ ਬਟ ਇਸ ਟਾਈਮ 'ਤੇ ਇਸ ਪੁਆਇੰਟ 'ਤੇ ਤੁਸੀਂ ਮੈਨੂੰ ਆਨਸਰ ਦੇਣਾ ਕਿ ਮੁਕੇਸ਼ ਅੰਬਾਨੀ ਜਿਹੜੇ ਨੇ ਉਹ ਕਿਸ ਕਾਰਨ ਕਰਕੇ ਨਿਊਜ਼ ਨੇ
कि उन्हां दी कंपनी न्यूज़ दे विच क्यों है। सो काफ़ी इंपोर्टेंट सवाल है, ये भी ये ही सवाल बन सकता है, आप अगे भी कवर करांगे, बट जिन्ना अगर तुहानूं पता है तो तुसीं नीचे कमेंट जरूर करना। सो नैक्सट है जी, हू हैज़ वन मैनज सिंगल चाइना ओपन। मैनज सिंगल चाइना ओपन 2019 किने जितते है आफ्टर डिफीटिंग टाई चैन। सो इतने भी दो सवाल मैं कवर करवाते, अगर तुहानूं पुछे जाता कि हराया किनू है, सो टाइन चैन उन्हां दा नाम है, उन्होंने किन्हां ने हराया, सो कैंटो मोमोटा। कैंटो मोमोटा दोस्तों जापान के प्लेयर ने, जापान के प्लेयर ने चाइना के प्लेयर नूं हराएगा चाइना ओपन दे विच। सो चाइना ओपन रीसेंटली हुणे हेल्ड होया सीगा, उहदा भी काफ़ी इंपोर्टेंट है सवाल, यह बन सकदा तुहाडे एग्जाम दे विच। नैक्सट है जी, 2023 मैनज हॉकी वर्ल्ड कप विल बी होस्ट बाई विच कंट्री। 2023 का जिहड़ा मर्दां दा हॉकी वर्ल्ड कप है वह किहड़ा कंट्री होस्ट करेगा, किहड़े कंट्री दे विच उह होवेगा, इंडिया, पाकिस्तान, चाइना या मलेशिया, तुहाडे ऑप्शनस ने। सो सही जवाब इहदा जी ऑप्शन ए इंडिया। इंडिया दे विच 2023 का जिहड़ा वर्ल्ड कप है वह आउण जा रहा है। सो दोस्तों अपकमिंग जिहड़ी भी इवेंट हुंदे ने, इंपोर्टेंट वर्ल्ड कप हो गए, इंपोर्टेंट समिट हो गई, कनकलेवां हो गई, इन्हां दे उत्ते भी सवाल एग्जामीनर बहुत ही बार पुछ लैंदा। सो इहदी भी तैयारी तुहाडी फुल होनी चाहीदी है, जिवें कि तुसीं कल आपां रिव्यू दी जिहड़ी वीडियो पाई सी उहदे च तुसीं देखिया ही होएगा कि PSPCL JEE दे विच काफ़ी अलग तरह के JEE क्वेश्चन जिहड़े आ पुछे गए सी। सो काफ़ी डीपली आपां GK दे क्वेश्चन ये वीडियो दे विच लैके आए हां। नैक्सट है जी, प्रविंद जगनौथ इज़ इन न्यूज़ एज। प्रविंद जगनौथ कहिंदे न्यूज़ दे विच क्यों है, वह इंडियन एनवॉय है माली दे, या वह मरीशियस दे PM है, या वह एग्जिम बैंक के MD बने ने, या वह बने ने चेयरमैन लैंड पोर्ट्स अथॉरिटी ऑफ इंडिया। सो तुसीं जवाब देना जी की बने ने, इहदा सही आंसर है दोस्तों PM ऑफ मोरीशियस। प्रविंद जगनौथ जिहड़े ने, मोरीशियस देश है अपना इंडियन ओशन दे विच, भारत का गवांडी मुल्क एक तरह तुसीं कह सकते हो। सो उहदे प्रविंद जगनौथ बने ने प्रधानमंत्री। सो रीसेंटली ये इंडिया विजिट पर भी आ रहे हैं। सो क्योंकि ये न्यूज़ दे विच ने, जो भी चीज़ न्यूज़ विच हुंदी है उहदे चों सवाल मोस्ट इंपोर्टेंट बन सकता है। सो ये भी तुसीं याद रख लेना, नाम तुहानूं इंडियन लग रहा, सो तुहानूं एग्जामीनर कन्फ्यूज कर सकता है कि यह इंडिया नाल रिलेटड कुछ बने होणगे, बट ये मोरीशियस देश दे किसी वक्रे देश दे PM ये बने ने। नैक्सट है जी, विच क्रिकेटर बिकम द फस्ट इंडियन मेल टू क्लेम ए हैट्रिक इन T20 इंटरनेशनल। 2020 इंटरनेशनल दे विच किहड़े पहले इंडियन क्रिकेटर बने ने जिन्हां ने हैट्रिक ली है। हैट्रिक की हुंदा दोस्तों, लगातार जिहड़ियां 3 विकटां उन्होंने झटकाइया नेगियां किसी भी T20 मैच दे विच, वह हैट्रिक ते रहे ने। सो प्लेयर दा नाम की है जी, श्रेयस अय्यर है, या मनीष पांडे है, या केदार जाधव है, या दीपक चहर है। सो सही जवाब है जी दीपक चहर, ऑप्शन डी। सो दीपक चहर पहले इंडियन क्रिकेटर बने ने जिन्हां ने हैट्रिक ली है 2020 इंटरनेशनल मैच दे विच। नैक्सट है जी, विच कंट्री विल होस्ट नो मनी फॉर टैरर कॉन्फ्रेंस 2020। सो मैं तुहानू अगे भी पहला भी दस्सिया कि जिहड़ियां कॉन्फ्रेंसिस हुंदियां ने इन्हां ते भी इंपोर्टेंट सवाल बनते हैं, अपकमिंग जिहड़ियां भी ने तुहानू याद होनियां चाहीदे ने। सो किहड़ा उह देश है जिहड़ा नो मनी फॉर टैरर कॉन्फ्रेंस 2020 दे विच होस्ट करेगा, मेज़बानी करेगा, की वह फ्रांस है, या यूनाइटेड स्टेट्स है, या स्विट्जरलैंड है, या इंडिया है। सो ऑप्शन सही आंसर है जी ऑप्शन नंबर डी, इंडिया। सो इंडिया होस्ट कर रहा जी 2020 दी नो मनी फॉर टैरर कॉन्फ्रेंस। नैक्सट है जी, हू हैज़ बीन चूजन एज फॉर द टाटा लिटरेचर लाइव लाइफ टाइम अचीवमेंट अवार्ड फॉर 2019। 2019 का जिहड़ा टाटा लिटरेचर लाइव लाइफ टाइम अचीवमेंट अवार्ड है किनू दिता गया जी। अवार्ड्स के भी सवाल काफ़ी इंपोर्टेंट हो जाते हैं, पूछे जाते हैं एग्जाम के। सो की उन्हों का नाम है तुम दसना जी, ऑप्शन थोड़े सामने ने, शांता गोखले ने, या के कुलतकर ने, या के सता सिंधन सत चितानंदन, या विजय पंच भाई, कौन ने हो तुसी चार ऑप्शन के दसना। सो सही आंसर है तुहाडे सामने शांता गोखले, आ वाला नाम भी तुसी याद रख लेना। सो दोस्तों जिन्ने भी इहदे विच MCQs कवर किए जा रहे हैं, वार वार कह रहे हैं, उन्होंने बहुत सारे सवाल बहुत सारिया शिफ्टां दे विच बणनगे, प्लीज़ सारी वीडियो देखनी है, एंड ज़्यादा तो ज़्यादा फ्रेंड्स नाल भी शेयर करनी है जिन्हां दा PSPCL क्लर्क का एग्जाम है, क्योंकि मोस्ट इंपोर्टेंट ये करंट अफेयरस आप कवर कर रहे हैं। सो चलते हैं जी अगे। नैक्सट है जी, शेख खलीफा बिन जायद अल नहयान वॉज रीसेंटली री इलैक्टड एज प्रेजिडेंट ऑफ विच कंट्री। शेख खलीफा बिन जायद अल नहयान किहड़े देश के हुणे हुणे प्रेजिडेंट दोबारा तो चुने गए हैं, पहला भी यही प्रेजिडेंट सी, बट दोबारा तो किहड़े देश के बने ने। सो एग्जामीनर तुहानू ऑप्शनां दे विच भी कन्फ्यूज कर सकदा, तुहानू देखो नाम लग रहा है कि शेख वाला, सो जिहड़े ऑप्शनज़ एग्जामीनर ने वो भी सारे शेखां वाली दे दित्ते आ,
UAE, Jordan, Qatar ਤੇ Saudi Arabia. So ਤੁਸੀਂ ਦੱਸਣਾ ਕਿ ਕਿਹੜੇ ਦੇਸ਼ ਦੇ ਇਹ ਪ੍ਰੈਜ਼ੀਡੈਂਟ ਦੁਬਾਰਾ ਤੋਂ ਬਣੇ ਨੇ. ਸੋ ਸਹੀ ਆਨਸਰ ਹੈ ਦਾ UAE, ਯੂਨਾਈਟਿਡ ਅਰਬ ਅਮੀਰਾਤਸ ਜਾਂ ਸੰਯੁਕਤ ਅਰਬ ਅਮੀਰਾਤ. ਇਹ ਦੇਸ਼ ਦੇ ਜਿੱਥੇ ਦੁਬਈ ਵੀ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਦੁਬਈ ਸਿਟੀ ਇੱਥੇ ਲੋਕੇਟਡ ਹੈ. ਸੋ ਉਹਦੇ ਇਹ ਪ੍ਰੈਜ਼ੀਡੈਂਟ ਦੁਬਾਰਾ ਤੋਂ ਬਣੇ ਨੇ. ਸੋ ਅਗਲਾ ਸਵਾਲ ਆ ਜੀ, ਰੀਸੈਂਟਲੀ ਯੂਨੀਅਨ ਮਿਨਿਸਟਰ ਹੈਜ਼ ਔਰਗਨ ਇਨੋਗਰੇਟਡ ਦਾ ਸਿਸੇਰੀ ਰਿਵਰ ਬ੍ਰਿਜ. ਸਿਸੇਰੀ ਰਿਵਰ ਬ੍ਰਿਜ ਦੇ ਨਾਂ 'ਤੇ ਇੱਕ ਬ੍ਰਿਜ ਲਾਂਚ ਕੀਤਾ ਗਿਆ. ਸੋ ਜਿੰਨੇ ਵੀ ਪੁਲ ਪਾਲ ਇਹ ਨਵੇਂ ਬਣਦੇ ਨੇ ਉਹਨਾਂ ਦੇ ਉੱਤੇ ਵੀ ਕਾਫੀ ਇੰਪੋਰਟੈਂਟ ਆਪਣੇ ਸਵਾਲ ਪੁੱਛੇ ਜਾਂਦੇ ਨੇ. ਸੋ ਕਿੱਥੇ ਇਹ ਤੁਸੀਂ ਜਵਾਬ ਦੇਣਾ? ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਾਂ ਲੱਦਾਖ ਦੇ ਵਿੱਚ ਜਾਂ ਜੰਮੂ ਕਸ਼ਮੀਰ 'ਚ ਜਾਂ ਅਸਾਮ 'ਚ? ਕਿੱਥੇ ਇਹ ਜਿਹੜਾ ਸਿਸੇਰੀ ਨਾਂ ਦਾ ਰਿਵਰ ਬ੍ਰਿਜ ਹੈ ਉਹ ਹੁਣੇ ਹੁਣੇ ਲਾਂਚ ਕੀਤਾ ਗਿਆ? ਸੋ ਸਹੀ ਆਨਸਰ ਹੈ ਜੀ ਆਪਸ਼ਨ ਏ, ਅਰੁਣਾਚਲ ਪ੍ਰਦੇਸ਼. ਅਰੁਣਾਚਲ ਪ੍ਰਦੇਸ਼ ਦੇ ਵਿੱਚ ਸਿਸੇਰੀ ਰਿਵਰ ਬ੍ਰਿਜ ਲਾਂਚ ਕੀਤਾ ਗਿਆ. ਸੋ ਤੁਸੀਂ ਨਾਮ ਯਾਦ ਰੱਖ ਲੈਣਾ. ਬ੍ਰਿਜ ਦਾ ਨਾਮ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਆਪਸ਼ਨ ਦੇ ਵਿੱਚ ਦੇ ਕੇ ਕਿ ਅਰੁਣਾਚਲ ਪ੍ਰਦੇਸ਼ 'ਚ ਕਿਹੜਾ ਬ੍ਰਿਜ ਦਿੱਤਾ ਗਿਆ ਸੀ, ਸ਼ੁਰੂ ਕੀਤਾ ਗਿਆ. ਸੋ ਸਿਸੇਰੀ ਰਿਵਰ ਬ੍ਰਿਜ ਤੁਸੀਂ ਆਨਸਰ ਲਗਾਉਣਾ. ਐਂਡ ਆਹ ਵਾਲਾ ਕੁਐਸਚਨ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਸਿਸੇਰੀ ਰਿਵਰ ਬ੍ਰਿਜ ਕਿੱਥੇ ਹੈ. ਐਂਡ ਨੈਕਸਟ ਹੈ ਜੀ, ਅਕੋਰਡਿੰਗ ਟੂ ਟ੍ਰੇਸ ਬਾਈਬਰੀ ਰਿਸਕ ਮੈਟ੍ਰਿਕਸ ਰਿਪੋਰਟ. ਟ੍ਰੇਸ ਬਾਈਬਰੀ ਰਿਸਕ ਮੈਟ੍ਰਿਕਸ ਰਿਪੋਰਟ 2019 ਦੀ ਜਿਹੜੀ ਲਾਂਚ ਹੋਈ ਹੈ, ਵਿੱਚ ਕੰਟਰੀ ਇਨ ਸਾਊਥ ਏਸ਼ੀਆ ਹੈਜ਼ ਹਾਈਐਸਟ ਬਿਜ਼ਨਸ ਬਰਾਈਬਰੀ ਰਿਸਕ? ਕਿਸ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਰਿਸਕ ਹੈ ਜੀ ਕਿ ਬਿਜ਼ਨਸ ਦੇ ਵਿੱਚ ਰਿਸ਼ਵਤ ਦਿੱਤੀ ਜਾਂਦੀ ਹੈ? ਸੋ ਪਾਕਿਸਤਾਨ, ਇੰਡੀਆ, ਬੰਗਲਾਦੇਸ਼, ਅਫਗਾਨਿਸਤਾਨ. ਕਿਹੜਾ ਦੇਸ਼ ਹੋ ਸਕਦਾ? ਸਹੀ ਆਨਸਰ ਹੈ ਜੀ ਇੰਡੀਆ. ਇੰਡੀਆ ਦਾ ਜਿਹੜਾ ਬਿਜ਼ਨਸ ਬਰਾਈਬਰੀ ਰਿਸਕ ਹੈ ਉਹਦੇ ਵਿੱਚ ਇੰਡੀਆ ਹਾਈਐਸਟ ਹੈਗਾ ਗਾ. ਵਿੱਚ ਕੰਟਰੀ ਵਿਲ ਹੋਸਟ ਵਰਲਡ ਕਬੱਡੀ ਕੱਪ 2019? ਸੋ ਵਰਲਡ ਕਬੱਡੀ ਕੱਪ ਕਿੱਥੇ ਹੋਏਗਾ ਜੀ? ਪਾਕਿਸਤਾਨ 'ਚ ਹੋਏਗਾ ਜਾਂ ਸਾਊਥ ਕੋਰੀਆ 'ਚ ਹੋਏਗਾ ਜਾਂ ਥਾਈਲੈਂਡ 'ਚ ਹੋਏਗਾ ਜਾਂ ਇੰਡੀਆ 'ਚ ਹੋਏਗਾ? ਇਹ ਵੀ ਤੁਸੀਂ ਜਵਾਬ ਦੇਣਾ. ਸੋ ਸਹੀ ਆਨਸਰ ਹੈ ਦੋਸਤੋ ਇੰਡੀਆ. ਪੰਜਾਬ ਦੇ ਵਿੱਚ ਇਹ ਵਰਲਡ ਕਬੱਡੀ ਕੱਪ 2019 ਦਾ ਹਾਲਾਂਕਿ ਮੇਰੇ ਹਿਸਾਬ 'ਚ ਇਹ ਚੱਲ ਹੀ ਰਿਹਾ. ਰੀਸੈਂਟਲੀ ਕੁਛ ਮੈਚਿਸ ਇਹਦੇ ਹੋ ਵੀ ਚੁੱਕੇ ਆ, ਕੁਛ ਮੈਚਿਸ 2020 ਦੇ ਵਿੱਚ ਵੀ ਸ਼ਾਇਦ ਇਹਦੇ ਹੋਣਗੇ. ਸੋ ਵਿੱਚ ਆਫ ਦਾ ਫੋਲੋਇੰਗ ਕੰਟਰੀ ਬਿਕੇਮ ਦਾ ਥਰਡ ਗਲਫ ਕੰਟਰੀ ਟੂ ਲਾਂਚ ਰੂਪੇ ਕਾਰਡ? ਰੂਪੇ ਕਾਰਡ ਦੇ ਨਾਲ ਰਿਲੇਟਡ ਦੋਸਤੋ ਤੁਸੀਂ ਪਿੱਛੇ ਵੀ ਦੇਖਿਆ ਹੋਏਗਾ, ਇਸ ਸਾਲ ਵੀ ਰੂਪੇ ਕਾਰਡ ਦੇ ਸਵਾਲ ਜ਼ਰੂਰ ਪੁੱਛੇ ਜਾਂਦੇ. ਰੂਪੇ ਕਾਰਡ ਇੰਡੀਅਨ ਗੌਰਮੈਂਟ ਨੇ ਲਾਂਚ ਕੀਤੇ ਸੀ ਜੀ, ਜਿਵੇਂ ਮਾਸਟਰ ਕਾਰਡ, ਵੀਜ਼ਾ ਕਾਰਡ, ਏ ਟੀ ਐੱਮ ਕਾਰਡ ਹੁੰਦੇ ਨੇ ਆਪਣੇ. ਸੋ ਉਸ ਤਰ੍ਹਾਂ ਰੂਪੇ ਦੇ ਕਾਰਡ ਹੁੰਦੇ ਨੇਗੇ, ਉਹ ਵੀ ਪੇਮੈਂਟ ਲਈ ਕੈਸ਼ ਕਢਵਾਉਣ ਲਈ ਤੁਸੀਂ ਕਿਤੇ ਵੀ ਵਰਤ ਸਕਦੇ ਹੋ. ਸੋ ਉਹਦੇ 'ਤੇ ਸਵਾਲ ਜ਼ਰੂਰ ਪੁੱਛੇ ਜਾਂਦੇ ਨੇ. ਕਿਹੜਾ ਦੇਸ਼ ਬਣਿਆ ਤੀਜਾ ਦੇਸ਼ ਜੀ ਇੰਡੀਆ ਤੋਂ ਬਾਅਦ, ਇੰਡੀਆ ਤੋਂ ਬਾਹਰਲਾ ਤੀਜਾ ਦੇਸ਼ ਗਲਫ ਕੰਟਰੀ ਖਾਸ ਕਰਕੇ ਜਿਹਦੇ ਵਿੱਚ ਇਹ ਲਾਂਚ ਹੋਇਆ? ਸੋ ਸਾਊਦੀ ਅਰਬ ਦੇ ਵਿੱਚ ਲਾਂਚ ਹੋਇਆ ਜੀ. ਤੀਜਾ ਦੇਸ਼ ਸਾਊਦੀ ਅਰਬ ਬਣਿਆ ਜਿਹਦੇ ਵਿੱਚ ਯੂਰੋਪੇ ਕਾਰਡ ਲਾਂਚ ਹੋਇਆ. ਪਹਿਲੇ ਦੋ ਦੇਸ਼ ਕਿਹੜੇ ਨੇ ਜੀ? ਪਹਿਲਾ ਦੇਸ਼ UAE ਸੀਗਾ ਸਾਊਥ ਗਲਫ ਕੰਟਰੀਜ਼ ਦੇ ਵਿੱਚ, ਐਂਡ ਦੂਜਾ ਦੇਸ਼ ਬਹਿਰੇਨ ਸੀਗਾ. ਸੋ ਕਿਸੇ ਵੀ ਪਹਿਲਾ ਵੀ ਪੁੱਛਿਆ ਜਾ ਸਕਦਾ, ਦੂਜਾ ਵੀ ਪੁੱਛਿਆ ਜਾ ਸਕਦਾ, ਤੀਜਾ ਵੀ ਪੁੱਛਿਆ ਜਾ ਸਕਦਾ. ਸੋ ਤਿੰਨੇ ਦੇਸ਼ ਇਹ ਮੋਸਟ ਇੰਪੋਰਟੈਂਟ ਤੁਹਾਡੇ ਲਈ ਹੋ ਜਾਂਦੇ ਨੇ. ਬਟ ਸਾਊਦੀ ਅਰਬ ਦੇ ਵਿੱਚ ਰੀਸੈਂਟਲੀ ਹੁਣੇ ਹੁਣੇ ਲਾਂਚ ਇਹ ਕੀਤਾ ਗਿਆ. ਸੋ ਰੂਪੇ ਕਾਰਡ ਕਿਹੜੇ ਕਿਹੜੇ ਦੇਸ਼ ਦੇ ਵਿੱਚ ਅਵੇਲੇਬਲ ਨੇ? ਇੰਡੀਆ ਤੋਂ ਬਿਨਾਂ ਇੰਡੀਆ ਦੇ ਵਿੱਚ ਤਾਂ ਅਵੇਲੇਬਲ ਹੈ ਹੀ. ਨੈਕਸਟ ਹੈ ਜੀ ਸਿੰਗਾਪੁਰ ਦੇਸ਼ ਦੇ ਵਿੱਚ ਇਹ ਅਵੇਲੇਬਲ ਨੇ, ਇਸ ਟਾਈਮ ਚੱਲਦੇ ਨੇ. ਭੂਟਾਨ ਦੇ ਵਿੱਚ ਚੱਲਦੇ ਨੇ, ਮਾਲਦੀਵਸ ਦੇ ਵਿੱਚ ਚੱਲਦੇ ਨੇ. ਸੋ ਆਹ ਵਾਲੇ ਦੇਸ਼ਾਂ ਵਿੱਚ, ਐਂਡ ਆਹ ਵਾਲੇ ਤਿੰਨ ਦੇਸ਼ ਹੋਰ ਹੋ ਗਏ. ਸੋ 1, 2, 3, 4, 5, 6, 7. ਸੋ ਤੁਹਾਡੇ ਤੋਂ ਇਹਦਾ ਵੀ ਪੁੱਛਿਆ ਜਾ ਸਕਦਾ ਕਿ ਰੀਸੈਂਟਲੀ ਇਸ ਟਾਈਮ ਤੱਕ ਕਿੰਨੇ ਦੇਸ਼ਾਂ ਦੇ ਵਿੱਚ ਰੂਪੇ ਕਾਰਡ ਜਿਹੜੇ ਆ ਉਹ ਚੱਲਦੇ ਨੇ? ਸੋ ਤੁਸੀਂ ਲਗਾ ਕੇ ਆਉਣਾ 7 ਦੇਸ਼ ਆਨਸਰ ਹੈ. ਸੋ ਦੇਸ਼ ਵੀ ਇਹਨਾਂ ਦੇ ਵਿੱਚ ਤੁਹਾਡੇ ਤੋਂ ਕੋਈ ਵੀ ਪੁੱਛਿਆ ਜਾ ਸਕਦਾ, ਜਾਂ ਐਗਜ਼ਾਮੀਨਰ ਤੁਹਾਨੂੰ ਐਵੇਂ ਵੀ ਪੁੱਛ ਸਕਦਾ ਕਿ ਕਿਹੜਾ ਉਹ ਦੇਸ਼ ਹੈ ਜਿਹਦੇ 'ਚ ਰੂਪੇ ਕਾਰਡ ਹਾਲੇ ਤੱਕ ਲਾਂਚ ਨਹੀਂ ਹੋਇਆ, ਹਾਲੇ ਤੱਕ ਨਹੀਂ ਚੱਲਦਾ. ਸੋ ਵੀ ਤੁਸੀਂ ਸਹੀ ਆਨਸਰ ਲਗਾ ਸਕਦੇ ਹੋ ਅਗਰ ਤੁਸੀਂ ਇਹ ਕੰਪਲੀਟ ਦੇਖਿਆ ਹੋਏਗਾ. ਸੋ ਇਸੇ ਤਰ੍ਹਾਂ ਦੋਸਤੋ ਆਪਾਂ ਸਾਰੀ ਚੀਜ਼ ਦੇਖੋ, ਕੁਐਸਚਨ ਸਿਰਫ ਰੂਪੇ ਕਾਰਡ 'ਤੇ ਸੀਗਾ, ਸਾਊਦੀ ਅਰਬ ਵੀ ਸਿੰਪਲੀ ਆਨਸਰ ਦਿੱਤਾ ਜਾ ਸਕਦਾ ਸੀ. ਬਟ ਆਪਣਾ ਤਰੀਕਾ ਇਹ ਹੈ ਕਿ ਮੈਂ ਤੁਹਾਨੂੰ ਸਾਰੀ GK MCQs ਦੇ ਵਿੱਚ ਵੀ ਸਾਰੀ ਕੰਪਲੀਟ ਚੀਜ਼ ਕਵਰ ਕਰਵਾਉਣ ਦੀ ਕੋਸ਼ਿਸ਼ ਕਰਦਾ. ਸੋ ਅਗਰ ਤੁਹਾਨੂੰ ਇਹ ਤਰੀਕਾ ਵਧੀਆ ਲੱਗਦਾ, ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਉ, ਐਂਡ ਨੀਚੇ ਕਮੈਂਟ ਜ਼ਰੂਰ ਕਰ ਦਿਉ ਅਗਰ ਤੁਹਾਨੂੰ ਇਹ ਤਰੀਕਾ ਵਧੀਆ ਲੱਗਦਾ. ਐਂਡ ਜੇ ਤੁਹਾਡਾ ਕੋਈ ਵੀ ਸੁਝਾਅ ਹੈ ਸਾਡੇ ਕਰਵਾਉਣ ਦੇ ਤਰੀਕੇ ਦੇ ਰਿਗਾਰਡਿੰਗ, ਕਿਉਂਕਿ ਆਪਣਾ ਨੈਕਸਟ ਪੰਜਾਬ ਪਟਵਾਰੀ ਐਗਜ਼ਾਮ ਅਤੇ ਅਪਕਮਿੰਗ ਐਗਜ਼ਾਮ ਦੇ ਲਈ ਬੈਚ ਆ ਰਿਹਾ ਅਗਲੇ ਮਹੀਨੇ, ਸੋ ਉਹਦੇ ਲਈ ਅਗਰ ਤੁਸੀਂ ਕੋਈ ਵੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਉਹ ਵੀ ਤੁਸੀਂ ਨੀਚੇ ਕਮੈਂਟ ਕਰਕੇ ਆਪਣਾ ਸੁਜੈਸ਼ਨ ਸਾਨੂੰ ਦੇ ਸਕਦੇ ਹੋ. ਨੈਕਸਟ ਕੁਐਸਚਨ ਹੈ ਜੀ, ਔਨ ਵਿੱਚ ਗਰਾਊਂਡ ਦਾ ਫਸਟ ਡੇ ਨਾਈਟ ਟੈਸਟ ਮੈਚ ਵਾਸ ਪਲੇਡ ਬਿਟਵੀਨ ਇੰਡੀਆ ਐਂਡ ਬੰਗਲਾਦੇਸ਼? ਸੋ ਭਾਰਤ ਅਤੇ ਬੰਗਲਾਦੇਸ਼ ਦੇ ਵਿੱਚ ਕਿਹੜੇ ਗਰਾਊਂਡ ਦੇ ਵਿੱਚ ਜਿਹੜਾ ਡੇ ਨਾਈਟ ਟੈਸਟ ਮੈਚ ਪਹਿਲਾਂ ਖੇਡਿਆ ਗਿਆ ਸੀ? ਸੋ ਜਿਵੇਂ ਤੁਹਾਨੂੰ ਅਗਰ ਜਿਹੜੇ ਕ੍ਰਿਕਟ ਦੇਖਦੇ ਆ, ਹਾਲੇ ਤੱਕ ਜਿਹੜੇ ਟੈਸਟ ਮੈਚ ਹੁੰਦੇ ਸੀ ਉਹ ਸਿਰਫ ਦਿਨ ਦੇ ਵਿੱਚ ਹੀ ਖੇਡੇ ਜਾਂਦੇ ਸੀ. ਸੋ ਸ਼ਾਮ ਨੂੰ ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ ਸੀ, ਐਂਡ ਅਗਲੇ ਦਿਨ ਫਿਰ ਖੇਡਦੇ ਸੀਗੇ. ਸੋ ਪਹਿਲਾਂ ਡੇ ਨਾਈਟ ਟੈਸਟ ਮੈਚ ਜਿਹੜਾ ਉਹ ਕਿਹੜੇ ਗਰਾਊਂਡ ਦੇ ਵਿੱਚ ਖੇਡਿਆ ਗਿਆ? ਸੋ ਐਗਜ਼ਾਮੀਨਰ ਤੁਹਾਨੂੰ ਸਵਾਲ ਇਹ ਵੀ ਪੁੱਛ ਸਕਦਾ ਕਿ ਕਿਹੜੀਆਂ ਦੋ ਟੀਮਾਂ ਦੇ ਵਿੱਚ ਖੇਡਿਆ ਗਿਆ? ਸੋ ਉਹਦਾ ਆਨਸਰ ਹੈ ਜੀ ਇੰਡੀਆ ਐਂਡ ਬੰਗਲਾਦੇਸ਼. ਐਂਡ ਅਗਰ ਗਰਾਊਂਡ ਦੀ ਜਿੱਥੇ ਤੱਕ ਗੱਲ ਆ ਜਾਂਦੀ ਹੈ ਕਿਹੜੇ ਗਰਾਊਂਡ ਦੇ ਵਿੱਚ ਉਹ ਖੇਡਿਆ ਗਿਆ ਜੀ, ਉਹ ਨਾਮ ਹੈ ਜੀ ਈਡਨ ਗਾਰਡਨ ਸਟੇਡੀਅਮ. ਈਡਨ ਗਾਰਡਨ ਸਟੇਡੀਅਮ ਕਿੱਥੇ ਹੈ ਜੀ? ਕੋਲਕਾਤਾ ਦੇ ਵਿੱਚ ਇਹ ਸਟੇਡੀਅਮ. ਆਪਾਂ ਸਟੇਡੀਅਮ ਦੇ ਲਿਸਟ ਪਿੱਛੇ ਆਪਾਂ ਜਿਹੜਾ ਫੁੱਲ GK ਲੈਕਚਰ
ਕੀਤੇ ਸੀਗੇ ਉਹਨਾਂ ਦੇ ਵਿੱਚ ਆਪਾਂ ਸਟੇਡੀਅਮ ਦਾ ਸਾਰਾ ਕਵਰ ਕਰ ਚੁੱਕੇ ਹਾਂ ਤੁਹਾਨੂੰ ਸਾਰੇ ਸਟੇਡੀਅਮਸ ਕਰਵਾਏ ਨੇ ਇੰਪੋਰਟੈਂਟ ਸੋ ਈਡਨ ਗਾਰਡਨ ਸਟੇਡੀਅਮ ਜੋ ਕਿ ਕੋਲਕਾਤਾ ਦੇ ਵਿੱਚ ਹੈ ਉੱਥੇ ਫਸਟ ਡੇ ਨਾਈਟ ਟੈਸਟ ਮੈਚ ਖੇਡਿਆ ਗਿਆ ਸੀਗਾ ਟੀਮਾਂ ਦੇ ਨਾਮ ਵੀ ਤੁਹਾਡੇ ਤੋਂ ਪੁੱਛੇ ਜਾ ਸਕਦੇ ਹਨ ਸਟੇਡੀਅਮ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਨੈਕਸਟ ਹੈ ਜੀ ਵਿੱਚ ਕੰਟਰੀ ਇਜ਼ ਲਾਈਕਲੀ ਟੂ ਹੋਸਟ ਕੋਪ 25 ਸਮਿਟ ਕੋਪ 25 ਸਮਿਟ ਜਿਹੜਾ ਹੈ ਕਿਸ ਕੰਟਰੀ ਦੇ ਵਿੱਚ ਹੋਣ ਜਾ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ ਸੋ ਸਪੇਨ ਹੈ ਜਿਹੜਾ ਸਪੇਨ ਦੇ ਵਿੱਚ ਇਹ ਹੋਣ ਜਾ ਰਿਹਾ ਅਰਜਨਟੀਨਾ ਅਤੇ ਚਿਲੀ ਵੀ ਇੰਪੋਰਟੈਂਟ ਹੈ ਕਿਉਂਕਿ ਪਹਿਲਾਂ ਅਰਜਨਟੀਨਾ ਅਤੇ ਚਿਲੀ ਨੂੰ ਇਹਦਾ ਜਿਹੜਾ ਦਿੱਤਾ ਗਿਆ ਸੀ ਕਿ ਤੁਸੀਂ ਕਰਵਾ ਲਓ ਬਟ ਇਹ ਵਾਲੇ ਦੋਨੇ ਦੇਸ਼ਾਂ ਨੇ ਨਾ ਕਰ ਦਿੱਤੀ ਸੀ ਕੋਪ 25 ਕੁਛ ਇਹਨਾਂ ਦੇ ਇੰਟਰਨਲ ਕਾਰਨਾਂ ਦੇ ਚੱਲਦਿਆਂ ਸੋ ਫਾਈਨਲੀ ਇਹ ਸਪੇਨ ਦੇ ਵਿੱਚ ਇਹ ਹੋਣ ਜਾ ਰਿਹਾ ਕੁਛ ਬੁੱਕਸ ਅਗਰ ਤੁਸੀਂ ਪੜ੍ਹਦੇ ਹੋ ਇਸ ਲਈ ਮੈਂ ਕਹਿਣਾ ਹੁੰਦਾ ਕਿ ਲੇਟੈਸਟ ਅਪਡੇਟ ਰਿਹਾ ਕਰੋ ਕੁਛ ਇੱਕ ਬੁੱਕਸ ਦੇ ਵਿੱਚ ਅਰਜਨਟੀਨਾ ਅਤੇ ਚਿਲੀ ਵੀ ਤੁਹਾਨੂੰ ਆਂਸਰ ਮਿਲ ਜਾਣਗੇ ਬਟ ਉਹ ਵਾਲੇ ਆਂਸਰ ਗਲਤ ਨੇ ਕਿਉਂਕਿ ਰੀਸੈਂਟਲੀ ਇਹਦਾ ਇਵੈਂਟ ਦਾ ਜਿਹੜਾ ਚੇਂਜ ਹੋ ਚੁੱਕੀ ਹੈ ਜਗ੍ਹਾ ਉਹ ਹੋ ਚੁੱਕਿਆ ਜੀ ਸਪੇਨ ਦੇ ਵਿੱਚ ਬਾਏ ਵਿੱਚ ਡੇਟ ਪਰਮਾਨੈਂਟ ਕਮਿਸ਼ਨ ਇਨ ਇੰਡੀਅਨ ਆਰਮੀ ਵਿਲ ਬੀ ਓਪਨ ਫੋਰ ਵੂਮੈਨ ਕਿਹੜੀ ਤਰੀਕ ਤੱਕ ਜਿਹੜੀਆਂ ਲੇਡੀਜ਼ ਨੇ ਵੂਮੈਨ ਨੇ ਉਹਨਾਂ ਲਈ ਭਾਰਤੀ ਆਰਮੀ ਦੇ ਵਿੱਚ ਪਰਮਾਨੈਂਟ ਕਮਿਸ਼ਨ ਸ਼ੁਰੂ ਕਰ ਦਿੱਤਾ ਜਾਵੇਗਾ ਸੋ ਅਗਰ ਤੁਹਾਨੂੰ ਨਹੀਂ ਪਤਾ ਕਿ ਹੁਣ ਤੱਕ ਜਿਹੜਾ ਵੀ ਭਰਤੀ ਹੁੰਦੀ ਸੀ ਲੇਡੀਜ਼ ਦੀ ਆਰਮੀ ਦੇ ਵਿੱਚ ਉਹ ਟੈਂਪਰੇਰੀ ਬੇਸਿਸ 'ਤੇ ਹੁੰਦੀ ਸੀ 14-15 ਸਾਲ ਦੇ ਲਈ ਬਟ ਜਿਹੜਾ ਹੁਣ ਅੱਗੇ ਤੋਂ ਵੂਮੈਨ ਦੇ ਲਈ ਪਰਮਾਨੈਂਟ ਕਮਿਸ਼ਨ ਖੋਲ੍ਹ ਦਿੱਤਾ ਗਿਆ ਸੇਮ ਮੇਲ ਮੈਂਬਰਸ ਦੇ ਵਾਂਗੂ ਬਹੁਤ ਹੀ ਚੰਗੀ ਗੱਲ ਹੈ ਇਹ ਸੋ ਕਦੋਂ ਤੋਂ ਇਹ ਕਿਹੜੀ ਡੇਟ ਹੈ ਕਿਹੜਾ ਮਹੀਨਾ ਜਦੋਂ ਤੋਂ ਇਹ ਸ਼ੁਰੂ ਹੋ ਜਾਏਗਾ ਸੋ ਮਹੀਨਾ ਜੀ ਅਪ੍ਰੈਲ 2020 ਦੇ ਵਿੱਚ ਲੇਡੀਜ਼ ਦੇ ਲਈ ਪਰਮਾਨੈਂਟ ਕਮਿਸ਼ਨ ਇੰਡੀਅਨ ਆਰਮੀ ਦੇ ਵਿੱਚ ਸ਼ੁਰੂ ਹੋ ਜਾਏਗਾ ਸੋ ਵਿੱਚ ਆਫ ਦਾ ਫੋਲੋਇੰਗ ਕੰਟਰੀ ਹੈਜ਼ ਵਨ ਰਗਬੀ ਵਰਲਡ ਕੱਪਸ ਕੋਈ ਵੀ ਇਵੈਂਟ ਹੁੰਦਾ ਜੀ ਲੇਟੈਸਟ ਉਹਦੇ 'ਤੇ ਸਵਾਲ ਜ਼ਰੂਰ ਆਉਂਦਾ ਰਗਬੀ ਵਰਲਡ ਕੱਪ 'ਤੇ ਵੀ ਸਵਾਲ ਆ ਸਕਦਾ ਰਗਬੀ ਇੰਪੋਰਟੈਂਟ ਗੇਮ ਹੈ ਸੋ ਰਗਬੀ ਵਰਲਡ ਕੱਪ ਕਿਹੜੇ ਦੇਸ਼ ਨੇ ਜਿਹੜਾ ਜਿੱਤਿਆਗਾ ਸੋ ਦੇਸ਼ ਦਾ ਨਾਮ ਹੈ ਜੀ ਸਾਊਥ ਅਫਰੀਕਾ ਆਪਸ਼ਨ ਨੰਬਰ ਬੀ ਅੱਗੇ ਚੱਲਦੇ ਹਾਂ ਜੀ ਵਿੱਚ ਆਫ ਦਾ ਫੋਲੋਇੰਗ ਹੋਸਪਿਟਲ ਬਿਕਮ ਦਾ ਫਸਟ ਸੈਂਟਰਲ ਗੌਰਮੈਂਟ ਹੋਸਪਿਟਲ ਟੂ ਸਟਾਰਟ ਰੋਬੋਟਿਕ ਸਰਜਰੀ ਫੈਸਿਲਿਟੀ ਸੋ ਕਿਹੜਾ ਹਸਪਤਾਲ ਬਣਿਆ ਸੈਂਟਰ ਗੌਰਮੈਂਟ ਦਾ ਜਿਹਦੇ ਵਿੱਚ ਪਹਿਲੀ ਰੋਬੋਟਿਕ ਸਰਜਰੀ ਰੋਬੋਟ ਦੇ ਥਰੂ ਜਿਹੜੀ ਸਰਜਰੀ ਹੈ ਉਹਦੀ ਫੈਸਿਲਿਟੀ ਸ਼ੁਰੂ ਕੀਤੀ ਗਈ ਕਿਹੜੇ ਹਸਪਤਾਲ ਦੇ ਵਿੱਚ ਕੀਤੀ ਗਈ ਸੋ ਸਹੀ ਆਂਸਰ ਇਹਦਾ ਜੀ ਸਫਦਰਜੰਗ ਹੋਸਪਿਟਲ ਜੋ ਕਿ ਦਿੱਲੀ ਦੇ ਵਿੱਚ ਹੈ ਨੈਕਸਟ ਹੈ ਜੀ ਵਿੱਚ ਆਫ ਦ ਫੋਲੋਇੰਗ ਐਕਟਰ ਟੂ ਬੀ ਓਨਰਡ ਵਿਦ ਫਸਟ ਆਈਕਨ ਆਫ ਗੋਲਡਨ ਜੁਬਲੀ ਅਵਾਰਡ ਇਨ 50th ਇੰਡੀਅਨ ਇੰਟਰਨੈਸ਼ਨਲ ਜਿਹੜਾ ਫਿਲਮ ਫੈਸਟੀਵਲ ਹੋ ਰਿਹਾ ਇੰਡੀਅਨ ਫਿਲਮ ਫੇਅਰ ਅਵਾਰਡ ਸੋਰੀ IFFI ਦੀ ਫੁੱਲ ਫਾਰਮ IFFI ਜਿਹੜਾ ਆਪਾਂ ਰੀਸੈਂਟ ਫਿਲਮ ਦੇ ਵਿੱਚ ਅਵਾਰਡ ਦੇ ਵਿੱਚ ਸੈਕਸ਼ਨ 'ਚ GK ਕਰੰਟ ਅਫੇਅਰਸ ਦੇ ਜਿਹੜਾ ਫੁੱਲ ਲੈਕਚਰ 'ਚ ਕਵਰ ਕੀਤਾ ਸੀ ਗੋਆ ਦੇ ਵਿੱਚ ਹੋ ਰਿਹਾ ਸੋ 50th ਐਡੀਸ਼ਨ ਇਹਦਾ 50ਵਾਂ ਐਡੀਸ਼ਨ ਹੈ ਗੋਲਡਨ ਜੁਬਲੀ ਐਡੀਸ਼ਨ ਹੈ ਸੋ ਉਹਦੇ ਵਿੱਚ ਆਈਕਨ ਆਫ ਗੋਲਡਨ ਜੁਬਲੀ ਅਵਾਰਡ ਕਿਹੜੇ ਐਕਟਰ ਨੂੰ ਦਿੱਤਾ ਜਾ ਰਿਹਾ ਇਹਦੇ 'ਤੇ ਵੀ ਸਵਾਲ ਬਣ ਸਕਦਾ ਇੰਡੀਅਨ ਫਿਲਮ ਫੇਅਰ ਫੈਸਟੀਵਲ ਦੇ ਉੱਤੇ ਦੋਸਤੋ ਸਵਾਲ ਆ ਸਕਦੇ ਆ ਕੌਣ ਇਹਦੀ ਬੈਸਟ ਫਿਲਮ ਬਣੀ ਹੈ ਸੋ ਸਾਰਾ ਕੁਛ ਤੁਸੀਂ ਰੀਡ ਕਰਕੇ ਜਾਣਾ ਜ਼ਰੂਰ ਜਾਣਾ ਇੰਟਰਨੈਟ ਦੇ ਵਿੱਚ ਗੂਗਲ ਦੇ ਵਿੱਚ ਤੁਸੀਂ ਸਿੰਪਲੀ ਸਰਚ ਕਰਨਾ 50th ਇੰਡੀਅਨ ਫਿਲਮ ਫੇਅਰ ਅਵਾਰਡਸ ਸੋ ਉੱਥੇ ਤੁਸੀਂ ਉਹ ਭਰ ਦੇਣਾ ਐਂਡ ਸਾਰੀ ਤੁਹਾਨੂੰ ਕੰਪਲੀਟ ਲਿਸਟ ਮਿਲ ਜਾਏਗੀ ਕਿਹੜਾ ਬੈਸਟ ਐਕਟਰ ਬਣਿਆ ਕੌਣ ਬੈਸਟ ਫਿਲਮ ਉਹਦੀ ਬਣੀ ਹੈ ਸੋ ਉਹਦੇ 'ਤੇ ਵੀ ਸਵਾਲ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਸੋ ਇਸ ਸਵਾਲ ਦਾ ਆਈਕਨ ਆਫ ਗੋਲਡਨ ਜੁਬਲੀ ਅਵਾਰਡ ਦਾ ਜਿਹੜਾ ਸਹੀ ਆਂਸਰ ਹੈ ਜੀ ਉਹ ਹੈਗਾ ਜੀ ਰਜਨੀਕਾਂਤ ਰਜਨੀਕਾਂਤ ਜੀ ਨੂੰ ਦਿੱਤਾ ਗਿਆ ਆਈਕਨ ਆਫ ਗੋਲਡਨ ਜੁਬਲੀ ਅਵਾਰਡ ਫਿਲਮ ਵੇਅਰ ਫੈਸਟੀਵਲ ਜਿਹੜਾ ਗੋਆ ਦੇ ਵਿੱਚ ਹੋਇਆ ਸੋ ਨੈਕਸਟ ਹੈ ਜੀ ਐਨ ਔਥਰ ਆਫ ਫਾਰ ਫੀਲਡ ਦਾ ਫਾਰ ਫੀਲਡ ਬੁੱਕ ਹੈ ਇਹਦੇ ਔਥਰ ਨੂੰ ਦਿੱਤਾ ਗਿਆ ਜੀ 2019 ਦਾ JCB ਪ੍ਰਾਈਜ਼ ਫੋਰ ਲਿਟਰੇਚਰ ਔਥਰ ਦਾ ਤੁਸੀਂ ਨਾਮ ਦੱਸਣਾ ਸੋ JCB ਪ੍ਰਾਈਜ਼ ਕੀ ਹੁੰਦਾ ਜੀ ਸਭ ਤੋਂ ਮੋਸਟ ਇੰਪੋਰਟੈਂਟ JCB ਪ੍ਰਾਈਜ਼ ਲਿਟਰੇਚਰ ਦੇ ਵਿੱਚ ਦਿੱਤਾ ਜਾਂਦਾ ਲਿਟਰੇਚਰ ਦੇ ਵਿੱਚ ਇਹ ਮੋਸਟ ਇੰਪੋਰਟੈਂਟ ਤਾਂ ਹੈ ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਇਨਾਮੀ ਰਾਸ਼ੀ ਹੈ ਇਹ ਪ੍ਰਾਈਜ਼ ਦੀ ਹੁੰਦੀ ਹੈ ਸੋ ਦਾ ਫਾਰ ਫੀਲਡ ਕਿਤਾਬ ਦਾ ਨਾਮ ਹੈ ਇਹਨੂੰ ਮਿਲਿਆ ਜੀ 2019 JCB ਪ੍ਰਾਈਜ਼ ਇਹਦੇ ਲੇਖਕ ਕੌਣ ਨੇ ਲੇਖਕ ਦਾ ਨਾਮ ਹੈਗਾ ਜੀ ਮਾਧੁਰੀ ਵਿਜੇ ਮੋਸਟ ਇੰਪੋਰਟੈਂਟ ਇਹ ਵੀ ਹੋ ਜਾਂਦਾ ਤੁਹਾਡੇ ਇਗਜ਼ਾਮ ਦੇ ਲਈ ਨੈਕਸਟ ਹੈ ਜੀ ਅਫੀਸ਼ੀਅਲ ਐਮਬਲਮ ਆਫ ਫੀਫਾ ਅੰਡਰ 17 ਵੂਮੈਨਸ ਵਰਲਡ ਕੱਪ 2020 ਹੈਜ਼ ਬੀਨ ਰਿਲੀਜ਼ਡ ਵਿੱਚ ਕੰਟਰੀ ਵਿਲ ਹੋਸਟ ਦਿਸ ਇਵੈਂਟ ਸੋ ਵੀਮੈਨ ਦਾ ਜਿਹੜਾ ਫੀਫਾ ਅੰਡਰ 17 ਵਰਲਡ ਕੱਪ ਹੋ ਰਿਹਾ 2020 ਦੇ ਵਿੱਚ ਅਪਕਮਿੰਗ ਇਵੈਂਟ ਹੈ ਵੀ ਅਪਕਮਿੰਗ ਇਵੈਂਟ 'ਤੇ ਸਵਾਲ ਪੁੱਛੇ ਜਾਂਦੇ ਆ ਸੋ ਕਿਹੜੇ ਕੰਟਰੀ ਹੈ ਜਿਹੜਾ ਇਹਨੂੰ ਹੋਸਟ ਕਰਨ ਜਾ ਰਿਹਾ ਸੋ ਆਪਸ਼ਨ ਹੈ ਜੀ ਆਂਸਰ ਇੰਡੀਆ ਦੇ ਵਿੱਚ ਹੋਣ ਜਾ ਰਿਹਾ ਫੀਫਾ ਅੰਡਰ 17 ਵੂਮੈਨਸ ਵਰਲਡ ਕੱਪ 2020 ਵਾਲਾ ਨੈਕਸਟ ਹੈ ਜੀ ਵਿੱਚ ਇਜ਼ ਦਾ ਲੌਂਗੈਸਟ ਰਿਵਰ ਆਫ ਚਾਈਨਾ ਸੋ ਰਿਵਰਸ 'ਤੇ ਵੀ ਜਿੱਦਾਂ ਤੁਸੀਂ ਦੇਖਿਆ ਕਿ ਸਵਾਲ ਜ਼ਰੂਰ ਪੁੱਛੇ ਜਾਂਦੇ ਨੇ ਸੋ ਰਿਵਰ ਦਾ ਇਹ ਸਵਾਲ ਆਪਾਂ ਕਵਰ ਕਰਾਂਗੇ ਜਿੰਨੇ ਵੀ ਸਵਾਲ ਆਪਾਂ ਪੁੱਛੇ ਗਏ ਆ ਉਹਦੇ ਬੇਸਿਸ 'ਤੇ ਤੁਹਾਡੇ ਲਈ ਹੋਰ ਵੀ ਇੰਪੋਰਟੈਂਟ ਲੈ ਕੇ ਆਇਆ ਸੋ ਵਿੱਚ ਇਜ਼ ਦਾ ਲੌਂਗੈਸਟ ਰਿਵਰ ਆਫ ਚਾਈਨਾ ਚਾਈਨਾ ਆਪਣਾ ਗਵਾਂਢੀ ਦੇਸ਼ ਹੈ ਉਹਦੀ ਸਭ ਤੋਂ ਜ਼ਿਆਦਾ ਲੌਂਗੈਸਟ ਜਿਹੜੀ ਰਿਵਰ ਹੈ ਲੰਬੀ ਨਦੀ ਹੈ ਉਹਦਾ ਨਾਮ ਤੁਸੀਂ ਦੱਸਣਾ ਬ੍ਰਹਮਪੁੱਤਰ ਹੈ ਜਾਂ ਤਾਈਪਿਨ ਹੈ ਜਾਂ ਯਾਂਗਜ਼ੇ ਹੈ ਜਾਂ ਸ਼ਾਓਲਿਨ ਹੈ ਕਿਹੜਾ ਉਹਦਾ ਨਾਮ ਹੈ ਸੋ ਸਹੀ ਨਾਮ ਹੈ ਜੀ ਯਾਂਗਜ਼ੇ ਰਿਵਰ ਹੈ ਜਿਹੜੀ ਲੌਂਗੈਸਟ ਰਿਵਰ ਹੈ ਚਾਈਨਾ ਦੀ ਨੈਕਸਟ ਹੈ ਜੀ ਲੌਂਗੈਸਟ ਰਿਵਰ ਆਫ ਪਾਕਿਸਤਾਨ ਸੋ ਪਾਕਿਸਤਾਨ ਦੀ ਇੰਪੋਰਟੈਂਟ ਲੌਂਗੈਸਟ ਰਿਵਰ ਹੋ ਜਾਂਦੀ ਹੈ
ਉਹ ਹੈ ਜੀ ਇੰਡਸ। ਸਿੰਧ ਦਰਿਆ ਨੂੰ ਹਿੰਦੀ ਜਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ, ਸੋ ਇੰਡਸ ਇੰਗਲਿਸ਼ ਦੇ ਵਿੱਚ। ਲੌਂਗੈਸਟ ਰਿਵਰ ਆ ਪਾਕਿਸਤਾਨ ਦੀ। ਨੈਕਸਟ ਚੱਲਦੇ ਹਾਂ ਜੀ। ਗੋਆ ਲਿਬਰੇਸ਼ਨ ਡੇ ਸੈਲੀਬ੍ਰੇਟਡ ਔਨ 19 ਦਸੰਬਰ। 19 ਦਸੰਬਰ ਨੂੰ ਗੋਆ ਦਾ ਫਰੀਡਮ ਡੇ, ਗੋਆ ਆਜ਼ਾਦ ਹੋਇਆ ਸੀਗਾ, ਇੰਡੀਆ ਦੇ ਵਿੱਚ ਆਇਆ ਸੀ, ਜਾਂ ਇੱਦਾਂ ਕਹਿ ਲਓ ਕਿ ਕਿਹੜਾ ਸਾਲ ਸੀ ਜਿਹਦੇ ਵਿੱਚ ਗੋਆ ਫਰੀ ਹੋਇਆ ਸੀਗਾ। ਸੋ ਤੁਹਾਡੇ ਤੋਂ ਡੇਟ ਵੀ ਪੁੱਛੀ ਜਾ ਸਕਦੀ ਹੈ, 19 ਦਸੰਬਰ ਤੁਸੀਂ ਦੱਸਣੀ ਹੈ, ਐਂਡ ਕਿਹੜਾ ਸਾਲ ਸੀ ਜਿਹੜਾ ਉਹ ਸਾਲ ਸੀਗਾ ਜੀ 1961। 1961 ਤੁਸੀਂ ਸਾਲ ਵੀ ਯਾਦ ਰੱਖ ਲੈਣਾ, ਕਿਉਂਕਿ ਰੀਸੈਂਟਲੀ ਹੁਣੇ ਦਸੰਬਰ ਦੇ ਵਿੱਚ ਇਹ ਡੇਟ ਲੰਘ ਕੇ ਗਈ ਹੈ। ਨੈਕਸਟ ਹੈ ਜੀ ਸਾਰਾ ਡਾਮਜਨੋਵਿਕ ਹੈਜ਼ ਬੀਨ ਕਰਾਊਂਡ ਐਜ਼ ਮਿਸ ਏਸ਼ੀਆ ਗਲੋਬਲ 2019। ਜਿਹੜੇ ਬਣੇ ਨੇ ਉਹ ਕਿਹੜੇ ਕੰਟਰੀ ਨੂੰ ਬਿਲੋਂਗ ਕਰਦੇ ਨੇ? ਮਿਸ ਏਸ਼ੀਆ ਗਲੋਬਲ 2019 ਜਿਹੜੇ ਇਹ ਅਵਾਰਡਸ ਹੋ ਜਾਂਦੇ ਨੇ, ਵੀ ਇੱਕ ਤਰ੍ਹਾਂ ਦਾ ਅਵਾਰਡ ਹੀ ਹੈ, ਮਿਸ ਵਰਲਡ, ਮਿਸ ਯੂਨੀਵਰਸ ਅਤੇ ਮਿਸ ਏਸ਼ੀਆ। ਸੋ ਇਹ ਕਿਹੜੇ ਕੰਟਰੀ ਨੂੰ ਬਿਲੋਂਗ ਕਰਦੇ ਨੇ? ਕੰਟਰੀ ਦਾ ਨਾਮ ਹੈ ਜੀ ਸਰਬੀਆ। ਸਰਬੀਆ ਨੂੰ ਇਹ ਬਿਲੋਂਗ ਕਰਦੇ ਨੇ। ਨਾਮ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ, ਸਾਰਾ ਡਾਮਜਨੋਵਿਕ ਤੁਸੀਂ ਨਾਮ ਲਗਾ ਕੇ ਆਉਣਾ। ਵਿੱਚ ਆਫ ਦਾ ਫੋਲੋਇੰਗ ਮੂਵੀ ਵਿਲ ਬੀ ਦਾ ਫਸਟ ਓਪਨਿੰਗ ਮੂਵੀ ਐਟ IFFI 2019। IFFI ਹੁਣੀ ਆਪਾਂ ਕਵਰ ਕੀਤਾ, ਦੇਖੋ ਗੋਆ ਦੇ ਵਿੱਚ ਜੋ ਹੋ ਰਿਹਾ ਉਹਦੇ ਵਿੱਚ ਪਹਿਲੀ ਮੂਵੀ ਕਿਹੜੀ ਸੀ ਜਿਹੜੀ ਸ਼ੋਅ ਕੀਤੀ ਗਈ ਸੀ? ਸੋ ਫਸਟ ਮੂਵੀ ਦੇ ਉੱਤੇ ਵੀ ਸਵਾਲ ਪੁੱਛਿਆ ਜਾਂਦਾ, ਇਸ ਤੋਂ ਬਾਅਦ ਜਿਹੜੇ ਅਵਾਰਡਸ ਹੈ ਉਹਨਾਂ 'ਤੇ ਵੀ ਸਵਾਲ ਪੁੱਛੇ ਜਾਂਦੇ। ਸੋ ਅਵਾਰਡ ਵੀ ਤੁਸੀਂ ਆਪਣੇ ਲੈਵਲ 'ਤੇ ਕਰ ਲੈਣੇ, ਕਿਹੜੀ ਫਿਲਮ ਨੂੰ ਕਿਹੜਾ ਅਵਾਰਡ ਮਿਲਿਆ, ਕਿਹੜੇ ਐਕਟਰ ਨੂੰ ਬੈਸਟ ਐਕਟਰ ਦਾ ਅਵਾਰਡ ਮਿਲਿਆ, ਸੋ ਉਹ ਵੀ ਸਾਰੇ ਉਹਨਾਂ 'ਤੇ ਵੀ ਸਵਾਲ ਪੁੱਛੇ ਜਾ ਸਕਦੇ ਆ। ਸੋ ਉਹਦਾ ਆਂਸਰ ਹੈ ਜੀ ਡਿਸਪਾਈਟ ਦਾ ਫੋਗ ਮੂਵੀ ਸੀ ਜਿਹੜੀ ਫਸਟ ਮੂਵੀ ਸ਼ੋਕੇਸ ਕੀਤੀ ਗਈ ਸੀ IFFI 2019 ਦੇ ਵਿੱਚ। ਨੈਕਸਟ ਹੈ ਜੀ ਵਿੱਚ ਆਫ ਦਾ ਫੋਲੋਇੰਗ ਐਪਟੀਟਿਊਡ ਟੈਸਟ ਲਾਂਚ ਬਾਈ CBSE ਐਂਡ NCERT। CBSE ਅਤੇ NCERT ਨੇ ਦੋਸਤੋ ਸਟੂਡੈਂਟਸ ਲਈ, 10th ਕਲਾਸ ਦੇ ਸਟੂਡੈਂਟਸ ਲਈ, 12th ਕਲਾਸ ਦੇ ਸਟੂਡੈਂਟਸ ਲਈ ਇੱਕ ਇੰਪੋਰਟੈਂਟ ਜਿਹੜਾ ਟੈਸਟ ਉਹ ਲਾਂਚ ਕੀਤਾ, ਜਿਹਦੇ ਥਰੂ ਉਹ ਐਪਟੀਟਿਊਡ 10ਵੀਂ ਕਲਾਸ ਦੇ ਬੱਚਿਆਂ ਦਾ ਜਿਹੜਾ ਉਹ ਜਾਣਨਾ ਚਾਹੁੰਦੇ ਨੇ ਕਿ ਉਹ ਕਿਹੜੀ ਸਟਰੀਮ ਦੇ ਵਿੱਚ ਜਾਵੇਗਾ, ਜਿੱਦਾਂ ਕਿ ਆਪਾਂ ਮੈਡੀਕਲ, ਨੋਨ ਮੈਡੀਕਲ, ਆਰਟਸ ਦੀ ਗੱਲ ਕਰ ਲੈਂਦੇ ਹਾਂ। ਸੋ ਕਿਹੜੀ ਸਟੀਮ ਦੇ ਵਿੱਚ ਬੱਚੇ ਨੂੰ ਜਾਣਾ ਚਾਹੀਦਾ, ਉਹਦੇ ਲਈ ਉਹਨਾਂ ਨੇ ਇੱਕ ਟੈਸਟ ਲਾਂਚ ਕੀਤਾ। ਉਹ ਟੈਸਟ ਦੇ ਕੇ ਬੱਚਾ ਆਪਦਾ ਜਾਣ ਸਕਦਾ ਕਿ ਕਿਹੜੀ ਚੀਜ਼ ਮੇਰੀ ਬੈਸਟ ਹੈ ਅਤੇ ਕਿਹੜੇ ਦੇ ਵਿੱਚ ਮੈਨੂੰ ਜਾਣਾ ਚਾਹੀਦਾ। ਸੋ ਟੈਸਟ ਦਾ ਨਾਮ ਇਸ ਕੁਐਸਚਨ ਦੇ ਵਿੱਚ ਤੁਹਾਡੇ ਤੋਂ ਪੁੱਛੇ ਗਿਆ, ਟੈਸਟ ਦਾ ਨਾਮ ਹੈ ਜੀ ਤਮੰਨਾ। ਤਮੰਨਾ ਤੁਸੀਂ ਸਹੀ ਆਂਸਰ ਉੱਥੇ ਲਗਾ ਕੇ ਆਉਣਾ। ਨੈਕਸਟ ਹੈ ਜੀ ਸੁਖਬੀਰ ਸਿੰਘ ਸੰਧੂ ਹੈਜ਼ ਬੀਨ ਅਪੋਇੰਟਡ ਐਜ਼ ਦਾ ਹੈੱਡ ਆਫ। ਸੁਖਬੀਰ ਸਿੰਘ ਸੰਧੂ ਜਿਹੜੇ ਨੇ ਉਹ ਰੀਸੈਂਟਲੀ ਕਿਸ ਚੀਜ਼ ਦੇ ਹੈੱਡ ਬਣੇ ਨੇ? ਸੋ ਉਹ ਹੈੱਡ ਬਣੇ ਨੇ ਜੀ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ। ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਕਾਫੀ ਨਿਊਜ਼ ਦੇ ਵਿੱਚ ਹੈ ਹੁਣ ਰੀਸੈਂਟਲੀ, ਕਿਉਂਕਿ ਫਾਸਟੈਗ ਲਾਂਚ ਹੋਇਆ ਜੀ 15 ਦਸੰਬਰ ਤੋਂ ਕੰਪਲਸਰੀ ਕਰ ਦਿੱਤਾ ਗਿਆ। ਫਾਸਟੈਗ ਗੱਡੀਆਂ ਦੇ ਉੱਤੇ ਜਿਹੜੀ ਚਿੱਪ ਲੱਗਦੀ ਹੈ ਉਹਨੂੰ ਫਾਸਟੈਗ ਆਪਾਂ ਕਹਿੰਦੇ ਹਾਂ। ਸੋ ਸੁਖਬੀਰ ਸਿੰਘ ਸੰਧੂ ਮੋਸਟ ਇੰਪੋਰਟੈਂਟ ਹੋ ਜਾਂਦੇ ਨੇ, ਕਿਉਂਕਿ ਫਾਸਟੈਗ ਕਰਕੇ ਨੈਸ਼ਨਲ ਹਾਈਵੇ ਅਥਾਰਟੀ ਨਿਊਜ਼ ਦੇ ਵਿੱਚ ਹੈ। ਸੋ ਜੋ ਵੀ ਚੀਜ਼ ਨਿਊਜ਼ ਦੇ ਵਿੱਚ ਹੁੰਦੀ ਹੈ ਉਹ ਤੁਸੀਂ ਮੋਸਟ ਇੰਪੋਰਟੈਂਟਲੀ ਕਵਰ ਕਰ ਲੈਣੀ ਹੈ। ਨੈਕਸਟ ਹੈ ਜੀ ਵਟ ਇਜ਼ ਦਾ ਰੈਂਕ ਆਫ ਇੰਡੀਆ ਇਨ 11th ਮੈਲਬੋਰਨ ਮਰਸਰ ਗਲੋਬਲ ਪੈਨਸ਼ਨ ਇੰਡੈਕਸ। 11ਵਾਂ ਗਲੋਬਲ ਪੈਨਸ਼ਨ ਇੰਡੈਕਸ ਮੈਲਬੋਰਨ ਮਰਸਰ ਦੁਆਰਾ ਲਾਂਚ ਕੀਤਾ ਗਿਆ ਸੀ ਜੀ 2019 ਦੇ ਵਿੱਚ। ਸੋ ਇਹ ਗਲੋਬਲ ਪੈਨਸ਼ਨ ਇੰਡੈਕਸ ਦੇ ਵਿੱਚ ਕਿਹੜਾ ਰੈਂਕ ਹੈ ਇੰਡੀਆ ਦਾ, ਉਹ ਵੀ ਤੁਹਾਡੇ ਤੋਂ ਸਵਾਲ ਪੁੱਛਿਆ ਜਾ ਸਕਦਾ, ਕਿਉਂਕਿ ਰੈਂਕਿੰਗ 'ਤੇ ਵੀ ਸਵਾਲ ਕਾਫੀ ਆ ਰਹੇ ਨੇ। ਸੋ ਰੈਂਕ ਹੈਗਾ ਜੀ 32nd, 32ਵਾਂ ਰੈਂਕ ਇੰਡੀਆ ਦਾ ਗਲੋਬਲ ਪੈਨਸ਼ਨ ਇੰਡੈਕਸ ਦੇ ਵਿੱਚ ਹੈ। ਵਿੱਚ ਆਫ ਦਾ ਫੋਲੋਇੰਗ ਬੈਂਡ ਆਲ ਪੋਲੀਟੀਕਲ ਐਡਵਰਟਾਈਜ਼ਮੈਂਟ ਫਰੋਮ 22 ਨਵੰਬਰ 2019। 22 ਨਵੰਬਰ 2019 ਤੋਂ ਕਿਹੜੀ ਇਹਨਾਂ 'ਚੋਂ ਵੈਬਸਾਈਟ ਹੈ ਜਿਹਨੇ ਪੋਲੀਟੀਕਲ ਐਡਵਰਟਾਈਜ਼ਮੈਂਟ ਸਾਰੀਆਂ ਆਪਣੀ ਵੈਬਸਾਈਟ 'ਤੇ ਬੰਦ ਕਰ ਦਿੱਤੀਆਂ ਨੇ? ਸੋ ਫੇਸਬੁੱਕ ਹੈ ਜਾਂ ਗੂਗਲ ਹੈ ਜਾਂ ਨੈੱਟਫਲਿਕਸ ਹੈ ਜਾਂ ਟਵਿੱਟਰ ਹੈ? ਸੋ ਸਹੀ ਆਂਸਰ ਹੈ ਜਿਹਦਾ ਟਵਿੱਟਰ। ਟਵਿੱਟਰ ਨੇ ਦੋਸਤੋ ਸਾਰੀਆਂ ਪੋਲੀਟੀਕਲ ਐਡਵਰਟਾਈਜ਼ਮੈਂਟ ਬੰਦ ਕਰ ਦਿੱਤੀਆਂ ਨੇ ਆਪਣੀ ਵੈਬਸਾਈਟ ਦੇ ਉੱਤੇ 22 ਨਵੰਬਰ 2019 ਤੋਂ। ਸੋ ਹੂ ਹੈਜ਼ ਰਿਸੀਵਡ ਦਾ 28th ਵਿਆਸ ਸਮਾਨ ਫੋਰ ਈਅਰ 2018। 2018 ਦਾ ਅਵਾਰਡ ਹੈ ਬਟ ਦਿੱਤਾ 2019 ਦੇ ਵਿੱਚ ਗਿਆ ਵਿਆਸ ਸਮਾਨ, ਇਹਨੂੰ ਕਹਿ ਦਿੰਦੇ ਆ ਵਿਆਸ ਸਮਾਨ। ਦੋਸਤੋ ਕਿਉਂ ਦਿੱਤਾ ਜਾਂਦਾ ਤੁਹਾਨੂੰ ਇਹ ਵੀ ਦੱਸ ਦੇਣਾ ਇੱਥੇ। ਵਿਆਸ ਸਮਾਨ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਜੀ ਹਿੰਦੀ ਦੇ ਵਿੱਚ ਬੈਸਟ ਲਿਟਰੇਚਰ ਦੇ ਲਈ। ਹਿੰਦੀ ਦਾ ਜਿਹੜਾ ਬੈਸਟ ਲਿਟਰੇਚਰ ਕੋਈ ਲਿਖਦਾ ਵਧੀਆ ਕਿਤਾਬ ਜਿਹੜੀ ਹੁੰਦੀ ਹੈ ਸਾਲ ਦੀ, ਉਹਨੂੰ ਵਿਆਸ ਸਮਾਨ ਮਿਲਦਾ ਰਾਈਟਰ ਨੂੰ। ਸੋ ਕਿਹੜੇ ਰਾਈਟਰ ਨੇ ਜਿਨ੍ਹਾਂ ਨੂੰ ਇਹ ਅਵਾਰਡ ਦਿੱਤਾ ਗਿਆ? ਡਾਕਟਰ ਇਰਾਕ ਰਜ਼ਾ ਜ਼ੈਦੀ ਨੇ ਜਾਂ ਮਮਤਾ ਕਾਲੀਆ ਨੇ ਜਾਂ ਸੁਨੀਤਾ ਜੈਨ ਨੇ ਜਾਂ ਲੀਲਾਧਰ ਜਾਗੂੜੀ ਨੇ? ਸੋ ਸਹੀ ਆਂਸਰ ਹੈ ਜੀ ਲੀਲਾਧਰ ਜਾਗੂੜੀ। ਇਹ ਤੁਸੀਂ ਯਾਦ ਰੱਖ ਲੈਣਾ, ਇਹਨਾਂ ਨੂੰ ਵਿਆਸ ਸਮਾਨ ਮਿਲਿਆ। ਸੋ ਵਿਆਸ ਸਮਾਨ ਕਿਉਂ ਮਿਲਦਾ? ਇਹ ਮਿਲਦਾ ਜੀ ਹਿੰਦੀ ਦੇ ਵਿੱਚ ਵਧੀਆ ਲਿਟਰੇਚਰ ਪ੍ਰਦਰਸ਼ਨ ਲਈ। ਨੈਕਸਟ ਹੈ ਜੀ ਹੋਰੀ ਹੱਬਾ ਇਜ਼ ਸੈਲੀਬ੍ਰੇਟਡ ਇਨ ਵਿਚ ਸਟੇਟ ਆਫ ਇੰਡੀਆ? ਹੋਰੀ ਹੱਬਾ ਜਿਹੜਾ ਫੈਸਟੀਵਲ ਹੈ ਕਿਹੜੀ ਸਟੇਟ ਦੇ ਵਿੱਚ ਸੈਲੀਬ੍ਰੇਟ ਕੀਤਾ ਜਾਂਦਾ? ਫੈਸਟੀਵਲ 'ਚੋਂ ਵੀ ਸਵਾਲ ਆ ਰਹੇ ਨੇ, ਸੋ ਫੈਸਟੀਵਲਸ ਵੀ ਆਪਾਂ ਕਵਰ ਕਰ ਲੈਂਦੇ ਹਾਂ। ਇਹ ਹੈ ਜੀ ਕਰਨਾਟਕਾ। ਕਰਨਾਟਕਾ ਦੇ ਵਿੱਚ ਹੋਰੀ ਹੱਬਾ ਨਾਂ ਦਾ ਫੈਸਟੀਵਲ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾਂਦਾ। ਨੈਕਸਟ ਹੈ ਜੀ ਹੂ ਹੈਜ਼ ਬੀਨ ਅਪੋਇੰਟਡ ਐਜ਼ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆਫ ਇੰਡੀਆ? ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਤਾਂ ਦੋਸਤੋ ਆਪਣੇ ਉਹੀ ਨੇ, ਚੇਂਜ ਨਹੀਂ ਹੋਏ, ਬਟ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਚੇਂਜ ਹੋਏ ਨੇ। ਸੋ ਸਭ ਤੋਂ ਪਹਿਲਾਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸਾਰਿਆਂ ਨੂੰ ਮੋਸਟਲੀ ਪਤਾ ਹੀ ਹੋਊਗਾ ਅਜੀਤ ਡੋਵਾਲ ਨੇ, ਜਿਹੜੇ ਵੀ ਲੋਕ ਨਿਊਜ਼ ਸੁਣਦੇ ਆ ਥੋੜ੍ਹੀ ਬਹੁਤ, ਅਜੀਤ ਡੋਵਾਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ। ਬਟ ਡਿਪਟੀ ਜਿਹੜੇ NSS ਨੇ, NSA ਨੇ, ਉਹਨਾਂ ਦੀ ਰੀਸੈਂਟ ਅਪੁਆਇੰਟਮੈਂਟ ਹੋਈ ਹੈ। ਸੋ ਦੱਤਾ ਪਦਸਲਗੀਕਰ ਇਹਨਾਂ ਦਾ ਨਾਮ ਹੈ, ਇਹਨਾਂ ਦੀ ਰੀਸੈਂਟਲੀ NSA ਦੇ ਤੌਰ 'ਤੇ ਅਪੁਆਇੰਟਮੈਂਟ ਹੋਈ ਹੈ, ਵੀ ਤੁਸੀਂ ਯਾਦ ਰੱਖ ਲੈਣਾ। ਨੈਕਸਟ ਹੈ ਜੀ ਵਿੱਚ ਆਫ ਦਾ ਫੋਲੋਇੰਗ ਏਅਰਲਾਈਨ ਹੈਜ਼ ਪੇਂਟਡ ਇੱਕ ਓਂਕਾਰ ਸਿੰਬਲ ਔਨ ਬੋਇੰਗ 787 ਡਰੀਮ ਲਾਈਨਰ ਏਅਰਕ੍ਰਾਫਟ? ਆਹ ਵਾਲਾ ਏਅਰਕ੍ਰਾਫਟ
ਹੁਣੇ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ 550ਵਾਂ ਪ੍ਰਕਾਸ਼ ਪੁਰਬ ਜਿਹੜਾ ਲੰਘ ਕੇ ਗਿਆ ਸੋ ਉਹਦੇ ਸੰਬੰਧ ਦੇ ਵਿੱਚ ਇੱਕ ਓਂਕਾਰ ਕਿਹੜੀ ਏਅਰਲਾਈਨ ਨੇ ਆਪਣੇ ਜਿਹੜੇ ਬੋਇੰਗ 787 ਡ੍ਰੀਮ ਲਾਈਨ ਏਅਰਕ੍ਰਾਫਟ ਦੇ ਉੱਤੇ ਪੇਂਟ ਕੀਤਾ ਸੀ ਸੋ ਏਅਰ ਇੰਡੀਆ ਏਅਰਲਾਈਨ ਦਾ ਜੀ ਨਾਮ ਇਹ ਵੀ ਨਾਮ ਕਾਫੀ ਇੰਪੋਰਟੈਂਟ ਹੋ ਜਾਂਦਾ ਕਿਉਂਕਿ ਸਵਾਲ ਪੁੱਛਿਆ ਜਾ ਸਕਦਾ ਰੀਸੈਂਟ ਨਿਊਜ਼ ਦੇ ਵਿੱਚ ਰਿਹਾ ਸੀ ਸੋ ਨੈਕਸਟ ਹੈ ਜੀ 7th ਮਿਲਟਰੀ ਵਰਲਡ ਗੇਮਸ ਵਰ ਹੈਲਡ ਇਨ 7th ਜਿਹੜੀਆਂ 7ਵੀਆਂ ਮਿਲਟਰੀ ਵਰਲਡ ਗੇਮਸ ਸੀ ਕਿਹੜੇ ਦੇਸ਼ ਦੇ ਵਿੱਚ ਹੋਈਆਂ ਸੀ ਰਸ਼ੀਆ 'ਚ ਹੋਈਆਂ ਸੀ ਜਾਂ ਚਾਈਨਾ 'ਚ ਜਾਂ ਆਸਟ੍ਰੇਲੀਆ 'ਚ ਜਾਂ ਕੈਨੇਡਾ 'ਚ ਸੋ ਸਹੀ ਆਂਸਰ ਹੈ ਜੀ ਚਾਈਨਾ ਚਾਈਨਾ ਦੇ ਵਿੱਚ 7th ਮਿਲਟਰੀ ਵਰਲਡ ਗੇਮਸ ਹੋਈਆਂ ਸੀਗੀਆਂ ਰੀਸੈਂਟਲੀ ਨੈਕਸਟ ਹੈ ਜੀ ਵਿੱਚ ਕੰਪਨੀ ਹੈਜ਼ ਬਿਕਮ ਦਾ ਫਸਟ ਇੰਡੀਅਨ ਕੰਪਨੀ ਟੂ ਹਿੱਟ ਰੁਪੀਜ਼ 10 ਲੱਖ ਕਰੋੜ ਐਮ ਕੈਪ ਸੋ ਐਮ ਕੈਪ ਕੀ ਹੁੰਦਾ ਜੀ ਕਿਸੇ ਕੰਪਨੀ ਦਾ ਟੋਟਲ ਵੈਲੂਏਸ਼ਨ ਹੁੰਦੀ ਹੈ ਸੋ ਟੋਟਲ ਵੈਲੂਏਸ਼ਨ 10 ਲੱਖ ਕਰੋੜ ਪਹਿਲੀ ਕਿਹੜੀ ਭਾਰਤੀ ਕੰਪਨੀ ਬਣੀ ਹੈ ਜਿਹਨੇ ਉਹਨੂੰ ਹਿੱਟ ਕੀਤਾ ਸਭ ਤੋਂ ਮਤਲਬ ਮੋਸਟ ਇੰਪੋਰਟੈਂਟ ਨੰਬਰ 1 ਕੰਪਨੀ ਭਾਰਤ ਦੀ ਇਹ ਬਣ ਗਈ ਹੈ ਸੋ ਉਸ ਕੰਪਨੀ ਦਾ ਨਾਮ ਤੁਸੀਂ ਦੱਸਣਾ ਕਿ ਉਹ ਵਿਪਰੋ ਹੈ ਜਾਂ ਰਿਲਾਇੰਸ ਹੈ ਜਾਂ ਇਨਫੋਸਿਸ ਹੈ ਜਾਂ ਟਾਟਾ ਸੋ ਸਹੀ ਆਂਸਰ ਹੈ ਜੀ ਇਹਦਾ ਰਿਲਾਇੰਸ ਇੰਡਸਟਰੀਜ਼ ਰਿਲਾਇੰਸ ਇੰਡਸਟਰੀਜ਼ ਪਹਿਲੀ ਇੰਡਸਟਰੀ ਬਣੀ ਹੈ ਜਿਹਨੇ 10 ਲੱਖ ਕਰੋੜ ਦੇ ਐਮ ਕੈਪ ਨੂੰ ਹਿੱਟ ਕੀਤਾ ਸੋ 10 ਲੱਖ ਕਰੋੜ ਵੀ ਕਾਫੀ ਇੰਪੋਰਟੈਂਟ ਹੈ ਇੱਥੇ ਵੀ ਸਵਾਲ ਪੁੱਛੇ ਜਾ ਸਕਦਾ ਕਿ ਰਿਲਾਇੰਸ ਨੇ ਕਿੰਨੇ ਐਮ ਕੈਪ ਨੂੰ ਹਿੱਟ ਕੀਤਾ ਸੋ 10 ਲੱਖ ਕਰੋੜ ਐਂਡ ਰਿਲਾਇੰਸ ਇੰਡਸਟਰੀਜ਼ ਤੁਸੀਂ ਯਾਦ ਰੱਖ ਲੈਣੀਆਂ ਨੇ ਹੂ ਹੈਜ਼ ਬੀਨ ਅਪੁਆਇੰਟਡ ਐਜ਼ ਦਾ 47th ਚੀਫ ਜਸਟਿਸ ਆਫ ਇੰਡੀਆ ਚੀਫ ਜਸਟਿਸ ਆਫ ਇੰਡੀਆ ਹੁਣੇ ਹੁਣੇ ਚੇਂਜ ਹੋਏ ਨੇ ਜਿਹੜੇ ਸੁਪਰੀਮ ਕੋਰਟ ਦੇ ਮੇਨ ਚੀਫ ਜਸਟਿਸ ਹੁੰਦੇ ਨੇ ਸੋ ਉਹਨਾਂ ਦਾ ਨਾਮ ਕੀ ਹੈ ਜੀ ਰੰਜਨ ਗੋਗੋਈ ਹੈ ਜਾਂ ਸ਼ਰਦ ਅਰਵਿੰਦ ਬੋਬੜੇ ਹੈ ਜਾਂ ਐਚ ਐਲ ਦੱਤੂ ਹੈ ਜਾਂ ਆਰ ਐਮ ਲੋਧਾ ਕਾਫੀ ਇੰਪੋਰਟੈਂਟ ਸਵਾਲ ਹੋ ਜਾਂਦਾ ਕਿਉਂਕਿ ਮੇਨ ਪਰਸਨ ਨੇ ਇੰਡੀਆ ਦੇ ਸੋ ਕਿਸੇ ਨਾ ਕਿਸੇ ਸ਼ਿਫਟ ਦੇ ਵਿੱਚ ਜ਼ਰੂਰ ਇਹ ਸਵਾਲ ਪੁੱਛੇ ਹੀ ਜਾਣਾ ਬਣਦਾ ਸੋ ਇਹਨਾਂ ਦਾ ਨਾਮ ਹੈ ਜੀ ਸ਼ਰਦ ਅਰਵਿੰਦ ਬੋਬੜੇ ਸ਼ਰਦ ਅਰਵਿੰਦ ਬੋਬੜੇ ਤੁਸੀਂ ਨਾਮ ਯਾਦ ਰੱਖਣਾ ਐਸ ਏ ਬੋਬੜੇ ਵੀ ਲਿਖਿਆ ਜਾ ਸਕਦਾ ਸੋ 47th ਚੀਫ ਜਸਟਿਸ ਇੰਡੀਆ ਦੇ ਇਹ ਬਣੇ ਨੇ ਸੋ ਨੈਕਸਟ ਸਵਾਲ ਹੈ ਜੀ ਫੈਸਟੀਵਲ ਨਾਲ ਰਿਲੇਟਡ ਕਿਉਂਕਿ ਫੈਸਟੀਵਲ ਨਾਲ ਰਿਲੇਟਡ ਵੀ ਕਾਫੀ ਸਵਾਲ ਪੁੱਛੇ ਜਾਂਦੇ ਨੇ ਸੋ ਹੌਰਨਬਿਲ ਫੈਸਟੀਵਲ ਇਜ਼ ਸੈਲੀਬ੍ਰੇਟਡ ਇਨ ਵਿਚ ਸਟੇਟ ਆਫ ਇੰਡੀਆ ਹੌਰਨਬਿਲ ਫੈਸਟੀਵਲ ਹੈ ਜਿਹੜਾ ਕਿਹੜੀ ਸਟੇਟ ਦੇ ਵਿੱਚ ਉਹ ਮਨਾਇਆ ਜਾਂਦਾ ਨਾਗਾਲੈਂਡ ਦੇ ਵਿੱਚ ਜਾਂ ਮਨੀਪੁਰ 'ਚ ਜਾਂ ਅਸਾਮ 'ਚ ਜਾਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸੋ ਸਹੀ ਆਂਸਰ ਹੈ ਜੀ ਇਹਦਾ ਨਾਗਾਲੈਂਡ ਆਪਸ਼ਨ ਏ ਨਾਗਾਲੈਂਡ ਦਾ ਸਹੀ ਆਂਸਰ ਹੈ ਨੈਕਸਟ ਹੈ ਜੀ ਹੂ ਹੈਜ਼ ਬੀਨ ਇਲੈਕਟਡ ਐਜ਼ ਸ਼੍ਰੀਲੰਕਾਸ ਨਿਊ ਪ੍ਰੈਜ਼ੀਡੈਂਟ ਸ਼੍ਰੀਲੰਕਾ ਦੇ ਨਵੇਂ ਪ੍ਰੈਜ਼ੀਡੈਂਟ ਕੌਣ ਚੁਣੇ ਗਏ ਨੇ ਨਗੇਂਦਰ ਸਾਂਗਮਾ ਨੇ ਜਾਂ ਮਹਿੰਦਰ ਸੇਵਾਕਰਨ ਨੇ ਜਾਂ ਗੋਟਾਬਾਏ ਰਾਜਪਕਸ਼ੇ ਨੇ ਜਾਂ ਸੁਧਾਕਰ ਬਰਮਨ ਨੇ ਸੋ ਸਹੀ ਆਂਸਰ ਹੈ ਜੀ ਗੋਟਾਬਾਏ ਰਾਜਪਕਸ਼ੇ ਕਿਉਂਕਿ ਆਪਣਾ ਗਵਾਂਢੀ ਦੇਸ਼ ਹੈ ਦੋਸਤੋ ਐਂਡ ਗਵਾਂਢੀ ਦੇਸ਼ਾਂ ਦੇ ਤੁਹਾਨੂੰ ਪਤਾ ਕਿ ਸਵਾਲ ਪੁੱਛੇ ਜਾਂਦੇ ਨੇ ਸੋ ਸ਼੍ਰੀਲੰਕਾ ਦੇ ਨਵੇਂ ਪ੍ਰੈਜ਼ੀਡੈਂਟ ਦਾ ਨਾਮ ਵੀ ਤੁਸੀਂ ਯਾਦ ਰੱਖ ਲੈਣਾ ਇਸ ਤੋਂ ਬਾਅਦ ਜੀ ਇੰਡੋ ਚਾਈਨਾ ਮਿਲਟਰੀ ਐਕਸਰਸਾਈਜ਼ ਹੈਂਡ ਇਨ ਹੈਂਡ ਕਿੱਥੇ ਹੋਈ ਸੀ ਵੇਅਰ ਇਜ਼ ਦਾ ਇੰਡੋ ਚਾਈਨਾ ਮਿਲਟਰੀ ਐਕਸਰਸਾਈਜ਼ ਹੈਂਡ ਇਨ ਹੈਂਡ ਬੀਂਗ ਹੈਲਡ ਹੈਂਡ ਇਨ ਹੈਲਡ ਕਿਹੜੀ ਜਗ੍ਹਾ 'ਤੇ ਹੋਈ ਸੀ ਕੋਹਿਮਾ ਨਾਗਾਲੈਂਡ 'ਚ ਹੋਈ ਸੀ ਜਾਂ ਵਿਸ਼ਾਖਾਪਟਨਮ ਆਂਧਰਾ ਪ੍ਰਦੇਸ਼ ਦੇ ਵਿੱਚ ਹੋਈ ਸੀ ਜਾਂ ਲੇਹ ਲਦਾਖ ਦੇ ਵਿੱਚ ਹੋਈ ਸੀ ਜਾਂ ਉਮਰੋਈ ਮੇਘਾਲਿਆ ਦੇ ਵਿੱਚ ਹੋਈ ਸੀ ਕਿਹੜੀ ਜਗ੍ਹਾ 'ਤੇ ਇਹ ਐਕਸਰਸਾਈਜ਼ ਹੋਈ ਸੀ ਸੋ ਚਾਈਨਾ ਦੇ ਨਾਲ ਦੇਖੋ ਆਪਣਾ ਬਾਰਡਰ ਕਿੱਥੇ ਲੱਗਦਾ ਨੌਰਥ ਈਸਟ ਦੇ ਵਿੱਚ ਸੋ ਨੌਰਥ ਈਸਟ ਦੇ ਵਿੱਚ ਹੀ ਐਕਸਰਸਾਈਜ਼ ਹੋਣੀ ਚਾਹੀਦੀ ਸੀ ਐਕਸਰਸਾਈਜ਼ ਫਾਈਨਲੀ ਹੋਈ ਹੈ ਜੀ ਉਮਰੋਈ ਮੇਘਾਲਿਆ ਦੇ ਵਿੱਚ ਇਸ ਤੋਂ ਬਾਅਦ ਜੀ ਇੰਡੀਆਜ਼ ਫਸਟ ਅਵੰਤੀ ਮੈਗਾ ਫੂਡ ਪਾਰਕ ਰੀਸੈਂਟਲੀ ਇਨੋਗਰੇਟਡ ਇਨ ਵਿੱਚ ਸਿਟੀ ਕਿਹੜੀ ਸਿਟੀ ਹੈ ਜਿਹੜੀ ਉਹਦੇ ਵਿੱਚ ਅਵੰਤੀ ਮੈਗਾ ਫੂਡ ਪਾਰਕ ਨੂੰ ਰੀਸੈਂਟਲੀ ਲਾਂਚ ਕੀਤਾ ਗਿਆ ਸ਼ੁਰੂ ਕੀਤਾ ਗਿਆ ਭੋਪਾਲ 'ਚ ਜਾਂ ਦੇਵਾਸ 'ਚ ਭਾਵਨਗਰ ਜਾਂ ਮੁੰਬਈ ਸੋ ਸਹੀ ਆਂਸਰ ਹੈ ਜੀ ਦੇਵਾਸ ਜੋ ਕਿ ਮੱਧ ਪ੍ਰਦੇਸ਼ ਦੇ ਵਿੱਚ ਸਿਚੁਏਟਡ ਹੈ ਵੇਅਰ ਵਾਜ਼ ਦਾ 2019 ਓਪੈਕ ਐਂਡ ਨੋਨ ਓਪੈਕ ਕੰਟਰੀਜ਼ ਮਿਨਿਸਟੀਰੀਅਲ ਮੀਟਿੰਗ ਹੈਲਡ ਸਭ ਤੋਂ ਪਹਿਲਾਂ ਜੀ ਦੋਸਤੋ ਜਾਣ ਲੈਂਦੇ ਹਾਂ ਕਿ ਓਪੈਕ ਐਂਡ ਨੋਨ ਓਪੈਕ ਹੁੰਦਾ ਕੀ ਹੈ ਜੀ ਓਪੈਕ ਹੁੰਦੇ ਆ ਦੋਸਤੋ ਆਰਗਨਾਈਜੇਸ਼ਨ ਆਫ ਪੈਟਰੋਲੀਅਮ ਐਕਸਪੋਰਟਿੰਗ ਕੰਟਰੀਜ਼ ਜਿਹੜੇ ਜਿਹੜੇ ਦੇਸ਼ ਜਿਹੜੇ ਆ ਐਕਸਪੋਰਟ ਕਰਦੇ ਆ ਪੈਟਰੋਲ ਨੂੰ ਬਾਹਰ ਭੇਜਦੇ ਆ ਸੋ ਉਹਨਾਂ ਦੀ ਇੱਕ ਆਰਗਨਾਈਜੇਸ਼ਨ ਬਣੀ ਹੋਈ ਹੈ ਜਿਹਨੂੰ ਓਪੈਕ ਕਹਿ ਦਿੱਤਾ ਜਾਂਦਾ ਸੋ ਜਿਵੇਂ ਦੁਬਈ ਵਗੈਰਾ ਨੇ ਸਾਊਦੀ ਅਰੇਬੀਆ ਨੇ ਕਾਫੀ ਸਾਰੇ ਦੇਸ਼ ਇਹਦੇ ਵਿੱਚ ਹੈਗੇ ਨੇ ਐਂਡ ਜਿਹੜੇ ਉਹਦੇ ਵਿੱਚ ਨਹੀਂ ਹੈਗੇ ਉਹਨਾਂ ਨੂੰ ਨੋਨ ਓਪੈਕ ਕੰਟਰੀਜ਼ ਕਿਹਾ ਜਾਂਦਾ ਸੋ ਨੋਨ ਓਪੈਕ ਅਤੇ ਓਪੈਕ ਦੀ ਜਿਹੜੀ ਮਿਨਿਸਟਰਾਂ ਦੀ ਮੀਟਿੰਗ ਹੋਈ ਸੀ 2019 ਦੀ ਉਹ ਕਿਹੜੀ ਪਲੇਸ 'ਚ ਹੋਈ ਸੀ ਨਿਊ ਦਿੱਲੀ 'ਚ ਹੋਈ ਸੀ ਜਾਂ ਪੈਰਿਸ 'ਚ ਹੋਈ ਸੀ ਜਾਂ ਵਾਈਨਾ 'ਚ ਹੋਈ ਸੀ ਜਾਂ ਐਮਸਟਰਡਮ 'ਚ ਹੋਈ ਸੀ ਸੋ ਹੋਈ ਸੀ ਜੀ ਵਿਆਨਾ ਦੇ ਵਿੱਚ ਵਿਆਨਾ ਕਿੱਥੋਂ ਦੀ ਦੋਸਤੋ ਰਾਜਧਾਨੀ ਹੈ ਆਸਟਰੀਆ ਦੀ ਰਾਜਧਾਨੀ ਵਿਆਨਾ ਹੋ ਜਾਂਦੀ ਹੈ ਤੁਸੀਂ ਮੈਨੂੰ ਦੱਸਣਾ ਜੀ ਨੀਚੇ ਕਮੈਂਟ ਦੇ ਵਿੱਚ ਕਿ ਐਮਸਟਰਡਮ ਕਿਸ ਦੇਸ਼ ਦੀ ਜਿਹੜੀ ਰਾਜਧਾਨੀ ਹੈ ਸਹੀ ਜਵਾਬ ਜਿਹਦਾ ਵੀ ਹੋਏਗਾ ਸੋ ਉਹਦਾ ਆਪਾਂ ਨਾਮ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਅਨਾਊਂਸ ਕਰਾਂਗੇ ਸੋ ਤੁਸੀਂ ਐਮਸਟਰਡਮ ਦੀ ਰਾਜਧਾਨੀ ਮੈਨੂੰ ਜ਼ਰੂਰ ਦੱਸਣੀ ਹੈ ਕਿਉਂਕਿ ਰਾਜਧਾਨੀ ਦੇ ਉੱਤੇ ਵੀ ਸਵਾਲ ਐਗਜ਼ਾਮ ਦੇ ਵਿੱਚ ਬਣਦੇ ਨੇ ਐਂਡ ਪੈਰਿਸ ਕਿੱਥੋਂ ਦੀ ਹੈ ਇਹ ਵੀ ਤੁਸੀਂ ਮੈਨੂੰ ਨੀਚੇ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਨੈਕਸਟ ਹੈ ਜੀ ਹੂ ਹੈਜ਼ ਬੀਨ ਨੇਮਡ ਐਜ਼ ਦਾ ਨਿਊ CEO ਆਫ ਐਲਫਾਬੈਟ ਏਜੰਸੀ ਦਾ ਪੇਰੈਂਟ ਕੰਪਨੀ ਆਫ ਗੂਗਲ ਅਲਫਾਬੈਟ ਦੋਸਤੋ ਕੰਪਨੀ ਹੈ ਜਿਹੜੀ ਪੇਰੈਂਟ ਕੰਪਨੀ ਹੈ ਗੂਗਲ ਦੀ ਸੋ ਉਹਦੇ CEO ਕੌਣ ਰੀਸੈਂਟਲੀ ਬਣੇ ਨੇ ਕਾਫੀ ਇੰਪੋਰਟੈਂਟ ਹੋ ਜਾਂਦਾ ਕਿਉਂਕਿ ਇੰਡੀਅਨ ਨੇ ਇਹ ਸੋ
ਸਤਿਆ ਨਡੇਲਾ ਨੇ ਜਾਂ ਮਾਰਕ ਜ਼ਕਰਬਰਗ ਬਣੇ ਨੇ ਜਾਂ ਮਨੂ ਕੁਮਾਰ ਜੈਨ ਨੇ ਜਾਂ ਸੁੰਦਰ ਪਿਚਾਈ ਨੇ। ਸੋ ਸਹੀ ਆਨਸਰ ਹੈ ਜੀ ਸੁੰਦਰ ਪਿਚਾਈ। ਸੁੰਦਰ ਪਿਚਾਈ ਕਾਫੀ ਇੰਪੋਰਟੈਂਟ ਨੇ ਕਿਉਂਕਿ ਪਹਿਲਾਂ ਇਹ ਗੂਗਲ ਦੇ ਵੀ ਸੀਈਓ ਰਹੇ ਨੇ ਐਂਡ ਹੁਣ ਗੂਗਲ ਦੀ ਜਿਹੜੀ ਪੇਰੈਂਟ ਕੰਪਨੀ ਹੈ, ਹੈੱਡ ਕੰਪਨੀ ਹੈ ਐਲਫਾਬੈਟ, ਉਹਦੇ ਸੀਈਓ ਇਹਨਾਂ ਨੂੰ ਅਨਾਊਂਸ ਕਰ ਦਿੱਤਾ ਗਿਆ ਰੀਸੈਂਟਲੀ। ਸੋ ਇਹ ਵੀ ਸਵਾਲ ਤੁਹਾਡੇ ਤੋਂ ਪੁੱਛਿਆ ਜਾ ਸਕਦਾ। ਨੈਕਸਟ ਹੈ ਜੀ, ਵੇਅਰ ਆਰ 13th ਸਾਊਥ ਏਸ਼ੀਅਨ ਗੇਮਸ ਬੀਂਗ ਹੈਲਡ। 13ਵੀਆਂ ਸਾਊਥ ਏਸ਼ੀਅਨ ਗੇਮਸ ਕਿੱਥੇ ਦੋਸਤੋ ਚੱਲ ਰਹੀਆਂ ਨੇ? ਦਸੰਬਰ ਦੇ ਵਿੱਚ ਹੀ ਹੋ ਰਹੀਆਂ ਨੇ, ਰੀਸੈਂਟਲੀ ਹੁਣੇ ਹੋ ਰਹੀਆਂ ਨੇ। ਸੋ ਕਿਹੜਾ ਉਹ ਦੇਸ਼ ਹੈ ਜਿੱਥੇ 13ਵੀਆਂ ਸਾਊਥ ਏਸ਼ੀਅਨ ਗੇਮਾਂ ਹੋ ਰਹੀਆਂ ਨੇ, ਖੇਡਾਂ ਹੋ ਰਹੀਆਂ ਨੇ? ਇੰਡੀਆ 'ਚ ਜਾਂ ਭੂਟਾਨ ਜਾਂ ਨੇਪਾਲ ਜਾਂ ਮਿਆਂਮਾਰ? ਸਹੀ ਆਨਸਰ ਤੁਸੀਂ ਦੇਣਾ। ਸੋ ਸਹੀ ਆਨਸਰ ਹੈ ਜੀ ਇਹਦਾ ਨੇਪਾਲ। ਇਹ ਵੀ ਤੁਸੀਂ ਯਾਦ ਰੱਖ ਲੈਣਾ ਕਿਉਂਕਿ ਗੇਮਸ ਨਾਲ ਰਿਲੇਟਡ ਸਵਾਲ ਵੀ ਕਾਫੀ ਪੁੱਛੇ ਜਾਂਦੇ ਨੇ। ਸੋ ਸਾਊਥ ਏਸ਼ੀਅਨ ਗੇਮਸ ਨੇਪਾਲ ਦੇ ਵਿੱਚ ਹੋ ਰਹੀਆਂ ਨੇ। ਨੈਕਸਟ ਹੈ ਜੀ, ਵੇਅਰ ਵਿਲ 3rd ਖੇਲੋ ਇੰਡੀਆ ਯੂਥ ਗੇਮਸ ਹੈਲਡ ਇਨ ਜਨਵਰੀ 2020। ਜਨਵਰੀ 2020 ਦੇ ਵਿੱਚ ਤੀਜੀਆਂ ਖੇਲੋ ਇੰਡੀਆ ਯੂਥ ਗੇਮਸ ਕਿਹੜੀ ਸਟੇਟ ਦੇ ਵਿੱਚ ਹੋਣਗੀਆਂ? ਸੋ ਸਟੇਟ ਦਾ ਨਾਮ ਤੁਸੀਂ ਦੱਸਣਾ ਜੀ। ਸਟੇਟ ਦਾ ਨਾਮ ਹੈ ਦੋਸਤੋ ਅਸਮ। ਅਸਮ ਦੇ ਵਿੱਚ ਖੇਲੋ ਇੰਡੀਆ ਯੂਥ ਗੇਮਸ ਜਿਹੜੀਆਂ ਤੀਜੀਆਂ ਨੇ 2020 ਦੇ ਵਿੱਚ ਉਹ ਹੋਣ ਜਾ ਰਹੀਆਂ ਨੇ। ਹੂ ਰੋਟ ਦਾ ਬੁੱਕ ਦ ਲੀਗੇਸੀ ਆਫ ਮਿਲੀਟੈਂਸੀ ਇਨ ਪੰਜਾਬ ਲੌਂਗ ਰੋਡ ਟੂ ਨੋਰਮੈਲਸੀ। ਸੋ ਰੀਸੈਂਟ ਜਿਹੜੀਆਂ ਬੁੱਕਸ ਅਨਾਊਂਸ ਹੋਈਆਂ ਨੇ, ਬੁੱਕਸ ਦੇ ਉੱਤੇ ਵੀ ਸਵਾਲ ਪੁੱਛੇ ਜਾਂਦੇ ਨੇ। ਸੋ ਕਿਹਨੇ ਲਿਖੀ ਹੈ ਜੀ ਲੀਜੈਂਸੀ ਆਫ ਮਿਲੀਟੈਂਸੀ ਇਨ ਪੰਜਾਬ ਲੌਂਗ ਰੋਡ ਟੂ ਨੋਰਮੈਲਸੀ? ਕਿਤਾਬ ਦਾ ਨਾਮ ਵੀ ਯਾਦ ਰੱਖਣਾ ਐਂਡ ਕਿਹਨੇ ਲਿਖੀ ਹੈ ਜੀ? ਸਹੀ ਆਨਸਰ ਹੈ ਆਪਸ਼ਨ ਏ ਐਂਡ ਬੀ, ਇੰਦਰਜੀਤ ਸਿੰਘ ਜੈ ਜੀ ਅਤੇ ਡੋਨਾ ਸੂਰੀ, ਦੋ ਰਾਈਟਰਸ ਹੈ ਕਿਤਾਬ ਦੇ, ਇਹਨਾਂ ਨੇ ਕੰਬਾਈਂਡ ਹੋ ਕੇ ਦੋਸਤੋ ਲਿਖੀ ਹੈ। ਸੋ ਦੋਨੋਂ ਜਿਹੜੇ ਆਪਸ਼ਨ ਹੈ ਉਹ ਮੋਸਟ ਇੰਪੋਰਟੈਂਟ ਹੋ ਜਾਂਦੇ ਨੇ। ਹੂ ਇਜ਼ ਦ ਰਾਈਟਰ ਆਫ ਅਪਕਮਿੰਗ ਬੁੱਕ? ਅਗਲੇ ਮਹੀਨੇ ਦੋਸਤੋ ਇਹ ਬੁੱਕ ਆ ਰਹੀ ਹੈ ਦ ਵਾਲਟ ਆਫ ਵਿਸ਼ਨੂੰ। ਇਹਦੇ ਕਿਤਾਬ ਦੇ ਲੇਖਕ ਕੌਣ ਨੇ ਜੀ? ਚੇਤਨ ਭਗਤ ਨੇ ਜਾਂ ਰਵਿੰਦਰ ਸਿੰਘ ਨੇ ਜਾਂ ਅਸ਼ਵਿਨ ਸੰਘੀ ਨੇ ਜਾਂ ਨੀਨਾ ਮਹਿਤਾ ਨੇ? ਸੋ ਇਹਦੇ ਜਵਾਬ ਹੈਗਾ ਜੀ ਆਪਸ਼ਨ ਸੀ ਅਸ਼ਵਿਨ ਸੰਘੀ। ਅਸ਼ਵਿਨ ਸੰਘੀ ਇੰਪੋਰਟੈਂਟ ਹੋ ਜਾਂਦੇ ਨੇ ਕਿਉਂਕਿ ਜਿੰਨੀਆਂ ਵੀ ਦੇਵਤਿਆਂ ਨਾਲ ਰਿਲੇਟਡ ਮੋਸਟਲੀ ਕਿਤਾਬਾਂ ਦੇ ਨਾਮ ਹੁੰਦੇ ਨੇ, ਸ਼ਿਵਾ ਨਾਲ ਰਿਲੇਟਡ ਹੋ ਗਈ ਜਾਂ ਵਿਸ਼ਨੂੰ ਨਾਲ ਰਿਲੇਟਡ ਹੋ ਗਈ, ਸੋ ਅਸ਼ਵਿਨ ਸੰਘੀ ਉਹਦਾ ਆਨਸਰ ਤੁਸੀਂ ਲਗਾ ਕੇ ਆਉਣਾ ਕਿਉਂਕਿ ਰੀਸੈਂਟ ਨਵੇਂ ਰਾਈਟਰ ਨੇ ਐਂਡ ਨਵਿਆਂ ਦੇ ਵਿੱਚੋਂ ਕੋਈ ਵੀ ਜ਼ਿਆਦਾ ਰਾਈਟਰ ਇਸ ਟੌਪਿਕ ਦੇ ਉੱਤੇ ਕਿਤਾਬਾਂ ਨਹੀਂ ਲਿਖਦਾ। ਬਟ ਹਾਲਾਂਕਿ ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਹੁੰਦੀਆਂ ਨੇ ਅਸ਼ਵਿਨ ਸੰਘੀ ਦੀਆਂ, ਉਹ ਇਹ ਵਾਲੇ ਟੌਪਿਕਸ ਦੇ ਉੱਤੇ ਹੁੰਦੀਆਂ ਨੇ। ਸੋ ਵੈਨ ਇਜ਼ ਦ ਵਰਲਡ ਕੰਪਿਊਟਰ ਲਿਟਰੇਸੀ ਡੇ ਸੈਲੀਬ੍ਰੇਟਡ? ਵਰਲਡ ਕੰਪਿਊਟਰ ਲਿਟਰੇਸੀ ਡੇ ਕਦੋਂ ਸੈਲੀਬ੍ਰੇਟ ਹੁੰਦਾ ਜੀ? ਡੇਜ਼ ਦੇ ਉੱਤੇ ਵੀ ਸਵਾਲ ਪੁੱਛੇ ਜਾਂਦੇ ਨੇ। ਸੋ ਡੇਜ਼ ਬਾਰੇ ਆਪਾਂ ਆਲਰੇਡੀ ਜਿਹੜਾ ਫੁੱਲ ਜੀ ਕੇ ਕੋਰਸ ਸੀਗਾ ਕ੍ਰੈਸ਼ ਕੋਰਸ PSPCL ਕਲਰਕ ਦਾ, ਉਹਦੇ ਵਿੱਚ ਵੀਡੀਓ ਆਪਾਂ ਕਵਰ ਕਰ ਚੁੱਕੇ ਹਾਂ। ਸੋ ਉਹ ਤੁਸੀਂ ਵੀ ਅਗਰ ਨਹੀਂ ਦੇਖੀ ਉਹ ਵੀ ਜਾ ਕੇ ਦੇਖ ਸਕਦੇ ਹੋ ਐਂਡ ਡੇਜ਼ 'ਤੇ ਵੀ ਸਵਾਲ ਪੁੱਛੇ ਜਾਂਦੇ ਨੇ। ਸੋ ਕੰਪਿਊਟਰ ਲਿਟਰੇਸੀ ਡੇ ਕਦੋਂ ਸੈਲੀਬ੍ਰੇਟ ਕੀਤਾ ਜਾਂਦਾ ਜੀ? ਇਹ ਹੁੰਦਾ ਜੀ ਦੋਸਤੋ 2 ਦਸੰਬਰ ਨੂੰ। ਇਸ ਤੋਂ ਬਾਅਦ ਕਵਰ ਕਰ ਲੈਂਦੇ ਜੀ ਕੁਛ ਹੋਰ ਇੰਪੋਰਟੈਂਟ ਜਿਹੜੇ ਰੀਸੈਂਟ ਡੇਜ਼ ਨੇ ਦਸੰਬਰ ਦੇ, ਉਹ ਵੀ ਤੁਹਾਨੂੰ ਕਵਰ ਕਰਵਾ ਦਿੰਦੇ ਹਾਂ। 1 ਦਸੰਬਰ ਨੂੰ ਹੁੰਦਾ ਜੀ ਵਰਲਡ ਏਡਜ਼ ਡੇ, ਨਾਲ ਹੀ ਦੋਸਤੋ ਥੀਮ ਵੀ ਮੋਸਟ, ਕਿਉਂਕਿ ਸਟੂਡੈਂਟਸ ਕਹਿ ਰਹੇ ਸੀਗੇ ਕਿ ਸਰ ਥੀਮਸ ਵੀ ਕਰਵਾਓ, ਜਿਹੜੇ ਡੇਜ਼ ਦੇ ਜਿਹੜੇ ਰੀਸੈਂਟ ਥੀਮਸ ਸੀਗੇ ਉਹ ਵਾਲੇ ਥੀਮਸ ਹੀ ਆਪਾਂ ਨਾਲ ਲੈ ਕੇ ਆਏ ਹਾਂ। ਸੋ ਸਭ ਤੋਂ ਪਹਿਲਾਂ ਵਰਲਡ ਏਡਜ਼ ਡੇ, ਇਹਦਾ ਥੀਮ ਸੀਗਾ ਜੀ ਕਮਿਊਨਿਟੀਜ਼ ਮੇਕ ਡਿਫਰੈਂਸ। ਸੋ ਕਮਿਊਨਿਟੀਜ਼ ਮੇਕ ਡਿਫਰੈਂਸ ਵਰਲਡ ਏਡਜ਼ ਡੇ 1 ਦਸੰਬਰ। ਤਿੰਨ ਚੀਜ਼ਾਂ ਤੁਸੀਂ ਯਾਦ ਰੱਖ ਲੈਣੀਆਂ ਨੇ। ਨੈਕਸਟ ਹੈ ਜੀ 2 ਦਸੰਬਰ ਨੂੰ, 2 ਦਸੰਬਰ ਨੂੰ ਵਰਲਡ ਕੰਪਿਊਟਰ ਲਿਟਰੇਸੀ ਡੇ, 2 ਦਸੰਬਰ ਨੂੰ ਹੀ ਨੈਸ਼ਨਲ ਪੋਲਿਊਸ਼ਨ ਕੰਟਰੋਲ ਡੇ, ਨੈਸ਼ਨਲ ਪੋਲਿਊਸ਼ਨ ਕੰਟਰੋਲ ਡੇ। ਇਹ ਵਾਲਾ ਆਪਾਂ ਕਵਰ ਵੀ ਕਰਿਆ ਸੀ, ਦੇਖੋ ਪਿੱਛੇ ਮੈਂ ਤੁਹਾਨੂੰ ਤਰੀਕਾ ਦੱਸਿਆ ਸੀ ਕਿ ਨਵੰਬਰ ਦੇ ਵਿੱਚ ਆਪਣੀ ਵਾਢੀ ਹੁੰਦੀ ਹੈ ਚੌਲਾਂ ਵਗੈਰਾ ਦੀ। ਸੋ ਉਦੋਂ ਬਾਅਦ ਜਿਹੜਾ ਪੋਲਿਊਸ਼ਨ ਹੋ ਜਾਂਦਾ, ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਪੋਲਿਊਸ਼ਨ ਨੂੰ ਕੰਟਰੋਲ ਕਰਨ ਲਈ 2 ਦਸੰਬਰ ਨੂੰ ਨੈਸ਼ਨਲ ਪੋਲਿਊਸ਼ਨ ਕੰਟਰੋਲ ਡੇ ਉਹਨਾਂ ਨੇ ਰੱਖ ਦਿੱਤਾ। ਸੋ ਯਾਦ ਕਰਨ ਦਾ ਸੌਖਾ ਜਿਹਾ ਤਰੀਕਾ ਵੀ ਮੈਂ ਤੁਹਾਨੂੰ ਦੱਸਿਆ ਸੀ। ਸੋ 4 ਦਸੰਬਰ ਨੂੰ ਜੀ ਇੰਡੀਅਨ ਨੇਵੀ ਡੇ, ਇਹਦੇ ਬਾਅਦ 5 ਦਸੰਬਰ ਨੂੰ ਵਰਲਡ ਸੋਇਲ ਡੇ। ਇਹਦਾ ਇਸ ਸਾਲ ਦਾ ਥੀਮ ਸੀਗਾ ਜੀ ਸਟੌਪ ਸੋਇਲ ਇਰੋਜ਼ਨ ਸੇਵ ਅਵਰ ਫਿਊਚਰ। ਸੋ ਅਵਰ ਇੱਥੇ ਉਹ ਯੂ ਤੁਸੀਂ ਲਗਾ ਲੈਣੀ ਹੈ ਅਵਰ ਫਿਊਚਰ। 7 ਦਸੰਬਰ ਹੈ ਜੀ ਇੰਟਰਨੈਸ਼ਨਲ ਸਿਵਲ ਐਵੀਏਸ਼ਨ ਡੇ। ਐਵੀਏਸ਼ਨ ਕੀ ਹੁੰਦੀ ਹੈ? ਹਵਾਈ ਜਿਹੜੀ ਯਾਤਰਾ ਉਹਦੇ ਨਾਲ ਰਿਲੇਟਡ ਜਿਹੜੀ ਵੀ ਯਾਤਰਾ ਉਹਨੂੰ ਐਵੀਏਸ਼ਨ ਕਹਿ ਦਿੰਦੇ ਆ, ਉਹਨੂੰ ਇੰਡਸਟਰੀ ਨੂੰ, ਸਾਰੀ ਐਵੀਏਸ਼ਨ ਇੰਡਸਟਰੀ। ਸੋ ਸਿਵਲ ਐਵੀਏਸ਼ਨ ਡੇ ਮਨਾਇਆ ਗਿਆ 7 ਦਸੰਬਰ ਨੂੰ। ਇਹਦਾ ਜਿਹੜਾ ਥੀਮ ਸੀਗਾ ਜੀ 75 ਈਅਰਸ ਆਫ ਕਨੈਕਟਿੰਗ ਦਾ ਵਰਲਡ ਥੀਮ ਰੱਖਿਆ ਗਿਆ। 9 ਦਸੰਬਰ ਜੀ ਇੰਟਰਨੈਸ਼ਨਲ ਐਂਟੀ ਕਰਪਸ਼ਨ ਡੇ, ਇੰਟਰਨੈਸ਼ਨਲ ਐਂਟੀ ਕਰਪਸ਼ਨ ਡੇ ਦਾ ਕੀ ਥੀਮ ਸੀ ਦੋਸਤੋ? ਯੂਨਾਈਟਡ ਅਗੇਂਸਟ ਕਰਪਸ਼ਨ। ਇਸ ਤੋਂ ਬਾਅਦ ਜੀ ਨੈਕਸਟ 10 ਦਸੰਬਰ ਨੂੰ ਹਿਊਮਨ ਰਾਈਟਸ ਡੇ ਮਨਾਇਆ ਜਾਂਦਾ ਹੈ। ਸੋ ਹਿਊਮਨ ਰਾਈਟਸ ਡੇ ਦਾ ਕੀ ਇਸ ਸਾਲ ਦਾ ਥੀਮ ਸੀਗਾ ਜੀ? ਯੂਥ ਸਟੈਂਡਿੰਗ ਅਪ ਫੋਰ ਹਿਊਮਨ ਰਾਈਟਸ। ਸੋ ਇਹ ਕੁਛ ਇੰਪੋਰਟੈਂਟ ਡੇਜ਼ ਨੇ ਦੋਸਤੋ, ਯਾਦ ਰੱਖ ਲੈਣੇ। ਬਾਕੀ ਜਿਹੜੇ ਡੇਜ਼ ਹੈ ਮੋਸਟਲੀ ਆਪਾਂ ਸਾਰੇ ਵੀਡੀਓਜ਼ ਦੇ ਵਿੱਚ, ਜਿਹੜੀ ਪਿੱਛੇ ਸੀਰੀਜ਼ ਹੈ ਉਹਦੇ ਵਿੱਚ ਆਪਾਂ ਇੱਕ ਦਿਨ ਡੇਜ਼ ਸਾਰੇ ਕੰਪਲੀਟ ਕਰਵਾਏ ਸੀ ਸਾਰੇ ਸਾਲ ਦੇ। ਸੋ ਉਹ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ ਜਾ ਕੇ, ਆਪਣੀ ਪਲੇਲਿਸਟ ਦਾ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਉੱਥੋਂ ਜਾ ਕੇ ਤੁਸੀਂ ਵੀਡੀਓ ਉਹ ਦੇਖ ਸਕਦੇ ਹੋ। ਨੈਕਸਟ ਹੈ ਜੀ ਵੇਅਰ ਵਾਜ਼ ਸੈਕਿੰਡ ਸਟਾਰਟਅਪ ਇੰਡੀਆ ਗਲੋਬਲ ਵੈਂਚਰ ਕੈਪੀਟਲ ਸਮਿਟ 2019 ਹੈਲਡ।
ਦੂਜਾ ਸਟਾਰਟਅਪ ਇੰਡੀਆ ਗਲੋਬਲ ਵੈਂਚਰ ਕੈਪੀਟਲ ਸਮਿਟ ਕਿਹੜੀ ਸਟੇਟ ਦੇ ਵਿੱਚ ਹੋਇਆ ਸੀ ਜੀ? ਮਹਾਰਾਸ਼ਟਰ 'ਚ ਹੋਇਆ ਸੀ, ਹਰਿਆਣਾ 'ਚ ਹੋਇਆ ਸੀ, ਗੋਆ 'ਚ ਹੋਇਆ ਸੀ ਜਾਂ ਗੁਜਰਾਤ 'ਚ ਹੋਇਆ ਸੀ? ਸੋ ਇਹ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਸੀ, ਗੋਆ। ਗੋਆ ਦੇ ਵਿੱਚ ਦੋਸਤੋ ਸੈਕਿੰਡ ਸਟਾਰਟਅਪ ਇੰਡੀਆ, ਸਟਾਰਟਅਪ ਇੰਡੀਆ ਕਿਉਂਕਿ ਮੋਸਟ ਇੰਪੋਰਟੈਂਟ ਸਕੀਮ ਹੈ ਸਰਕਾਰ ਦੀ, ਸੋ ਉਹਦੇ ਨਾਲ ਰਿਲੇਟਡ ਜਿਹੜਾ ਗਲੋਬਲ ਵੈਂਚਰ ਕੈਪੀਟਲ ਸਮਿਟ ਹੈ 2019 ਦਾ, ਇਹ ਗੋਆ ਦੇ ਵਿੱਚ ਔਰਗਨਾਈਜ਼ ਕੀਤਾ ਗਿਆ ਸੀ, ਵੀ ਤੁਸੀਂ ਯਾਦ ਰੱਖ ਲੈਣਾ। ਨੈਕਸਟ ਹੈ ਜੀ, ਵੇਅਰ ਵਾਸ 20th ਜੀਓ ਸਮਾਰਟ ਇੰਡੀਆ ਕਾਨਫਰੰਸ ਹੈਲਡ ਰੀਸੈਂਟਲੀ? ਹੁਣੇ 20ਵੀਂ ਜੀਓ ਸਮਾਰਟ ਇੰਡੀਆ ਕਾਨਫਰੰਸ ਹੋ ਕੇ ਹਟੀ ਹੈ 2019 ਦੇ ਵਿੱਚ, ਸੋ ਉਹ ਕਿੱਥੇ, ਜਿਹੜੀ ਕਿਹੜੀ ਸਿਟੀ ਦੇ ਵਿੱਚ ਉਹ ਹੋਈ ਸੀਗੀ? ਮੁੰਬਈ 'ਚ ਹੋਈ ਸੀ ਜਾਂ ਬੈਂਗਲੁਰੂ 'ਚ ਜਾਂ ਹੈਦਰਾਬਾਦ 'ਚ ਜਾਂ ਚੇਨਈ ਦੇ ਵਿੱਚ? ਸੋ ਸਹੀ ਆਨਸਰ ਹੈ ਜੀ ਆਪਸ਼ਨ ਸੀ, ਹੈਦਰਾਬਾਦ ਦੇ ਵਿੱਚ ਇਹ ਕਾਨਫਰੰਸ ਔਰਗਨਾਈਜ਼ ਕੀਤੀ ਗਈ ਸੀ। ਨੈਕਸਟ ਹੈ ਜੀ, ਗੌਰਮੈਂਟ ਰੀਸੈਂਟਲੀ ਅਨਾਊਂਸਡ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ 2019, ਵਿੱਚ ਐਕਟ ਵਿਲ ਇਟ ਟੇਕ ਪਲੇਸ ਆਫ? ਸੋ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ 2019 ਦੀ ਹੁਣੀ ਲਾਂਚ ਕੀਤੀ ਗਈ ਹੈ, ਦੇਖੋ ਸਰਕਾਰ ਦੇ ਵੱਲੋਂ ਪਾਸ ਕੀਤੀ ਗਈ ਹੈ, ਜਿਹਦੇ ਕਰਕੇ ਕਾਫੀ ਵਿਵਾਦ ਵੀ ਹੋ ਰਿਹਾ ਪੂਰੇ ਦੇਸ਼ ਦੇ ਵਿੱਚ। ਸੋ ਕਾਫੀ ਇੰਪੋਰਟੈਂਟ ਹੋ ਜਾਂਦਾ ਕਿ ਆਪਾਂ ਉਹਦੇ 'ਤੇ ਸਵਾਲ ਕਵਰ ਕਰੀਏ। ਸੋ ਸਵਾਲ ਇਹ ਹੈ ਕਿ ਕਿਹੜੀ ਜਿਹੜੀ ਐਕਟ ਹੈ ਜਿਹਦੀ ਇਹ ਐਕਟ 2019 ਵਾਲੀ ਜਗ੍ਹਾ ਲਵੇਗੀ? ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ 1951 ਜਾਂ 55 ਜਾਂ 56 ਜਾਂ 59, ਕਿਹਦੀ ਇਹ ਜਗ੍ਹਾ ਲਏਗੀ? ਸੋ ਚਾਰਾਂ ਆਪਸ਼ਨਾਂ ਦੇ ਵਿੱਚੋਂ ਐਗਜ਼ਾਮੀਨਰ ਤੁਹਾਨੂੰ ਕਨਫਿਊਜ਼ ਕਰ ਸਕਦਾ। ਸੋ ਸਹੀ ਆਨਸਰ ਹੈ ਜੀ 1955 ਦੀ ਇਹ ਪਹਿਲਾਂ ਵਾਲੀ ਐਕਟ ਹੈ, ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ 1955 ਨੂੰ ਜਿਹੜੀ ਰੀਪਲੇਸ ਕਰੇਗੀ 2019 ਵਾਲੀ ਐਕਟ। ਇਹ ਵੀ ਕਾਫੀ ਇੰਪੋਰਟੈਂਟ ਸਵਾਲ ਹੋ ਜਾਂਦਾ। ਸੋ ਨੈਕਸਟ ਹੈ ਜੀ, ਵਟ ਇਜ਼ ਦਾ ਰੈਂਕ? ਰੈਂਕ 'ਤੇ ਵੀ ਕਾਫੀ ਸਵਾਲ ਪੁੱਛੇ ਜਾਂਦੇ ਨੇ। ਰੈਂਕ ਆਫ ਇੰਡੀਆ ਇਨ UNDP'ਜ਼ ਹਿਊਮਨ ਡਿਵੈਲਪਮੈਂਟ ਇੰਡੈਕਸ 2019, ਰੀਸੈਂਟਲੀ ਹੁਣੇ ਲਾਂਚ ਕੀਤਾ ਗਿਆ ਇਹ ਇੰਡੈਕਸ, ਇਹਦੇ ਵਿੱਚ ਤੁਸੀਂ ਰੈਂਕ ਦੱਸਣਾ ਇੰਡੀਆ ਦਾ ਕਿੰਨਵਾਂ ਆਇਆ। ਸੋ ਇੰਡੀਆ ਦਾ ਰੈਂਕ ਹੈ ਜਿਹਦੇ ਵਿੱਚ 129th, 129ਵਾਂ ਰੈਂਕ ਹੈ ਇੰਡੀਆ ਦਾ UNDP ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਵਿੱਚ। ਨੈਕਸਟ ਵਾਲਾ ਆ ਜਾਂਦਾ ਜੀ, ਵਿੱਚ ਕੰਟਰੀ ਟੋਪ ਦਾ UNDP ਹਿਊਮਨ ਡਿਵੈਲਪਮੈਂਟ ਇੰਡੈਕਸ, ਜਿਹੜਾ ਪਿੱਛੇ ਇੰਡੈਕਸ ਸੀ ਜਿਹ 'ਚ 129ਵਾਂ ਰੈਂਕ ਇੰਡੀਆ ਦਾ ਸੀ, ਕਿਹੜਾ ਕੰਟਰੀ ਹੈ ਜਿਹਨੇ ਉਹਨੂੰ ਟੋਪ ਕੀਤਾ? ਸਵੀਡਨ ਹੈ ਜਾਂ USA ਹੈ ਜਾਂ ਨਾਰਵੇ ਹੈ ਜਾਂ ਜਰਮਨੀ ਹੈ? ਸੋ ਇਹਦਾ ਆਂਸਰ ਹੈ ਜੀ ਨਾਰਵੇ। ਨਾਰਵੇ ਉਹ ਕੰਟਰੀ ਦਾ ਨਾਮ ਆ, ਤੁਸੀਂ ਯਾਦ ਰੱਖਣਾ। ਤੁਹਾਨੂੰ ਟੋਪ ਕੰਟਰੀ ਵੀ ਪੁੱਛਿਆ ਜਾ ਸਕਦਾ ਐਂਡ ਇੰਡੀਆ ਦਾ ਰੈਂਕ ਵੀ ਪੁੱਛਿਆ ਜਾ ਸਕਦਾ। ਸੋ ਆਪਾਂ ਦੋਨੇ ਚੀਜ਼ਾਂ ਕਵਰ ਇੱਥੇ ਕਰ ਲਈਆਂ ਨੇ। ਨੈਕਸਟ ਹੈ ਜੀ, ਵੇਅਰ ਵਾਜ਼ UN ਕਲਾਈਮੇਟ ਚੇਂਜ ਕਾਨਫਰੰਸ 2019 ਹੈਲਡ? UN ਦੀ ਜਿਹੜੀ ਕਲਾਈਮੇਟ ਚੇਂਜ ਕਾਨਫਰੰਸ ਹੈ 2019 ਦੀ, ਉਹ ਕਿੱਥੇ ਹੈਲਡ ਹੋਈ ਸੀਗੀ? ਮੈਡਰਿਡ ਸਪੇਨ ਦੇ ਵਿੱਚ ਹੋਈ ਸੀ ਜਾਂ ਪੋਰਟੋਰੀਕੋ ਦੇ ਵਿੱਚ ਹੋਈ ਸੀ ਜਾਂ ਓਸਲੋ 'ਚ ਹੋਈ ਸੀ ਜਾਂ ਰਿਓ ਡੀ ਜਨੇਰੋ ਦੇ ਵਿੱਚ ਹੋਈ ਸੀ? ਸੋ ਸਹੀ ਆਨਸਰ ਹੈ ਜੀ ਮੈਡਰਿਡ ਸਪੇਨ ਦੇ ਵਿੱਚ ਇਹ ਕਾਨਫਰੰਸ ਜਿਹੜੀ ਹੈ ਯੂਨਾਈਟਡ ਨੇਸ਼ਨ ਕਲਾਈਮੇਟ ਚੇਂਜ ਕਾਨਫਰੰਸ 2019 ਹੋਈ ਸੀਗੀ। ਨੈਕਸਟ ਹੈ ਜੀ, ਜੋਜ਼ੀ ਬਿਨੀ ਤੁਨਜ਼ੀ ਰੀਸੈਂਟਲੀ ਵਨ ਮਿਸ ਯੂਨੀਵਰਸ 2019। ਸੋ ਮਿਸ ਯੂਨੀਵਰਸ 2019 ਦੀ ਜੋਜ਼ੀ ਬਿਨੀ ਤੁਨਜ਼ੀ ਬਣੇ ਨੇ, ਕਿਹੜੇ ਕੰਟਰੀ ਤੋਂ ਇਹ ਬਿਲੋਂਗ ਕਰਦੇ ਨੇ? ਸੋ ਇਹ ਸਵਾਲ ਕਿਉਂਕਿ ਇਹ ਵੀ ਅਵਾਰਡਸ ਨਾਲ ਰਿਲੇਟਡ ਹੀ ਹੈ ਇੱਕ ਤਰ੍ਹਾਂ ਨਾਲ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਮਿਸ ਯੂਨੀਵਰਸ ਹੋ ਗਿਆ, ਮਿਸ ਏਸ਼ੀਆ ਹੋ ਗਿਆ, ਮਿਸ ਵਰਲਡ ਹੋ ਗਿਆ, ਆਹ ਵਾਲੇ ਅਵਾਰਡਸ ਕਾਫੀ ਇੰਪੋਰਟੈਂਟ ਹੋ ਜਾਂਦੇ ਨੇ। ਸੋ ਨਾਮ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ, ਜੋਜ਼ੀ ਬਿਨੀ ਤੁਨਜ਼ੀ, ਤੁਸੀਂ ਨਾਮ ਯਾਦ ਰੱਖਣਾ ਐਂਡ ਕਿਹੜੀ ਕੰਟਰੀ ਤੋਂ ਇਹ ਬਿਲੋਂਗ ਕਰਦੇ ਨੇ ਜੀ? ਕੰਟਰੀ ਦਾ ਨਾਮ ਹੈਗਾ ਜੀ ਸਾਊਥ ਅਫਰੀਕਾ, ਕੰਟਰੀ ਦਾ ਨਾਮ ਵੀ ਤੁਹਾਡੇ ਤੋਂ ਪੁੱਛਿਆ ਦੋਸਤੋ ਜਾ ਸਕਦਾ। ਸੋ ਹੂ ਬਿਕੇਮ ਦਾ ਯੰਗੈਸਟ ਟਾਈਮ ਪਰਸਨ ਆਫ ਈਅਰ ਇਨ 2019? 2019 ਦੇ ਵਿੱਚ ਯੰਗੈਸਟ ਟਾਈਮ ਪਰਸਨ ਆਫ ਈਅਰ 2019 ਕੌਣ ਬਣੇ ਨੇ? ਕੀ ਉਹ ਮਲਾਲਾ ਯੂਸਫਜ਼ਈ ਨੇ, ਕੀ ਉਹ ਅੰਕਿਤ ਸਚਦੇਵਾ ਨੇ, ਜਾਂ ਗ੍ਰੇਟਾ ਥਨਬਰਗ, ਜਾਂ ਅਲੈਗਜ਼ੈਂਡਰ ਬੈਲ? ਕੌਣ ਹੈ ਜੀ, ਨਾਮ ਤੁਸੀਂ ਦੱਸਣਾ। ਸੋ ਸਹੀ ਆਨਸਰ ਹੈ ਜੀ ਗ੍ਰੇਟਾ ਥਨਬਰਗ, ਆਪਸ਼ਨ ਸੀ। ਸਵੀਡਨ ਦੇ ਵਿੱਚ ਇਹ ਕੰਮ ਕਰਦੀ ਹੈ, ਲੜਕੀ ਹੈ ਛੋਟੀ ਉਮਰ ਦੀ, ਸਵੀਡਿਸ਼ ਇਨਵਾਇਰਮੈਂਟਲ ਐਕਟੀਵਿਟ ਇਹ ਅਤੇ ਐਂਡ 16 ਸਾਲ ਦੀ ਸਿਰਫ ਇਹਦੀ ਉਮਰ ਹੈ। ਸੋ ਗ੍ਰੇਟਾ ਥਨਬਰਗ ਨਾਮ ਤੁਸੀਂ ਯਾਦ ਰੱਖ ਲੈਣਾ। ਨੈਕਸਟ ਹੈ ਜੀ, ਹੂ ਟੋਪਡ ਦਾ ਫੋਰਬਸ ਪਾਵਰਫੁਲ ਵੂਮੈਨ ਲਿਸਟ 2019? ਸੋ ਵੂਮੈਨ ਰਿਲੇਟਡ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਾਫੀ ਸਵਾਲ ਆਉਂਦੇ ਨੇ, ਸੋ ਸਾਰੀਆਂ ਲਿਸਟਾਂ ਆਪਾਂ ਕਵਰ ਕਰ ਰਹੇ ਹਾਂ ਇੰਪੋਰਟੈਂਟ। ਸੋ ਨੈਕਸਟ ਹੈ ਜੀ, ਫੋਰਬਸ ਪਾਵਰਫੁਲ ਵੂਮੈਨ ਲਿਸਟ 2019 ਦੇ ਵਿੱਚ ਕਿਹਨੇ ਜਿਹੜਾ ਟੋਪ ਉਹ ਕੀਤਾ? ਸੋ ਸਹੀ ਆਨਸਰ ਤੁਸੀਂ ਦੇਣਾ ਜੀ, ਸਹੀ ਆਨਸਰ ਹੈਗਾ ਐਂਜਲਾ ਮਰਕਲ। ਕੌਣ ਨੇ ਜੀ ਐਂਜਲਾ ਮਰਕਲ? ਇਹ ਵੀ ਨਾਲ ਕਵਰ ਕਰਵਾਇਆ ਆਪਾਂ, ਅਧੂਰੇ MCQ ਨਹੀਂ, ਪੂਰੀ ਜਾਣਕਾਰੀ ਦਿੰਦੇ ਹਾਂ। ਸੋ ਇਸੇ ਲਈ ਤੁਹਾਨੂੰ ਵਾਰ ਵਾਰ ਕਹਿਣਾ ਕਿ ਅਗਰ ਤਰੀਕਾ ਵਧੀਆ ਲੱਗਦਾ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਉ। ਜਰਮਨ ਚਾਂਸਲਰ ਨੇ ਜੀ ਐਂਜਲਾ ਮਰਕਲ, ਜਰਮਨੀ ਦੇ ਜਿਹੜੇ ਹੈੱਡ ਆਫ ਦਾ ਸਟੇਟ ਨੇ ਉਹਨਾਂ ਦਾ ਨਾਮ ਐਂਜਲਾ ਮਰਕਲ ਹੈ, ਉਹਨਾਂ ਨੂੰ ਦਿੱਤਾ ਗਿਆ ਫੋਰਬਸ ਪਾਵਰਫੁਲ ਵੂਮੈਨ ਲਿਸਟ ਦੇ ਵਿੱਚ ਪਹਿਲਾ ਰੈਂਕ। ਨੈਕਸਟ ਹੈ ਜੀ, ਵਟ ਇਜ਼ ਰੈਂਕ ਆਫ ਨਿਰਮਲਾ ਸੀਤਾਰਮਨ ਫੋਰਬਸ ਪਾਵਰਫੁਲ ਵੂਮੈਨ ਲਿਸਟ 2019 ਦੇ ਵਿੱਚ? ਸੋ ਫੋਰਬਸ ਦੀ ਜਿਹੜੀ ਲਿਸਟ ਹੈ ਜਿਹੜੀ ਆਪਾਂ ਹੁਣੇ ਡਿਸਕਸ ਕੀਤੀ ਹੈ ਉਹਦੇ ਵਿੱਚ ਜਿਹੜੀ ਇੰਡੀਆ ਦੀਆਂ ਪਰਸਨੈਲਿਟੀਜ਼ ਦੇ ਵਿੱਚੋਂ ਨਿਰਮਲਾ ਸੀਤਾਰਮਨ ਜੀ ਨੇ ਟੌਪ ਕੀਤਾ, ਬਟ ਉਹਨਾਂ ਦਾ ਓਵਰਆਲ ਵਰਲਡ ਦੇ ਵਿੱਚੋਂ ਰੈਂਕ ਕਿੰਨਾ ਸੀਗਾ ਉਹ ਤੁਸੀਂ ਦੱਸਣਾ। ਸੋ 34th ਰੈਂਕ ਇਹਨਾਂ ਦਾ ਸੀਗਾ, ਇਹ ਵੀ ਤੁਸੀਂ ਯਾਦ ਰੱਖ ਲੈਣਾ ਕਿਉਂਕਿ ਇੰਡੀਆ ਦੇ ਇੰਪੋਰਟੈਂਟ ਮਿਨਿਸਟਰ ਨੇ ਕਾਫੀ, ਨਿਰਮਲਾ ਸੀਤਾਰਮਨ ਜੀ ਫਾਈਨੈਂਸ ਮਿਨਿਸਟਰ ਇਸ ਟਾਈਮ ਆਪਣੇ ਨੇ ਐਂਡ ਡਿਫੈਂਸ ਮਿਨਿਸਟਰ ਵੀ ਪਹਿਲਾਂ ਰਹਿ ਚੁੱਕੇ ਨੇ। ਸੋ ਕਾਫੀ ਇੰਪੋਰਟੈਂਟ ਹੋ ਜਾਂਦਾ ਇਹਨਾਂ ਦਾ ਪਾਵਰਫੁਲ ਵੂਮੈਨ ਰੈਂਕ ਦੇ ਵਿੱਚ, ਕਿੰਨਵਾਂ ਰੈਂਕ ਹੈ 34th। ਨੈਕਸਟ ਹੈ ਜੀ, ਸਨਾ ਮਰਿਨ ਬਿਕੇਮ ਯੰਗੈਸਟ PM ਆਫ ਕੰਟਰੀ ਐਟ ਏਜ 34, ਵਟ ਇਜ਼ ਹਰ ਕੰਟਰੀ? ਸਨਾ ਮਰਿਨ ਦੋਸਤੋ
ਨਾਮ ਤੁਸੀਂ ਯਾਦ ਰੱਖਣਾ ਕਿਉਂ ਯਾਦ ਰੱਖਣਾ ਕਿਉਂਕਿ 34 ਸਾਲ ਦੀ ਉਮਰ ਦੇ ਵਿੱਚ ਇਹ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੀ ਹੈ ਬਣ ਗਏ ਨੇ ਸੋ ਸਨਾ ਮਰਿਨ ਕਿਹੜੇ ਦੇਸ਼ ਦੇ ਬਣੇ ਨੇ ਜੀ ਤੁਸੀਂ ਦੇਸ਼ ਦਾ ਨਾਮ ਦੱਸਣਾ ਆਈਸਲੈਂਡ ਹੈ ਜਾਂ ਗ੍ਰੀਨਲੈਂਡ ਹੈ ਜਾਂ ਫਿਨਲੈਂਡ ਹੈ ਜਾਂ ਡਿਊਸ਼ਲੈਂਡ ਹੈ ਸੋ ਸਹੀ ਆਨਸਰ ਹੈ ਦੋਸਤੋ ਫਿਨਲੈਂਡ ਫਿਨਲੈਂਡ ਦੇ ਪ੍ਰਧਾਨ ਮੰਤਰੀ ਬਣੇ ਨੇ ਸਨਾ ਮਰਿਨ 34 ਸਾਲ ਦੀ ਉਮਰ ਦੇ ਵਿੱਚ ਸੋ ਕਾਫੀ ਇੰਪੋਰਟੈਂਟ ਇਹ ਕਰੰਟ ਐਮਸੀਕਿਊ ਹੋ ਜਾਂਦਾ ਨੈਕਸਟ ਹੈ ਜੀ ਵਿੱਚ ਐਕਟਰ ਰੀਸੈਂਟਲੀ ਬਿਕੇਮ ਬ੍ਰੈਂਡ ਐਂਬੈਸਡਰ ਆਫ ਨਾਡਾ ਨਾਡਾ ਕੀ ਹੁੰਦਾ ਜੀ ਨੈਸ਼ਨਲ ਐਂਟੀ ਡੋਪਿੰਗ ਏਜੰਸੀ ਖੇਡਾਂ ਹੁੰਦੀਆਂ ਦੋਸਤੋ ਖੇਡਾਂ ਦੇ ਵਿੱਚ ਡੋਪਿੰਗ ਦੀ ਨਸ਼ਿਆਂ ਦੀ ਕੋਈ ਵੀ ਜਿਹੜੀ ਚੈਕਿੰਗ ਹੁੰਦੀ ਹੈ ਉਹ ਆਹ ਵਾਲੀ ਏਜੰਸੀ ਕਰਦੀ ਹੈ ਨੈਸ਼ਨਲ ਐਂਟੀ ਡੋਪਿੰਗ ਏਜੰਸੀ ਸੋ ਕਿਸ ਐਕਟਰ ਨੂੰ ਇਹਨਾਂ ਨੇ ਰੀਸੈਂਟਲੀ ਆਪਣਾ ਬ੍ਰੈਂਡ ਐਂਬੈਸਡਰ ਬਣਾਇਆ ਆਪਣਾ ਮੁੱਖ ਚਿਹਰਾ ਬਣਾਇਆ ਸਲਮਾਨ ਖਾਨ ਜਾਂ ਸਨੀ ਦਿਓਲ ਜਾਂ ਅਮਿਤਾਭ ਬੱਚਨ ਜਾਂ ਸੁਨੀਲ ਸ਼ੈੱਟੀ ਸਹੀ ਆਨਸਰ ਤੁਸੀਂ ਦੇਣਾ ਸੋ ਸਹੀ ਆਨਸਰ ਇਹਦਾ ਜੀ ਆਪਸ਼ਨ ਨੰਬਰ ਡੀ ਸੁਨੀਲ ਸ਼ੈੱਟੀ ਸੁਨੀਲ ਸ਼ੈੱਟੀ ਨੂੰ ਬਣਾਇਆ ਗਿਆ ਨਾਡਾ ਦਾ ਬ੍ਰੈਂਡ ਐਂਬੈਸਡਰ ਸੋ ਅਗਲਾ ਸਵਾਲ ਹੈ ਜੀ ਤੁਹਾਡੀ ਸਕਰੀਨ 'ਤੇ ਹੂ ਬਿਕੇਮ ਦਾ ਫਸਟ ਇੰਡੀਅਨ ਕ੍ਰਿਕਟਰ ਟੂ ਪਲੇ ਰਣਜੀ ਟਰਾਫੀ ਮੈਚਿਸ ਇੱਥੇ ਮੈਂ ਲਿਖਣਾ ਭੁੱਲ ਗਿਆ 150 ਮੈਚਿਸ ਖੇਡਣ ਵਾਲੇ PDF ਦੇ ਵਿੱਚ ਆਪਾਂ ਕਰੈਕਟ ਕਰ ਦੇਵਾਂਗੇ 150 ਮੈਚਿਸ ਰਣਜੀ ਟਰਾਫੀ ਦੇ ਖੇਡਣ ਵਾਲੇ ਪਹਿਲੇ ਜਿਹੜੇ ਇੰਡੀਅਨ ਕ੍ਰਿਕਟਰ ਆ ਉਹ ਕੌਣ ਬਣੇ ਨੇ ਸੋ ਸਹੀ ਆਨਸਰ ਤੁਸੀਂ ਦੇਣਾ ਜੀ ਇਹਦਾ ਸਹੀ ਆਨਸਰ ਹੈ ਜੀ ਵਸੀਮ ਜਾਫਰ ਬਣੇ ਨੇ ਪਹਿਲੇ ਕ੍ਰਿਕਟਰ ਜਿਹੜੇ 150 ਟਰਾਫੀਸ ਜਿਨ੍ਹਾਂ ਨੇ 150 ਮੈਚਿਸ ਰਣਜੀ ਟਰਾਫੀ ਦੇ ਖੇਡੇ ਨੇ ਸੋ ਰਣਜੀ ਟਰਾਫੀ ਅਤੇ ਬਾਕੀ ਟਰੋਫੀਜ਼ ਵੀ ਕਿਹੜੀ ਸਪੋਰਟਸ ਨਾਲ ਕਿਹੜੀ ਟਰੋਫੀ ਰਿਲੇਟਡ ਹੈ ਇਹ ਵੀ ਆਪਾਂ ਰੀਸੈਂਟ GK ਕੋਰਸ ਦੇ ਵਿੱਚ ਕਵਰ ਕਰ ਚੁੱਕੇ ਹਾਂ ਸੋ ਉਹ ਵਾਲੀ ਪਲੇਲਿਸਟ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਜਾ ਕੇ ਸਾਰੀ ਵੀਡੀਓਜ਼ ਤੁਸੀਂ ਦੇਖ ਸਕਦੇ ਹੋ ਕੰਪਲੀਟਲੀ ਸਾਰੇ ਟੋਪਿਕਸ ਆਪਾਂ GK ਦੇ ਕਵਰ ਆਲਰੇਡੀ ਕੀਤੇ ਹੋਏ ਆ ਨੈਕਸਟ ਹੈ ਜੀ ਹੂ ਰੋਟ ਦਾ ਬੁੱਕ ਸੋ ਬੁੱਕਸ 'ਤੇ ਕਾਫੀ ਸਵਾਲ ਆਉਂਦੇ ਨੇ ਬੁੱਕ ਦਾ ਇੱਕ ਹੋਰ ਸਵਾਲ ਆ ਗਿਆ ਮਾਇੰਡ ਮਾਸਟਰ ਵਿਨਿੰਗ ਲੈਸਨਸ ਫਰੋਮ ਅ ਚੈਂਪੀਅਨਸ ਲਾਈਫ ਦੋਸਤੋ ਚੈਂਪੀਅਨ ਆ ਗਿਆ ਤਾਂ ਚੈਂਪੀਅਨ ਇੱਕ ਉਹੋ ਜਿਹਾ ਬੰਦਾ ਹੀ ਹੋਏਗਾ ਦੇਖੋ ਤੁਹਾਨੂੰ ਹਿੰਟ ਦਿੰਦਾ ਕਿ ਜਿਹੜੇ ਨੇ ਆਪਣੀ ਫੀਲਡ ਦੇ ਵਿੱਚ ਕਾਫੀ ਚੰਗਾ ਪ੍ਰਦਰਸ਼ਨ ਜਿਹੜਾ ਕੀਤਾ ਹੋਵੇ ਸੋ ਕੌਣ ਨੇ ਜੀ ਜਿਨ੍ਹਾਂ ਨੇ ਇਹ ਬੁੱਕ ਲਿਖੀ ਹੈ ਮਾਇੰਡ ਮਾਸਟਰ ਵਿਨਿੰਗ ਲੈਸਨਸ ਫਰੋਮ ਅ ਚੈਂਪੀਅਨਸ ਲਾਈਫ ਕੀ ਉਹ ਸਚਿਨ ਤੇਂਦੁਲਕਰ ਨੇ ਜਾਂ ਵਿਸ਼ਵਨਾਥਨ ਆਨੰਦ ਜਾਂ ਵੀਰੇਂਦਰ ਸਹਿਵਾਗ ਜਾਂ ਜੀਵ ਮਿਲਖਾ ਸਿੰਘ ਕੌਣ ਉਹ ਨੇ ਤੁਸੀਂ ਆਨਸਰ ਦੇਣਾ ਸੋ ਸਹੀ ਆਨਸਰ ਹੈ ਜੀ ਇਹਦਾ ਆਪਸ਼ਨ ਨੰਬਰ 20 ਵਿਸ਼ਵਨਾਥਨ ਆਨੰਦ ਸੋ ਵਿਸ਼ਵਨਾਥਨ ਆਨੰਦ ਦੀ ਬੁੱਕ ਦਾ ਨਾਮ ਹੈ ਨਾਮ ਪਲੇਅਰ ਦਾ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈ ਬੁੱਕ ਦਾ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈ ਸੋ ਦੋਨੇ ਤੁਸੀਂ ਇੰਪੋਰਟੈਂਟ ਯਾਦ ਰੱਖ ਲੈਂਦੇ ਨੇ ਮਾਇੰਡ ਮਾਸਟਰ ਵਿਨਿੰਗ ਲੈਸਨਸ ਫਰੋਮ ਅ ਚੈਂਪੀਅਨਸ ਲਾਈਫ ਵਿਸ਼ਵਨਾਥਨ ਆਨੰਦ ਨੈਕਸਟ ਹੈ ਜੀ ਜਾਰਜ ਲੋਰਰ ਰੀਸੈਂਟਲੀ ਪਾਸਡ ਅਵੇ ਹੀ ਵਾਜ਼ ਏ ਡੈਸ਼ ਜਾਰਜ ਲੋਰਰ ਕੌਣ ਨੇ ਜੀ ਇਹ ਰੀਸੈਂਟਲੀ ਇਹਨਾਂ ਦਾ ਦੇਹਾਂਤ ਹੋਇਆ ਸੋ ਦੇਹਾਂਤ ਵਾਲੇ ਵਿੱਚੋਂ ਵੀ ਸਵਾਲ ਪੁੱਛੇ ਜਾਂਦੇ ਨੇ ਜਿਹੜੇ ਇੰਪੋਰਟੈਂਟ ਕਿਸੇ ਪਰਸਨੈਲਿਟੀ ਦਾ ਹੁੰਦਾ ਸੋ ਇਹ ਕੀ ਨੇ ਜੀ ਸਾਇੰਟਿਸਟ ਨੇ ਸਾਇੰਟਿਸਟ ਦੇ ਨਾਲ ਨਾਲ ਇਹ ਇਨਵੈਂਟਰ ਨੇ ਜੀ ਬਾਰ ਕੋਡ ਦੇ ਉੱਤੇ ਬਾਰ ਕੋਡ ਕੀ ਹੁੰਦਾ ਦੋਸਤੋ ਤੁਸੀਂ ਕਾਫੀ ਜਗ੍ਹਾ 'ਤੇ ਆਪਾਂ ਦੇਖਦੇ ਹਾਂ ਜੀ ਜਿੱਥੇ ਕਿਸੇ ਚੀਜ਼ ਦੀ ਪ੍ਰਾਈਸ ਲਿਖੀ ਹੁੰਦੀ ਕਿਸੇ ਚੀਜ਼ ਦੀ ਕੀਮਤ ਲਿਖੀ ਹੁੰਦੀ ਹੈ ਮੋਸਟਲੀ ਆਪਾਂ ਨੋਟਬੁੱਕ ਦੇ ਪਿੱਛੇ ਤੁਸੀਂ ਆਪਣੇ ਦੇਖ ਲਓ ਅਗਰ ਤੁਹਾਡੇ ਹੱਥ 'ਚ ਨੋਟਬੁੱਕ ਹੈ ਨੋਟਬੁੱਕ ਦਾ ਜਿਹੜਾ ਬਾਹਰਲਾ ਕਵਰ ਹੈ ਉਹਦਾ ਬੈਕ ਸਾਈਡ ਦੇ ਉੱਤੇ ਇੱਕ ਨੀਚੇ ਕੋਡ ਬਣਿਆ ਹੁੰਦਾ ਜਿਹ 'ਚ ਕੁਝ ਡਿਜਿਟਸ ਲਿਖੇ ਹੁੰਦੇ ਨੇ ਸੋ ਉਹ ਡਿਜਿਟਸ ਨੂੰ ਜਿਹੜੇ ਕੋਡ ਦੇ ਥਰੂ ਰੀਪ੍ਰੈਜ਼ੈਂਟ ਕੀਤਾ ਜਾਂਦਾ ਉਹ ਕੋਡ ਨੂੰ ਬਾਰ ਕੋਡ ਕਿਹਾ ਜਾਂਦਾ ਐਂਡ ਕਿਉਂ ਬਾਰ ਕੋਡ ਇੰਪੋਰਟੈਂਟ ਹੋ ਜਾਂਦਾ ਜੀ ਕਿਉਂਕਿ ਬਾਰ ਕੋਡ ਦੇ ਨਾਲ ਬਹੁਤ ਈਜ਼ੀ ਹੋ ਜਾਂਦਾ ਸਕੈਨ ਕਰਨਾ ਕਿਸੇ ਵੀ ਚੀਜ਼ ਨੂੰ ਐਂਡ ਉਹਨੂੰ ਕੰਪਿਊਟਰ ਦੇ ਵਿੱਚ ਸਟੋਰ ਕਰਨਾ ਸੋ ਕੰਪਿਊਟਰ ਦੇ ਨਾਲ ਰਿਲੇਟਡ ਬਾਰ ਕੋਡ ਐਂਡ ਇਹਨਾਂ ਦਾ ਹੁਣੇ ਦੇਹਾਂਤ ਹੋਇਆ ਦੇ ਇਨਵੈਂਟਰ ਦਾ ਸੋ ਕਾਫੀ ਇੰਪੋਰਟੈਂਟ ਇਹ ਵੀ ਸਵਾਲ ਹੋ ਜਾਂਦਾ ਜਾਰਜ ਲੋਰਰ ਇਨਵੈਂਟਰ ਆਫ ਬਾਰ ਕੋਡ ਸੋ ਇਹ ਸੀ ਦੋਸਤੋ ਵੀਡੀਓ 100+ MCQs ਦੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਐਂਡ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਉ ਅਤੇ ਜਿੰਨਾ ਵੀ ਫਰੈਂਡਸ ਦਾ ਸਾਡਾ ਇਗਜ਼ਾਮ ਹੈ ਹੁਣ ਜਾ ਰਿਹਾ ਪੰਜਾਬ PSPCL ਕਲਰਕ ਦਾ ਉਹਨਾਂ ਨੂੰ ਆਲ ਦੀ ਬੈਸਟ ਵਧੀਆ ਵਧੀਆ ਇਗਜ਼ਾਮ ਕਰਕੇ ਆਓ ਐਂਡ ਮੇਰੀ ਟਿਪ ਯਾਦ ਰੱਖਣਾ ਕਿ ਪਲੀਜ਼ ਆਪਣਾ ਨੈਗੇਟਿਵ ਵੀ ਕੋਈ ਵੀ ਆਨਸਰ ਨਹੀਂ ਲਗਾ ਕੇ ਆਉਣਾ ਸਹੀ ਸੀ ਨੰਬਰ ਲੈ ਕੇ ਆਉਣੇ ਨੇ ਸੋ ਇਗਜ਼ਾਮ ਤੋਂ ਬਾਅਦ ਆਪਾਂ ਲੈ ਕੇ ਆਉਂਦੇ ਜੀ ਜਲਦੀ ਜਦੋਂ ਵੀ ਪੇਪਰ ਖਤਮ ਹੁੰਦਾ ਇਗਜ਼ਾਮ ਦਾ ਰਿਵਿਊ ਜਲਦੀ ਤੁਹਾਨੂੰ ਇਸੇ ਚੈਨਲ 'ਤੇ ਮਿਲੇਗਾ ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਫਰੈਂਡਸ ਨਾਲ ਸ਼ੇਅਰ ਕਰ ਦਿਓ ਆਪਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ